फरीदा मंडप माल न लाए मार्ग सताड़ी चित धर पाई जाए समाल जिथे ही तो गंजना फरीदा मंडप माल न लाए वाहिगुरु जी का खालसा वाहिगुरु जी की फतेह सतगुरु जी साजी नवा जी गुरु खालसा साहब संगत जी आप अमृत रूप बाणी अमृत 57 श्लोकों तक सह शरीर जी के श्लोक सरवण किए हैं। तो अठानवे श्लोक 58 श्लोक सतगुरु शरीर जी उच्चारण कर रहे हैं विरागमयी उपदेश देंगे हैं। फरीदा मंडप माल न ला फरीद साहब जी कहें भाई मंडप सभा स्थान जेड़े बनाने हैं या मंडुए बनाने हैं माल आदकों हाथियों घोड़िया तेन लाना है इन्होंने बिल्कुल न लाना कर मर्ग सतानी चित धर मर्ग जेरी मौत है ये सतानी सहत वाले है जिथे मर के गमता करनी है कबर उस तेन रखना कर अगली टुक कहे मौत जेरी बल वाली है जिसे अगे राणा राव न कोर है रंग न तुंग फकीर वारी आपो अपनी कोई न बंदा तीर उस मौत सहित जोर दे जेरी है उस चित विच रख याद कर अपनी मौत दे ताई साई जाए समाल साई कब्रस्तान विच जाके तो लीन होना है साई वो परलोक वाली जगह जिथे है जी जिथे ही तो वजना जिथे परलोक विच वजना जाना है वो जगह नु चेते रख जो घर छड गवावना सो लगा मन मां है जिथे जा तू वर्तना तुष्टी चिंता न है वो प्रलोक रूपी घर नु याद रख जिथे तह जाना है दुनिया दे विच क्यों चित लाया है। फरीदा जिन्नी कमी लाहे गुण कई आदमी साहब संगत जी हमेशा लई चिंता करदे रहिंदे हन आपदी चौधरता वास्ते उन्हां नु उस इल्त करने वालों हटाने वास्ते सिखिया देंदे हन साहब फरीद जी। फरीदा जिन्नी कमी लाहे गुण फरीद साहब जी कहंदे भाई जिन्ना कमां दे करने करके कोई गुण उपकार नहीं हो सकदा ए कमड़े विसार ओ जिहड़े भैड़े कम किसे नूं अग ला देनी किसे दा राजी नावा करा देना किसे नूं मुकदमे च पा देना किसे नूं भले मानस बन के बह जाना आप ही लड़ाई पा देनी आप ही राजी नावे करने वाले बन जाना ਖਾਲਸ ਬਣ ਜਾਣਾ ਇਹ ਜੇ ਕੰਮਾਂ ਦੇ ਤਾਂ ਵਸਾਰਵੇ ਮਤ ਸ਼ਰਮਿੰਦਾ ਥੀ ਰਹੀ ਜੇ ਤੂੰ ਇਹ ਨਾ ਕੰਮ ਕਰੇਗਾ ਮਤਾਂ ਤੈਨੂੰ ਨਾ ਸ਼ਰਮਿੰਦਾ ਹੋਣਾ ਪਵੇ ਫਿਰ ਨਾ ਸ਼ਰਮਿੰਦਾ ਹੋਵੇਗਾ ਤੂੰ ਆਈ ਦਾ ਦਰਬਾਰ ਆਈ ਅਕਾਲ ਪੁਰਖ ਦੇ ਦਰਬਾਰ ਦਰਗਾਹ ਵਿੱਚ ਤੈਨੂੰ ਲੱਗਿਆ ਦੇ ਸਹਿਤ ਨਹੀਂ ਹੋਣਾ ਪਵੇਗਾ ਜੇ ਤੂੰ ਜਿੰਨਾ ਕੰਮਾਂ ਚ ਕੋਈ ਉਪਕਾਰ ਨਹੀਂ ਉਹ ਕੰਮਾਂ ਨੂੰ ਛੱਡ ਦੇਵੇ ਫਰੀਦਾ ਸਾਹਿਬ ਦੀ ਕਰ ਚਾਕਰੀ ਫਰੀਦ ਸਾਹਿਬ ਕਹਿੰਦੇ ਸਹਿ ਮਾਲਕ ਦੀ ਚਾਕਰੀ ਭਗਤੀ ਰੂਪ ਨੌਕਰੀ ਕਰਨਾ ਕਰ ਜਿਹੜੀ ਦਿਲ ਦੇ ਅੰਦਰ ਭ੍ਰਾਂਤੀ ਹੈ ਨਾ ਸੰਸਾ ਭ੍ਰਾਂਤੀ ਆਦਿ ਉਸ ਨੂੰ ਲਾਹ ਦੇ ਅੰਦਰੋਂ ਦਰਵੇਸਾ ਲੋ ਲੋੜੀ ਹੈ ਜਿਨ ਪਰਮੇਸ਼ਰ ਦੇ ਦਰਵੇਸ਼ ਫਕਰ ਬਣਨਾ ਹੈ ਜਿਨ ਸਾਧੂ ਬਣਨਾ ਫਕੀਰ ਬਣਨਾ ਹੈ ਦਰ ਵਿੱਚ ਅਵੇਸ਼ ਹੋਣਾ ਹੈ ਜਿਸ ਨੂੰ ਪਰਮੇਸ਼ਰ ਦੇ ਗਿਆਨ ਰੂਪੀ ਦਰ ਚ ਦਰ ਉਸ ਦੀ ਦਰਗਾਹ ਵਿੱਚ ਜਿਸਨੂੰ ਪ੍ਰਵੇਸ਼ ਹੋਣਾ ਹੈ ਜਿਨ ਦਰ ਦੇ ਕੂਕਰ ਬਣਨਾ ਹੈ ਮਹਾਰਾਜ ਦੇ ਦਰ ਦੇ ਸੇਵਕ ਬਣਨਾ ਹੈ ਉਹਨਾਂ ਨੂੰ ਚਾਹੀਦਾ ਹੈ ਰੁੱਖਾਂ ਦੀ ਜੀਰਾ ਜਿਸ ਪ੍ਰਕਾਰ ਰੁੱਖਾਂ ਦਾ ਜੇਰਾ ਹੁੰਦਾ ਹੈ ਗਰਮੀ ਵੀ ਸਹਾਰਦੇ ਹੈ ਰੁੱਖ ਠੰਡ ਵੀ ਸਹਾਰਦੇ ਹੈ ਹਨੇਰੀਆਂ ਆਦਿ ਵੀ ਸਹਾਰਦੇ ਹੈ ਇਸੇ ਪ੍ਰਕਾਰ ਰੁੱਖਾਂ ਵਾਂਗੂ ਕੋਈ ਠੰਡੇ ਦੀ ਨਿਆਈ ਕੋਈ ਜੜ ਪੁਰਖ ਮਿਲ ਜਾਣ ਅਤੇ ਕੋਈ ਹਨੇਰੀਆਂ ਦੀ ਨਿਆਈ ਹੰਕਾਰੀ ਆ ਜਾਣ ਲੋਭ ਵਿੱਚ ਖਰਚ ਲਾਉਣ ਲੱਗ ਜੇ ਅਤੇ ਇਸੇ ਪ੍ਰਕਾਰ ਸਾਹਿਬ ਸਿੰਘ ਜੀ ਕ੍ਰੋਧੀ ਆਦਮੀ ਗਰਮੀ ਦੀ ਨਿਆਈ ਮਿਲ ਜਾਣ ਇਹ ਜੇਰਾ ਰੁੱਖਾਂ ਵਰਗਾ ਰੱਖਣਾ ਚਾਹੀਦਾ ਹੈ ਕ੍ਰੋਧੀਆਂ ਨਾਲ ਵੇਖ ਕੇ ਕ੍ਰੋਧ ਨਹੀਂ ਹੋਣਾ ਚਾਹੀਦਾ ਅਤੇ ਲੋਭੀਆਂ ਨਾਲ ਵੇਖ ਕੇ ਲੋਭ ਦੇ ਝੱਖੜ ਚ ਨਹੀਂ ਪੈ ਜਾਣਾ ਚਾਹੀਦਾ ਅਤੇ ਜੜ ਵਾਲੇ ਪੁਰਖਾਂ ਦੇ ਨਾਲ ਮਿਲ ਕਰਕੇ ਜੜ ਨਹੀਂ ਹੋ ਜਾਣਾ ਚਾਹੀਦਾ ਇਹੋ ਜਿਹਾ ਸੁਹਾਅ ਕਰ ਇਹ ਦ੍ਰਿਸ਼ ਜਿਹੜੇ ਹੈ ਤਾਰਾ ਗਰਮੀ ਵਰਖਾ ਸਹਾਰ ਕਰਕੇ ਫੇਰ ਵੀ ਫਲ ਦਿੰਦੇ ਹੈ ਕਿ ਰੁੱਖਾਂ ਵਰਗਾ ਜਿਹੜਾ ਹੋਣਾ ਚਾਹੀਦਾ ਤੇਰੇ ਅੰਦਰ ਇਹ ਗੁਣ ਸਿੱਖਿਆ ਲੈ ਦ੍ਰਿਸ਼ਾਂ ਦੇ ਪਾਸੋਂ ਫਰੀਦਾ ਕਾਲੇ ਮਹਿੰਦੇ ਕੱਪੜੇ ਫਰੀਦ ਸਾਹਿਬ ਜੀ ਦੇ ਸਾਹਿਬ ਸੂਫ ਦੇ ਵਸਤਰ ਪਹਿਰੇ ਹੋਏ ਸਨ
कुछ अर्ज कर रहे हैं खरीदा काले मेंढे कपड़े। खरीद जी कहने मेरे काले बस्त्र तैरे हुए हैं, काला मेंढा वे तप करते हुए शरीर का रंग भी काला हो गया सी। कहते तप करदिया का मेंढा मेरा शरीर का वेश भी काला हो गया है। गुण ही भरिया मैं फिर गुनाहा दे नाल मैं तो भरिया होया तुरिया फिरदा हां। लोग कहे दरवे लोग मेनु फकीर कहंदे आ दरवेश कहंदे आ फकर कहंदे हन। फरीदा काले मेंढे कपड़े मेरे साधन भी जेड़े हन ओ काले हन पापा वाले हन। ते काला मेरे मन का सुभा रूप वेश जेड़ा है ये भी काला है। परमेश्वर दर का फकर है मैं उगना का भरिया मन वाणी शरीर करके सती तो पल संगत जी जेड़ा आदमी संगत विच बिगड़ गए कदे नहीं सुधर सकता। दृष्टान दे के दस दे हम सची टोए ना पल वै जिस प्रकार साहब समय जी जे जल कुबी दे जड़ी सारी हुई खेती है ना पानी की मारी हुई ओ कदे पल नहीं सकती है। जे जल कुबी दे जल दिया लहर दिया टुबिया लवा दे उतो नी पानी फेर दे खेती दे तो सड़ी हुई जड़ी पानी की मारी खेती है ओ हरी नहीं हो सकती। खरीदा इसे प्रकार कत्ती तोए ना पल वै जेड़े साध संगत आके वकार नहीं छड़ दे हंकार नहीं छड़ दे ईरखा नहीं छड़ दे लोभ नहीं छड़ दे लालच नहीं छड़ दे ये मारी हुई खेती है पानी की। संगत भी जेड़े उगण नहीं छड़ दे वकारा नूं कर दे है ये मारी हुई पानी की खेती कदे पल नहीं सकते हम। ये जल टुबी दे ये उन्होंने शास्त्र ज्ञान रूपी पानी टुबकियां लवा दीजिए गोते लवा दीजिए फिर भी वो अपने अवगुणा नु छड़ दे नहीं आदमी जेड़े संग च बिगड़ चुके हम। फरीदा इसे प्रकार फेर पड़ तत्ती तोए ना पल वै फरीद जी कहंदे आ जेड़ी तत्ती साड़ी हुई खेती है ना पानी तो बगैर आड़ करके सुकी हुई है वो टोए नु पानी ना पलवा पल जाती है। ये पानी ओनू दे दिए सड़ी हुई खेती नु ओ खेती फिर हरी भरी हो जाती है पल जाती है। ये जल टुबी दे ये ओनू लहर जल दिया टुबकियां लवा दीजिए इसे प्रकार जेड़े महाराज की सत्संग तो बिना खड़े हुए चित है वो संगत नाल मिलके हरे भरे शुभ गुणा की हरियावलता सहित हो जाते हैं। जे शास्त्र ज्ञान सत्संग का उपदेश रूपी जल दियां टुबकियां लवा दीजिए फिर वो उधर जाते हैं मुक्त हो जाते हैं। जेड़े संगत बिगड़े है मारे पानी की खेती नहीं आई है वो नहीं कदे सुधरते। जेड़ा अग्नि आला आदमी है वो संगत आके चोरी जारी ठगी छड़ दिंदा अजा मन संगत करके महाराज का नाम जप के देशवान संगत करके विषय छद के उधर की सी महाराज के नाम ने पत उदाहरण राम नाम दुरमत पाप कलेवर धोता पापिया के उदाहरण वाला नाम सी खोटी मत भी देशवा दी देशवा का पेशा छुट गया ते जेड़े शरीर करके पाप किए सी वह भी धोते गए अजा महाराज का नाम है। इस प्रकार जेड़ा बिगड़िया बार आदमी है वह संगत आके सुधर सकता है। जरा संगत आके खोचन कर रहा है वो कदे सुधर नहीं सकता। ये दोनों दृष्टांत समझने फरीदा जो दुहागण रब फरीद साहब जी कहने जी दुहागण छुटड़ हुई है गुरां दा उपदेश लैके कमाई नहीं कीती और रब वालों छुटड़ इसरी भी न्याई रूह है भाई झोरिया करके झूरदी रहिंदी है मालक वास्ता च भी झूरदे है जवानी च भी धरनी च भी बुढ़ेपे च भी झोरिया ना झूरदिया का ही समा गुजरता है। जा कुआरी ता चाओ जिस वेले लड़की कुआरी हुंदी है उस वेले चा हुंदा है व्याह कराउण दा विवाही ता मामले जदों व्याही जांदी है उस वेले मामले झगड़े पै जांदे है गल विच कदे किसे दे हाथ च फस जांदी है कदे किसे दे हाथ च फस जांदी है। फरीदा एहो पछोता फरीद साहब जी कहंदे फिर पछतावा हुंदा उस लड़की नूं मत कुआरी ना थी कुआर वस्ता च जिस वे मेनू कोई फिक्र नहीं सी फाका नहीं सी ओ कुआरा अपना फेर नहीं मेनु हो सकता ये पछतावा ही पले रह जाता है। इसे प्रकार कहने ने दृष्टांत है कुआरी ता चा जदों साहब संगत जी कुआरी ता चा जिस वे गुरां दा उपदेश अजे प्राप्त नहीं सी कीता जिज्ञासा वास्ता सी कुमार वास्ता सी उस वक्त वाहिगुरु दे मिलन दा बड़ा भारी चा सी घर चो सत्संगत विच आउण दी इच्छा हुंदी सी विवाही ता मामले ते जदों साहब संगत जी विवाही प्रवृत्ति वाले दे विच आ गई
ਤੇ ਉਸ ਵੇਲੇ ਮਾਮਲੇ ਝਗੜੇ ਪੈ ਗਏ ਗੱਲ ਵਿਚ। ਜਿਵੇਂ ਇੱਕ ਬਰਾਗੀ ਸੀ ਉਹਦੇ ਘੋੜੇ ਉਦੋਂ ਪਾਲੇ ਨਹੀਂ ਸੀ ਜਾਂਦੇ ਵੈਸ਼ਨੋ ਦੇ, ਤੇ ਉਹ ਬੜਾ ਔਖਾ ਹੁੰਦਾ ਸੀ, ਘਾਹ ਖੋਤਿਆ ਨਹੀਂ ਸੀ ਜਾਂਦਾ, ਘੋੜਿਆਂ ਨੂੰ ਪਾਇਆ ਨਹੀਂ ਸੀ ਜਾਂਦਾ। ਇੱਕ ਜੱਟ ਉਹਦੇ ਕੋਲੇ ਚਲਿਆ ਗਿਆ, ਕਹਿੰਦਾ ਮਹਾਰਾਜ ਮੈਨੂੰ ਚੇਲਾ ਬਣਾ ਲਓ, ਉਪਦੇਸ਼ ਦੇ ਰਹੇ ਹੋ। ਕਹਿੰਦੇ ਆ ਵੀ ਤੈਨੂੰ ਉਪਦੇਸ਼ ਦਈਏ, ਇੱਕ ਤਾਂ ਖੁਰਪਾ ਤੇ ਇੱਕ ਤੰਗੀ ਕੋਲੇ ਰੱਖ ਲਈ, ਤੇ ਮੰਤਰ ਪੜਦਾ ਖੁਰਪਾ ਖਰੀਅੰਗ ਮੰਤਰ ਬ੍ਰਿਧੀਅੰਗ ਹਰੀਹਰ ਦੂਬਨ ਕੰਦਨੰਗ ਅੰਸਨੀ ਕੁਮਾਰੰਗ ਪਾਲਣ ਜਹੀ ਧਰਮ ਸਨਾਤਨ। ਕਹਿੰਦੇ ਆ ਲੈ ਲੈ ਖੁਰਪਾ, ਲੈ ਲੈ ਤੰਗਲੀ, ਤੇ ਇਹ ਹਰੀਹਰ ਮੰਤਰ ਹਰਾ ਹਰਾ ਘਾਹ, ਇਹ ਤੈਨੂੰ ਮੰਤਰ ਲੜਾਉਣਾ ਮੈਂ, ਅਤੇ ਹਰੀਹਰ ਦੂਬ ਘਾਹ ਦੇ ਤਾਈ ਚੜਾ ਵਾਲੇ ਤਾਈ ਅਵਾਲੀਏ, ਦੂਬ ਨਾ ਉਹ ਘਾਹ ਨੂੰ ਕਹਿੰਦੇ ਚੜਾ ਵਾਲੇ ਨੂੰ, ਆਪਾਂ ਦੂਬ ਭਾਵੇਂ ਦੱਬ ਨੂੰ ਕਹਿ ਦਈਏ, ਹਰੀਹਰ ਦੂਬ ਨੂੰ ਕੰਦਨ ਹਰਾ ਹਰਾ ਘਾਹ ਕਹਿੰਦੇ ਕੱਟ ਕੇ ਲਿਆਇਓ, ਤੇ ਅੰਸ਼ਨੀ ਕੁਮਾਰ ਨੂੰ ਪਾਲ ਨੂੰ। ਅੰਸ਼ਨੀ ਕੁਮਾਰ ਸਾਹਿਬ ਸਿੰਘ ਜੀ ਜਿਸ ਵੇਲੇ ਬਰਚਲਾ ਘੋੜੀ ਬਣੀ ਸੀ ਨਾ ਸੂਰਜ ਦੀ ਇਸਤਰੀ, ਇਹਨ ਘੋੜਾ ਬਣ ਕੇ ਉਸ ਨੂੰ ਜਾ ਕੇ ਮਿਲਿਆ, ਨਾਸਾਂ ਸੁਣੀਆਂ ਸੀ, ਉੱਥੋਂ ਅੰਸ਼ਨੀ ਕੁਮਾਰ ਦਾ ਜਨਮ ਹੋਇਆ ਸੀ, ਇਹ ਸੂਰਜ ਦੇ ਪੁੱਤਰ ਹੈ। ਅੰਸ਼ਨੀ ਕੁਮਾਰ ਘੋੜਿਆਂ ਦੇ ਵਿਛੇਰਿਆਂ ਦਾ ਨਾਂ ਨਿਹੰਗ ਸਿੰਘ ਵੀ ਕਹਿ ਦਿੰਦੇ ਹੈ। ਸੋ ਅੰਸ਼ਨੀ ਕੁਮਾਰ ਨੂੰ ਪਾਲਣ, ਉਹ ਘੋੜਿਆਂ ਦੇ ਵਿਛੇਰਿਆਂ ਦੀ ਪਾਲਣਾ ਕਰਿਆ ਕਰ, ਇਹੀ ਧਰਮ ਸਨਾਤਨ ਆਪਣਾ ਪੁਰਾਣਾ ਧਰਮ ਇਹ ਹੈ। ਇਹ ਮੰਤਰ ਦੇਤਾ ਬਰਾਗੀ ਨੇ, ਇਸ ਪ੍ਰਕਾਰ ਪ੍ਰਵਿਰਤੀ ਆਏ ਲੜਕੇ ਆ ਗਿਆ, ਜਦੋਂ ਤਾਂ ਮਾਮਲਿਆਂ ਚ ਪੈ ਗਿਆ, ਝਗੜਿਆਂ ਚ ਪੈ ਗਿਆ, ਮੁਕਤੀ ਦਾ ਰਾਹ ਔਖਾ ਹੀ ਨਾ ਮਿਲਿਆ, ਲਿਬੜ ਚੜਦੇ ਚੜਦੇ ਸਮਾਂ ਗੁਜ਼ਰ ਗਿਆ, ਇਹ ਹਾਲਤ ਹੋ ਗਈ। ਇਸੇ ਪ੍ਰਕਾਰ ਜਾ ਕੁਆਰੀ ਤਾ ਚਾ, ਜਿਸ ਵੇਲੇ ਸਾਧ ਸੰਗਤ ਜੀ ਕੁਆਰ ਵਸਦਾ ਸੀ, ਉਸ ਵੇਲੇ ਚਾਹ ਸੀ ਕਿ ਪਰਮੇਸ਼ਰ ਦੀ ਭਗਤੀ ਬੰਦਗੀ ਕਰਾਂਗੇ। ਜਦੋਂ ਪ੍ਰਵਿਰਤੀ ਵਾਲਿਆਂ ਦੇ ਵਿੱਚ ਆ ਗਏ ਤਾਂ ਮਾਮਲੇ ਝਗੜਿਆਂ ਵਿੱਚ ਪੈ ਗਏ, ਜੰਮਣ ਮਰਨ ਦੇ ਝਗੜਿਆਂ ਚ ਪੈ ਗਏ। ਫਰੀਦਾ ਇਹੋ ਪਛੋਤਾ ਸਾਹਿਬ ਜੀ ਕਹਿੰਦੇ ਪਛਤਾਪ ਹੀ ਪੱਲੇ ਰਹਿ ਗਿਆ, ਤੇ ਮੈਂ ਇਹਨੂੰ ਗੁਰੂ ਪ੍ਰਵਿਰਤੀ ਵਾਲੇ ਨੂੰ ਕਾਹਨੂੰ ਧਾਰਨਾ ਸੀ, ਜਿਹੜਾ ਭਜਨ ਕਰ ਨਹੀਂ ਦਿੰਦਾ, ਹਰ ਵਕਤ ਚੇਲੇ ਆਓ ਬੈਠ ਆਹ ਕੰਮ ਕਰਕੇ ਝੱਟ ਆਸਣ ਤੇ ਆ, ਇੱਕ ਗਿਜਿਆ ਹੋਇਆ ਸੀ ਚੇਲਾ ਆਲਸੀ ਗਿਆ, ਉਹਨੂੰ ਬਾਬਾ ਜੀ ਅਗਰ ਕਾਕਾ ਦੁੱਧ ਮੰਗ ਕੇ ਲਿਆ ਝੱਟ ਆਸਣ ਤੇ ਆ, ਫਿਰ ਆਟਾ ਗੁਣ ਝੱਟ ਆਸਣ ਤੇ ਆ, ਲੱਕੜਾਂ ਲਿਆ ਝੱਟ ਆਸਣ ਤੇ ਆ। ਉਹ ਕਹਿਣ ਲੱਗਾ ਬਾਬਾ ਜੀ ਝੱਟ ਆਸਣ ਤੇ ਆ, ਕਹਿੰਦੇ ਮੈਨੂੰ ਬੈਠਣ ਤਾਂ ਦਿੰਦੇ ਨੀ ਆਸਣ ਤੇ। ਕਹਿੰਦੇ ਕਾਕਾ ਇਸ ਲਾਲਚ ਨਾਲ ਤੂੰ ਕਰੇ ਹੋਣਾ ਇਹ ਕੰਮ। ਸੋ ਇਸ ਪ੍ਰਕਾਰ ਪ੍ਰਵਿਰਤੀ ਆਇਆਂ ਦੇ ਵਿੱਚ ਜਦੋਂ ਆ ਜਾਂਦਾ ਹੈ, ਫਿਰ ਫਰੀਦਾ ਇਹੋ ਪਛੋਤਾ, ਇਹ ਪਛਤਾਪ ਹੀ ਰਹਿੰਦਾ। ਫਰੀਦ ਸਾਹਿਬ ਜੀ ਕਹਿੰਦੇ ਹਨ ਉਹ ਕੁਆਰ ਅਵਸਥਾ ਜਿਹੜੀ ਪਹਿਲੀ ਸੀ, ਜਿਆਸਾ ਅਵਸਥਾ ਸੀ, ਉਹ ਵੱਟ ਮੁੜ ਕੇ ਨਹੀਂ ਹੁੰਦੀ, ਪਛਤਾਵੇ ਦੀ ਪ੍ਰਵਿਰਤੀ ਵਾਲੇ ਦੇ ਵਿੱਚ ਹੋ ਕੇ ਮਰਦਾ ਰਹਿੰਦਾ, ਵਾਹਿਗੁਰੂ ਦਾ ਭਜਨ ਨਹੀਂ ਕਰ ਸਕਦਾ। ਪਰ ਜਿਨ੍ਹਾਂ ਦੇ ਤਾਈ ਮਹਾਰਾਜ ਸਾਹਿਬ ਦੀ ਕਿਰਪਾ ਹੋਈ ਹੈ, ਫਿਰ ਪੜੋ। ਜਦੋਂ ਸਾਧ ਸੰਗਤ ਜੀ ਕੁਮਾਰ ਅਵਸਥਾ ਸੀ, ਵਿਰਾਗ ਵੇਖਣ ਸੰਮਤੀ ਮੋਖ ਇੱਛਾ ਸਾਧਨਾ ਦੇ ਸਮੇਤ ਸੀ, ਤਾਂ ਵਾਹਿਗੁਰੂ ਦੇ ਮਿਲਣ ਦਾ ਚਾਅ ਉਤਸ਼ਾਹ ਪੈਦਾ ਹੋਇਆ। ਜਦੋਂ ਵਿਵਾਹੀ ਪਰਮੇਸ਼ਰ ਦੀ ਗੁਰਾਂ ਦੁਆਰਾ ਮਹਾਂਮੰਤਰ ਦੀ ਪ੍ਰਾਪਤੀ ਹੋਈ, ਤੇ ਉਸ ਵੇਲੇ ਪਰਮੇਸ਼ਰ ਦੇ ਨਾਲ ਮਿਲਾਪ ਹੋਇਆ, ਤੇ ਉਸ ਵੇਲੇ ਮਹਾਰਾਜ ਦੇ ਨਾਲ ਮਿਲਾਪ ਕਰਕੇ ਮਾਂ ਮਲੇ ਜਿਹੜੀ ਮਾਇਆ ਸੀ ਸੁਣਾਉਣ ਵਾਲੀ ਉਹਨੂੰ ਮਰ ਦਿੱਤਾ, ਅੰਦਰੋਂ ਤਿਆਗ ਕਰ ਦਿੱਤਾ, ਮਿੱਥਿਆ ਨਿਸ਼ਚੇ ਕਰ ਲਈ ਮਾਇਆ, ਮਨ ਦੇ ਮਾਇਆ ਦੇ ਸੁਖਾਂ ਨੂੰ ਮਰ ਦਿੱਤਾ, ਤਿਆਗ ਦਿੱਤਾ। ਇਹੋ ਪਛੋਤਾ, ਫਰੀਦ ਸਾਹਿਬ ਜੀ ਕਹਿੰਦੇ ਜਿਹੜਾ ਪਛਤਾਪ ਸੀ ਨਾ ਜੰਮਣ ਮਰਨ ਦਾ, ਇਹ ਵੀ ਮਿਟ ਗਿਆ। ਫਿਰ ਜਿਗਿਆਸਾ ਬਣ ਕੇ ਕਿਸੇ ਦੀ ਸੇਵਾ ਕਰਨੀ, ਕਿਸੇ ਦਾ ਸੇਵਕ ਬਣਨਾ, ਕਿਸੇ ਦਾ ਚੇਲਾ ਬਣਨਾ, ਇਹ ਵੀ ਮੁੜ ਕੇ ਕਰਨ ਦੀ ਲੋੜ ਨੀ ਪੈਂਦੀ, ਗਿਆਨਵਾਨ ਮੁਕਤ ਹੋ ਜਾਂਦੇ ਹਨ। ਕੱਲਰ ਕੇਰੀ ਛੱਪੜੀ, ਫਰੀਦ ਸਾਹਿਬ ਜੀ ਮਹਾਤਮਾ ਕਿਤੇ ਜੇ ਨਗਰ ਦੇ ਕੋਲੇ ਆ ਕੇ ਬੈਠ ਜਾਣ, ਤੇ ਉਹਨਾਂ ਦੇ ਉੱਤੇ ਲੋਕਾਂ ਦਾ ਖਿਆਲ ਹੁੰਦਾ ਵੀ ਸਾਡੀਆਂ ਬਹੂ ਬੇਟੀਆਂ ਨੂੰ ਉਹਨਾਂ ਕੇ ਚੱਕ ਕੇ ਲੈ ਜਾਣ, ਇਸ ਪ੍ਰਕਾਰ ਦਾ ਦ੍ਰਿਸ਼ਟਾਂਤ ਦੇ ਕੇ ਦਿੰਦੇ ਰੱਖਦੇ ਹਨ। ਕੱਲਰ ਕੇਰੀ ਛੱਪੜੀ, ਕਹਿੰਦੇ ਕੱਲਰ ਧਰਤੀ ਦੇ ਇੱਕ ਛੱਪੜੀ ਸੀ, ਆਏ ਉਹ ਲੱਥੇ ਹੰਜ, ਉੱਥੇ ਆ ਕੇ ਹੰਜ ਨਾਲ ਹੰਸਾਂ ਦਾ ਅਰਥ ਕਰਨਾ, ਇੱਥੇ ਹੰਸ ਆ ਕੇ ਉਹ ਲੱਥੇ ਉੱਤਰ ਪਏ, ਲੈ ਪਏ ਇੰਜੂ ਗੋੜਨ ਨਾ ਪੀ, ਉਹ ਕੱਲਰ ਵਾਲੀ ਪਾਣੀ ਦੇ ਵਿੱਚ ਚੁੰਝ ਤਾਂ ਡਬਾਉਂਦੇ ਹੈ ਪਰ ਪੀਂਦੇ ਨੀ ਹਨ, ਉਹ ਖਾਰਾ ਪਾਣੀ ਜਾਣ ਕੇ ਉੱਡਣ ਦੀ ਡੰਜ ਇੱਛਾ ਹੈ ਉਹਨਾਂ ਦੇ ਅੰਦਰ, ਕੇ ਅਸੀਂ ਉੱਡ ਜਾਈਏ ਇੱਥੋਂ ਮਾਨ ਸਰੋਵਰ ਤੇ ਚੱਲੀਏ। ਇਸੇ ਪ੍ਰਕਾਰ ਕੱਲਰ ਕੇਰੀ ਛੱਪੜੀ, ਕੱਲਰ ਕੁਸੰਗੀਆਂ ਆਦਮੀਆਂ ਦਾ ਪਿੰਡ ਹੈ ਜਿਹੜਾ, ਜਿੱਥੇ ਭੂਤਾਂ ਪ੍ਰੇਤਾਂ ਦੀ ਉਪਾਸ਼ਨਾ ਕਰਦੇ ਹੈ ਜਾਂ ਦੇਵੀ ਦੇਵਤਿਆਂ ਦੀ ਉਪਾਸ਼ਨਾ ਕਰਦੇ ਹੈ, ਤੇ ਛੱਪੜੀ ਦੀ ਨਿਆਈ ਉਹ ਕੱਲਰ ਦੀ ਛੱਪੜੀ ਨਿਆਈ ਕੁਸੰਗੀ ਆਦਮੀ ਵਸਦੇ ਆ, ਜਿੱਥੇ ਆਏ ਉਹ ਲੱਥੇ ਹੰਜ, ਉੱਥੇ ਹੰਸਾਂ ਦੀ ਨਿਆਈ ਮਹਾਤਮਾ ਜੇ ਕਿਤੇ
जो तत वेते आके उतर पैन छुटे आराम करने वास्ते लै पैन बोड़न ना पीवे वो अपनी चिंज दे ताई बोड़न दी नहीं आई वो निर्णय कर दिया है कि इन्हां दे अंदर आत्मनंद दा सुख है ते विषय नंद सुख विच है। इस प्रकार विचार रूपी चिंज नूं डुबाउंदे तां हन ते ओ पींदे नहीं विषय रस नूं ग्रहण नहीं करदे हन। उड़ण संधि डंज उन्हां नूं उड़ारी मारन दी डंज इच्छा हुंदी है के इन इस थां सारा बनिया रहेगा चौंक जाइए हंस उधर कूद रह पाया हंस उड़ के कोदे दे खेत में जाके बैठ गया लोक बिडारन जा लोकां ने कहा कि कोदरा साडा चीना ही ना खा जावे ਉਹ ਬਡਾਰਨ ਹਟਾਉਣ ਵਾਸਤੇ ਲੋਕ ਗਏ ਇਹਨੂੰ ਤੋਰ ਦੀਏ ਇੱਥੋਂ ਗਹਿਲਾ ਲੋਕ ਨਾ ਜਾਣਦਾ ਗਹਿਲਾ ਪਰਮਾਦੀ ਲੋਕ ਗਾਫਲ ਲੋਕ ਕਿਉਂ ਨਹੀਂ ਜਾਣਦੇ ਹਨ ਹੰਸ ਨਾ ਕੋਦਰਾ ਕਿ ਹੰਸ ਜਿਹੜੇ ਕੋਦਰੇ ਦੇ ਤਾਈ ਨਹੀਂ ਖਾਂਦੇ ਅਨਾਜ ਦੇ ਤਾਈ ਲਹਿਰੇ ਵਰਗਾ ਕੋਦਰਾ ਹੁੰਦਾ ਕੋਠੋ ਹਰ ਗਈ ਚਾਉਂ ਕੋਦਰਾ ਗੁਜਰਾਤ ਆਦਿ ਕਹਿੰਦੇ ਬੀਜਿਆ ਕਰਦੇ ਲੋਕ ਹਨ ਇਸੇ ਪ੍ਰਕਾਰ ਹੰਸ ਉਧਰ ਕੋਦਰਾ ਪਿਆ ਹੰਸ ਮਹਾਤਮਾ ਹੈ ਤਤ ਵੇਤੇ ਉਹ ਉਡਾਰੀ ਮਾਰ ਕੇ ਕੋਦਰੇ ਜਿੱਥੇ ਕਿਸੇ ਦੇ ਪਰਿਵਾਰ ਆਦੇ ਕੋਦਰੇ ਦੇ ਬੂਟੇ ਹਨਗੇ ਉਹ ਸੰਕ ਦੇ ਪਰਿਵਾਰ ਦੇ ਪਾਸ ਆਰਾਮ ਕਰਨ ਵਾਸਤੇ ਜਾ ਚੁੱਕੇ ਆ ਲੋਕ ਵਿਡਾਰਨ ਜਾ ਲੋਕ ਹਟਾਉਣ ਜਾਂਦੇ ਆ ਕਿ ਸਾਡੇ ਕਿਸੇ ਇੱਜ਼ਤ ਚ ਫਰਕ ਨਾ ਪਾ ਦੇ ਸਾਧ ਲੈ ਨਾ ਜਾਵੇ ਕਿਸੇ ਨੂੰ ਇਹ ਹਟਾਉਣ ਵਾਸਤੇ ਜਾਂਦੇ ਹਨ ਗਹਿਲਾ ਲੋਕ ਨਾ ਜਾਣਦਾ ਗਹਿਲੇ ਗਾਫਲ ਐਸੇ ਪਰਮਾਦੀ ਲੋਕ ਹੈ ਸਮਝਦੇ ਨਹੀਂ ਹਨ ਹਸਲਾ ਕੋਦਰਾ ਤੇ ਹਸ ਮਹਾਤਮਾ ਤਤ ਵੇਤੇ ਜਿਹੜੇ ਕੋਦਰੇ ਦੀ ਆਈ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ ਗੁਣ ਹੈ ਉਹਨਾਂ ਦੇ ਅੰਦਰ ਸੁਧ ਜਬ ਤੇ ਹਮ ਧਰੀ ਕਲੰਗੀ ਧਰਮ ਕਿਹਾ ਬਚਨ ਗੁਰ ਗਏ ਹਮਾਰੇ ਊ ਤੇ ਹੈ ਪਰਮ ਤੋ ਹੈ ਪ੍ਰਾਣ ਜਾਵਲਾ ਕਰ ਸਾਰੇ ਨਿਜ ਨਾਰੀ ਕੇ ਸਾਥ ਨੇਹ ਤੋਂ ਨਿਤ ਵਢਈਓ ਪਰ ਨਾਰੀ ਕੀ ਸੇਜ ਭੂਲ ਸੁਪਨੇ ਹੋਣਾ ਜਈਓ ਪਰ ਧਨ ਪਾਹਨ ਤੁਲ ਕਰਿਆ ਪਰਮਾਤ ਹਮਾਰੇ ਪਰਾ ਧਨ ਪੱਥਰ ਵਾਂਗੂ ਹੈ ਪਰਾਈਆਂ ਇਸਤਰੀਆਂ ਸਾਡੀਆਂ ਮਾਵਾਂ ਹਨ ਗਈਆਂ ਸੰਤਾਂ ਚੁੰਦਾ ਹੈ ਇਸ ਲੋਕ ਨੂੰ ਮੂਰਖ ਨਹੀਂ ਜਾਣਦੇ ਕੋਦਰਾ ਪਰਾਇਆ ਹੱਕ ਨੂੰ ਵੇਖਣਦੇ ਸੋ ਇਸ ਗੱਲ ਨੂੰ ਸਮਝੇ ਤੋਂ ਬਗੈਰ ਉਹਨਾਂ ਤੇ ਸ਼ੱਕ ਕਰਦੇ ਹੈ ਜਿਹੜੇ ਆਪਣੇ ਭੈੜੇ ਮਨ ਹੈ ਉਹ ਵੀ ਭੈੜੀ ਦਲੀਲ ਉਹਨਾਂ ਨਾਇਕ ਆਦਮੀਆਂ ਤੇ ਵੀ ਕਰ ਲੈਂਦੇ ਹਨ ਚੱਲ ਚੱਲ ਗਈ ਆ ਪੰਛੀਆ ਫਿਰ ਵਿਰਾਗਮਈ ਉਪਦੇਸ਼ ਦਿੰਦੇ ਹਨ ਚੱਲ ਚੱਲ ਗਈ ਆ ਪੰਛੀਆਂ ਕਹਿੰਦੇ ਵੇਖ ਲੋ ਚੱਲ ਚੱਲ ਕੇ ਪੰਛੀਆਂ ਦੀਆਂ ਡਾਰਾਂ ਜਿਹੜੀਆਂ ਚਲੀਆਂ ਗਈਆਂ ਵਸਾਏ ਤਨ ਜਿਨ੍ਹਾਂ ਨੂੰ ਸਮੁੰਦਰ ਦੇ ਕਲੇ ਤੱਕ ਜਾ ਕੇ ਵਸਾਉਣਾ ਕੀਤੇ ਸੀ ਫਰੀਦਾ ਸਰ ਭਰਿਆ ਵੀ ਚੱਲ ਸੀ ਫਰੀਦ ਜੀ ਕਹਿੰਦੇ ਸਰੋਵਰ ਭਰਿਆ ਵੀ ਚਲਿਆ ਜਾਏਗਾ ਥੱਕੇ ਪਵਨ ਇਕੱਲ ਕੌਣ ਕੱਲੇ ਇਕੱਲੇ ਥੱਕੇ ਇਸ ਤਕ ਰਹਿ ਜਾਣਗੇ ਇਸੇ ਪ੍ਰਕਾਰ ਚੱਲ ਚੱਲ ਗਈ ਆ ਪੰਛੀਆਂ ਪਾਤਸ਼ਾਹ ਰੂਪੀ ਪੰਛੀਆਂ ਦੀਆਂ ਡਾਰਾਂ ਚੱਲ ਚੱਲ ਕੇ ਥੂ ਕੂਦ ਕਰਕੇ ਬੜੇ ਬੜੇ ਦੁਨੀਆਂ ਚ ਇੱਕ ਪੈਰ ਰੱਖੀਏ ਮੁਸਲਮਾਨ ਮਸਲਿਆਂ ਦੇ ਕਿਤਾਬਾਂ ਚ ਲਿਖਿਆ ਹੋਇਆ ਤਾਂ ਇੱਕ ਪੈਰ ਰੱਖੀਏ ਤਾਂ ਬਾਦਸ਼ਾਹ ਦੀ ਕਬਰ ਤੇ ਟਿਕਦਾ ਹੈ ਦੂਆ ਪੈਰ ਰੱਖੀਏ ਤਾਂ ਵਜ਼ੀਰ ਦੀ ਕਬਰ ਤੇ ਟਿਕਦਾ ਹੈ ਇੰਨੇ ਵਜ਼ੀਰ ਤੇ ਪਾਤਸ਼ਾਹ ਹੀ ਦੁਨੀਆਂ ਚ ਹੋ ਚੁੱਕੇ ਹੈ ਕਿਉਂ ਰਾਜਿਆਂ ਰੂਪੀ ਪੰਖੀਆਂ ਦੀਆਂ ਡਾਰਾਂ ਫੌਜਾਂ ਸਮੇਤ ਚੱਲ ਚੱਲ ਕੇ ਇੱਥੋਂ ਕੂਚ ਕਰਕੇ ਚਲੀਆਂ ਗਈਆਂ ਹਨ ਉੱਥੇ ਕਬੂਤਰ ਜਨਾਵਰ ਕੀ ਸ਼ਾਹ ਕਿਤੇ ਖਾਕ ਹੋਏ ਕੋਈ ਪੁੱਛੇ ਨਾ ਵਸਾਏ ਤਲ ਜਿਨ੍ਹਾਂ ਨੂੰ ਸਮੁੰਦਰ ਦੇ ਤਲਿਆਂ ਤੱਕ ਤੇ ਸਾਰੀਆਂ ਜ਼ਮੀਨ ਦੇ ਉੱਤੇ ਕਬਜ਼ੇ ਕਰਕੇ ਕਹਿੰਦੇ ਸੀ ਇੱਥੇ ਕੋਈ ਇੰਚ ਥਾਂ ਨਹੀਂ ਕਿਸੇ ਨੂੰ ਦੇ ਸਕਦੇ ਕਿਉਂ ਸਾਰੇ ਸਮੁੰਦਰਾਂ ਦੇ ਤਲਿਆਂ ਨੂੰ ਵੀ ਆਬਾਦ ਕਰ ਲਿਆ ਸੀ ਵਸਾ ਲਿਆ ਸੀ ਸਾਰੇ ਤਲੇ ਧਰਤੀ ਜਿੰਨੀ ਸੀ ਮਾਤ ਲੋਕ ਤੇ ਕਬਜ਼ਾ ਕਰਕੇ ਵਸਾ ਲਿਆ ਸੀ ਫਰੀਦਾ ਸਰ ਭਰਿਆ ਵੀ ਚੱਲ ਸੀ ਫਰੀਦ ਸਾਹਿਬ ਜੀ ਕਹਿੰਦੇ ਸੰਸਾਰ ਰੂਪੀ ਸਰੋਵਰ ਜਿਹੜਾ ਭਰਿਆ ਹੋਇਆ ਹੈ ਪਦਾਰਥਾਂ ਰੂਪੀ ਪਾਣੀ ਆ ਵੀ ਕੂਚ ਕਰ ਜਾਏਗਾ ਚਲਿਆ ਜਾਏਗਾ ਥੱਕੇ ਕਵਲ ਇਕੱਲ ਅਤੇ ਕੌਲ ਵੀ ਇਕੱਲੇ ਥੱਕੇ ਇਸ ਤਰ੍ਹਾਂ ਰਹਿ ਜਾਣਗੇ ਇਸੇ ਪ੍ਰਕਾਰ ਕਵਲ ਵੀ ਨਹੀਂ ਜਿਹੜੇ ਮਹਾਤਮਾ ਹਨ ਉਹ ਇਕੱਲੇ ਇੱਕ ਪਰਮੇਸ਼ੁਰ ਦੇ ਜਿਨ੍ਹਾਂ ਦਾ ਚਿੱਤ ਜੁੜਿਆ ਹੋਇਆ ਹੈ ਉਹ ਥੱਕ ਕੇ ਜੰਮਣ ਮਨ ਤੋਂ ਰਹਿਤ ਹੋ ਜਾਣਗੇ ਵਾਹਿਗੁਰੂ ਚ ਲੀਨ ਹੋਣਗੇ ਬਾਕੀ ਸੰਸਾਰ ਪਦਾਰਥਾਂ ਰੂਪੀ ਪਾਣੀ ਨੇ ਜਿਹੜਾ ਭਰਿਆ ਇਹ ਵੀ ਕੂਚ ਕਰ ਜਾਏਗਾ ਸਦਾ ਨਹੀਂ ਰਹਿਣਾ ਹੈ ਇੱਕ ਮਹਾਤਮਾ ਇਸ ਰਹਿਣਗੇ ਫਿਰ ਪਾਰ ਬ੍ਰਹਮ ਪਰਮੇਸ਼ੁਰੋ ਸੇਵਕ ਸਰ ਹੋ ਸੀ ਉਹ ਵੀ ਵਾਹਿਗੁਰੂ ਦੇ ਸਰੂਪ ਵਿੱਚ ਲੀਨ ਹੋ ਕੇ ਅਚਲ ਰਹਿਣਗੇ ਇਕੱਲੇ ਹੀ ਕੇਵਲ ਨਿਰੰਕਾਰ ਦੇ ਵਿੱਚ ਲੀਨ ਹੋਏ ਜਿਨ੍ਹਾਂ ਦੇ ਚਿੱਤ ਫਰੀਦਾ ਇੱਕ ਸਿਰਾਣੇ ਭੋਏ ਸਭ ਫਰੀਦ ਸਾਹਿਬ ਜੀ ਇੱਕ ਵਾਰੀ ਥੱਕੇ ਹੋਏ ਸਨ ਤਪੱਸਿਆ ਕਰਕੇ ਸਾਧ ਸਿੰਘ ਜੀ ਤੇ ਸਿਰਾਣੇ ਚ ਰੱਖ ਕੇ ਧਰਤੀ ਦੇ ਉੱਤੇ ਲੇਟ ਗਏ ਕੀੜਾ ਲੜਿਓ ਮਾਂ ਉਸ ਦਿਨ ਸਾਧ ਸਿੰਘ ਜੀ ਇਹੋ ਜਿਹੇ ਸੁੱਤੇ ਚੇਤਾ ਹੀ ਨਹੀਂ ਰਿਹਾ ਉੱਠਣ ਦਾ ਫਿਰ ਸਰਪਨ ਸਾਧ ਸਿੰਘ ਜੀ ਫਰੀਦ ਸਾਹਿਬ ਜੀ ਦੇ ਉਸ ਵੇਲੇ ਆ ਕੇ ਡੰਗ ਮਾਰਿਆ ਤੇ ਉਸ ਵੇਲੇ ਡੰਗ ਮਾਰ ਤੋਂ ਫਰੀਦ ਸਾਹਿਬ ਜੀ ਉੱਠ ਖੜੋਤੇ ਉਸ ਵੇਲੇ ਬਚਨ ਕਰਦੇ ਹਨ
ਖਰੀਦਾ ਇੱਕ ਸਿਰਾਣੇ ਭੋਏ ਸਿਰਾਣੇ ਇੱਕ ਲਾ ਕੇ ਧਰਤੀ ਤੇ ਫਰੀਦ ਜੀ ਕਹਿੰਦੇ ਸੀ ਸੌਂ ਗਏ ਲੜਿਓ ਮਾਂ ਕੀੜਾ ਜਿਹੜਾ ਸ਼ੋ ਗਿਆ ਸਾਡੇ ਮਾਸ ਨੂੰ ਜੋ ਲੜਿਆ ਚੜਿਆ ਯੁੱਗ ਵਾਪਰੇ ਸ਼ੁਕਰ ਹੈ ਇਨਸਾਨੂੰ ਜਗਾ ਦਿੱਤਾ ਹੈ ਕਹਿੰਦੇ ਕਿੰਨੇ ਯੁੱਗ ਗੁਜ਼ਰ ਗਏ ਸਮਝੋ ਸੁੱਤਿਆਂ ਪਿਆਂ ਨੂੰ ਸਾਨੂੰ ਕਿਸੇ ਪਾਸੇ ਪਿਆਂ ਨੂੰ ਪਾਸਾ ਵੀ ਨੀ ਲੱਗਿਆ ਅਸੀਂ ਜੀ ਸਾਡੀ ਹਾਲਤ ਸੀ ਇੰਨਾ ਬੇਪਰਵਾਹ ਹੋ ਕੇ ਬੇਸਵਾਲ ਹੋ ਕੇ ਸੁੱਤੇ ਹੈ ਸ਼ੁਕਰ ਹੈ ਇਸ ਕੀੜੇ ਨੇ ਡੰਗ ਮਾਰਿਆ ਤੇ ਸਾਨੂੰ ਪਰਮੇਸ਼ਰ ਦੇ ਸਿਮਰਨ ਕਰਨ ਵਿੱਚ ਜਗਾ ਦਿੱਤਾ ਹੈ ਇਹ ਸ਼ੁਕਰ ਮੰਨਿਆ ਫਰੀਦ ਨੇ ਇਸੇ ਪ੍ਰਕਾਰ ਕਬਰਸਤਾਨ ਚ ਪਾਉਣ ਦੀ ਬਾਬਤ ਦੱਸਦੇ ਹਨ ਫਰੀਦ ਸਾਹਿਬ ਜੀ ਕਹਿੰਦੇ ਕਬਰ ਵਿੱਚ ਇਹ ਬੰਦੇ ਆ ਤੇਰੇ ਸਿਰਾਣੇ ਇੱਟ ਰੱਖ ਦੇਣਗੇ ਧਰਤੀ ਦੇ ਤੇ ਉੱਥੇ ਜਿਹੜਾ ਪਹਿਲਾਂ ਤੇ ਹੁਣ ਪਈਆਂ ਧਰਤੀ ਦੇ ਤੈਨੂੰ ਸਲਾਹ ਦੇਣਗੇ ਉਸ ਵੇਲੇ ਕੀੜਾ ਲੜਿਓ ਮਾਸ ਵਿੱਚੋਂ ਹੀ ਸਾਹਿਬ ਸਿੰਘ ਜੀ ਮਾਸ ਚੋਂ ਕੀੜੇ ਪੈਦਾ ਹੋ ਜਾਂਦੇ ਹੈ ਆਦਮੀ ਨੂੰ ਖਾਣ ਵਾਸਤੇ ਦੇਹ ਨੂੰ ਉਹ ਕੀੜੇ ਲੜ ਲੜ ਕੇ ਮਾਸ ਤੇਰਾ ਖਾ ਜਾਣਗੇ ਚੜਿਆ ਯੁੱਗ ਵਾਪਰੇ ਰਹੇ ਕਿਰਮ ਦਲ ਖਾਈ ਹੈ ਨਾ ਕੀੜੇ ਦਾ ਦਲ ਖਾ ਜਾਂਦਾ ਪੈਦਾ ਹੋ ਕੇ ਚੜਿਆ ਯੁੱਗ ਵਾਪਰੇ ਕਿਤਨੇ ਹੀ ਯੁੱਗ ਤੈਨੂੰ ਵਾਪਰੇ ਗੁਜ਼ਰ ਜਾਣਗੇ ਪਏ ਨੂੰ ਬਾਲ ਵਿਸ਼ੇਸ਼ ਕਰਕੇ ਪਰੇ ਨੂੰ ਵਾਪਰੇ ਗੁਜ਼ਰ ਜਾਣਗੇ ਇੱਕ ਪਿਆ ਪਾਸ ਇੱਕ ਪਾਸੇ ਪਿਆ ਕਿਸੇ ਨੂੰ ਤੇਰਾ ਪਾਸਾ ਵੀ ਨੀ ਕਬਰ ਚੋਂ ਹਿਲਾਉਣਾ ਇਹੀ ਜੀ ਹਾਲਤ ਹੋਵੇਗੀ ਫਿਰ ਕਿਆਮਤ ਦੇ ਜੋ ਅਸਰਾ ਇਮਦਾਦ ਬਜਾਵੇਗਾ ਉਦੋਂ ਰੂਹਾਂ ਜਾਗਣਗੀਆਂ ਜਿਹੜੀਆਂ ਪੁੰਨੀ ਰੂਹਾਂ ਨੂੰ ਪਿਸ ਦਾ ਜਾਮਾ ਪਹਿਨਾਇਆ ਜਾਊ ਜਿਹੜੀਆਂ ਪਾਪੀ ਰੂਹਾਂ ਨੂੰ ਦੋਜਕ ਦਾ ਜਾਮਾ ਪਹਿਨਾ ਕੇ ਦੁੱਖ ਦੰਡ ਦਿੱਤਾ ਜਾਵੇਗਾ ਇੱਕ ਪਾਸੇ ਨੂੰ ਕਿਤਨੇ ਹੀ ਜੋ ਗੁਜ਼ਰ ਗਏ ਗੁਜ਼ਰ ਜਾਣਗੇ ਫਰੀਦਾ ਭੱਲੀ ਘੜੀ ਸਵੱਲ ਵੀ ਸਾਧ ਸੰਗਤ ਜੀ ਇੱਕ ਮੋਕਲਾ ਬਾਦਸ਼ਾਹ ਪਠਾਣ ਬਾਦਸ਼ਾਹ ਸੀ ਉਹ ਕੀ ਕਰੇ ਫਰੀਦ ਫਕੀਰਾਂ ਨੂੰ ਲੈ ਕੇ ਆਪਦਾ ਕਿਲਾ ਸੌਂਦਾ ਸੀ ਫਰੀਦਕੋਟ ਦਾ ਕਿਲਾ ਨਾ ਜਿਹੜਾ ਇਸ ਕਿਲੇ ਨੂੰ ਮੋਕਲਾ ਮੁਗਲ ਪਠਾਣ ਸੀ ਇਸ ਕਿਲੇ ਨੇ ਉਹਨਾਂ ਮੋਗਲਾ ਪੁਰ ਸੀ ਪਹਿਲਾਂ ਇਸ ਕਿਲੇ ਨੂੰ ਸਰਾਉਂਦਾ ਸੀ ਫਕੀਰਾਂ ਨੂੰ ਫੜ ਲਿਆ ਕਰੇ ਸਾਰੀ ਵਾਰੀ ਟੋਕਰੀ ਚੁਕਾਇਆ ਕਰੇ ਤੇ ਇੱਟਾਂ ਢੁਆਇਆ ਕਰੇ ਚੂਨਾ ਪਿਹਾਇਆ ਕਰੇ ਤੇ ਫਿਰ ਕਿਹਾ ਕਰੇ ਮੰਗ ਕੇ ਰੋਟੀ ਤੁਸੀਂ ਖਾ ਲਓ ਇਸ ਪ੍ਰਕਾਰ ਭੁੱਖੇ ਪਿਹਾਏ ਬੜੇ ਫਕੀਰ ਔਖੇ ਹੋਏ ਫਰੀਦ ਸਾਹਿਬ ਨੂੰ ਕਿਸੇ ਨੇ ਦੱਸਿਆ ਸਾਰੇ ਫਕੀਰ ਕੈਦੀ ਕਰ ਲਏ ਮੋਗਲੇ ਪਠਾਣ ਨੇ ਤੁਸੀਂ ਚਲੋ ਉਹਨਾਂ ਦੀ ਰੱਖਿਆ ਕਰੋ ਫਰੀਦ ਸਾਹਿਬ ਵੀ ਵਿਗਾੜ ਚ ਫੜੇ ਗਏ ਜਦੋਂ ਆਏ ਉੱਥੇ ਫਰੀਦ ਸਾਹਿਬ ਦੀ ਨਿਸ਼ਾਨੀ ਹੋਵੇ ਕਾਠ ਦੀ ਰੋਟੀ ਲਟਕਦੀ ਹੈ ਕਿਲੇ ਦੀ ਕੰਧ ਦੇ ਨਾਲ ਸਾਧ ਸੰਗਤ ਜੀ ਪੱਛੋਂ ਦੀ ਵਾਹੀ ਵੱਲ ਉਸ ਵਕਤ ਫਰੀਦ ਸਾਹਿਬ ਜੀ ਜੋ ਵਿਗਾੜ ਚ ਫੜੇ ਗਏ ਤੇ ਫਕੀਰਾਂ ਨੂੰ ਬੇਨਤੀ ਕੀਤੀ ਫਰੀਦਾ ਇੰਨੀ ਤਪੱਸਿਆ ਕੀਤੀ ਹੈ ਇੰਨੀ ਮਿਹਨਤ ਕੀਤੀ ਹੈ ਇਹ ਸਾਡੀ ਰਿਹਾਈ ਜ਼ਾਲਮ ਬਾਦ ਇਸ ਤੋਂ ਮੁਗਲ ਤੋਂ ਕਰਾ ਉਸ ਵੇਲੇ ਫਰੀਦ ਸਾਹਿਬ ਜੀ ਜਿਸ ਵੇਲੇ ਫਕੀਰਾਂ ਨੂੰ ਬੇਨਤੀ ਕੀਤੀ ਉਸ ਵੇਲੇ ਟੋਕਰੀ ਚੱਕੀ ਆਉਂਦੇ ਸਨ ਤੇ ਖੂਹ ਦੇ ਉੱਤੇ ਇਸ ਨੇ ਇਸ਼ਨਾਨ ਕੀਤਾ ਮਾਲਸ਼ ਕੀਤੀ ਖੁਸ਼ਬੂਆਂ ਮਲੀਆਂ ਖੁਸ਼ਬੂਆਂ ਮਲ ਕੇ ਤੇ ਚੰਗੇ ਚੰਗੇ ਪਿਛਾਕੇ ਪਹਿਰ ਕੇ ਸ਼ਿਕਾਰ ਖੇਲਣ ਵਾਸਤੇ ਘੋੜੇ ਤੇ ਚੜ੍ਹ ਬੈਠਾ ਜਿਸ ਵੇਲੇ ਘੋੜੇ ਤੇ ਚੜ੍ਹ ਗਿਆ ਉਸ ਵੇਲੇ ਇਹਦੀ ਮੌਤ ਆ ਗਈ ਉਸ ਵਕਤ ਮੌਤ ਆਉਣ ਤੋਂ ਫਰੀਦ ਸਾਹਿਬ ਜੀ ਇਸ ਪ੍ਰਕਾਰ ਬਚੇ ਕਹਿੰਦੇ ਸਨ ਫਰੀਦਾ ਪੰਨੀ ਘੜੀ ਸਵੱਲ ਵੀ ਦੇਖ ਲੋ ਉਧਰ ਲੜਕੀਆਂ ਨੇ ਖੂਹ ਦੇ ਉੱਤੇ ਘੜੀਆਂ ਭਰਦੀਆਂ ਸਨ ਉਹ ਘੜੀ ਜਿਹੜੀ ਸੀ ਲਾਗੇ ਟੁੱਟੇ ਕਰਕੇ ਭੱਜ ਗਈ ਸੀ ਇਹ ਦ੍ਰਿਸ਼ਟਾਂਤ ਦਿੰਦੇ ਹਨ ਫਰੀਦਾ ਪੰਨੀ ਘੜੀ ਸਵੱਲ ਵੀ ਫਰੀਦ ਜੀ ਕਹਿੰਦੇ ਆ ਘੜੀ ਜਿਹੜੀ ਸਵਾਲੀ ਸੋਨੇ ਰੰਗ ਵਾਲੀ ਸੀ ਸੋਹਣੀ ਇਹ ਭੱਜ ਗਈ ਹੈ ਲਾਗਰ ਲੱਜ ਲਾਗਰ ਜਿਹੜੀ ਚਤਰਾਈ ਨੇ ਲੱਜ ਬਗਾਈ ਸੀ ਖੂਹ ਵਿੱਚ ਉਹ ਵੀ ਟੁੱਟ ਗਈ ਹੈ ਅਜਰਾਈਲ ਫਰੇਸਤਾ ਅਜਰਾਈਲ ਕਹਿੰਦੇ ਜਿਹੜਾ ਫਰੇਸਤਾ ਦੇਵਤਾ ਹੈ ਘਰ ਲਾਤੀ ਫਕੀਰ ਤੁਹਾਨੂੰ ਪਤਾ ਹੈ ਕਿਹਦੇ ਘਰ ਚ ਅੱਜ ਪ੍ਰਾਹੁਣਾ ਬਣ ਕੇ ਆਇਆ ਕਿਹਦੀ ਜਿੰਦ ਨੂੰ ਵਿਆਹ ਕੇ ਲਿਜਾਣਾ ਇਸ ਨੇ ਇਹ ਤੁਹਾਨੂੰ ਪਤਾ ਹੈ ਬਚਨ ਕੀਤੇ ਇਸੇ ਪ੍ਰਕਾਰ ਫਰੀਦਾ ਪੰਨੀ ਘੜੀ ਸਵਾਲ ਇਹ ਦੇਹ ਰੂਪੀ ਘੜੀ ਪਾਈ ਸੋਨੇ ਰੰਗ ਵਾਲੀ ਇਹ ਭੰਨ ਦਿੱਤੀ ਉਸ ਪਰਮੇਸ਼ਵਰ ਨੇ ਨਾਗਰ ਲੱਗ ਨਾਗਰ ਚਕਰ ਦੀ ਉਮਰ ਰੂਪੀ ਲੱਗ ਜਿਹੜੀ ਸੀ ਇਹ ਵੀ ਟੁੱਟ ਗਈ ਹੈ ਅਜਰਾਈਲ ਫਰੇਸਤਾ ਅਜਰਾਈਲ ਫਰੇਸਤਾ ਜੋ ਦੇਵਤਾ ਹੈ ਜਮਦੂਤ ਅਜਰਾਈਲ ਮੇਕਾਈਲ ਮੇਕਾਈਲ ਇਸਰਾਈਲ ਜਬਰਾਈਲ ਦੂਤ ਹਨ ਪੰਜ ਘਰ ਲਾਠੀ ਅੱਜ ਪਤਾ ਤੁਹਾਨੂੰ ਕਿਹੜੇ ਘਰ ਚ ਲਾਠੀ ਪਾਉਣਾ ਬਣ ਕੇ ਆਇਆ ਭਾਵ ਉਹ ਮੁਗਲ ਦਾ ਅੰਤ ਆ ਗਿਆ ਹੈ ਇਸ ਵਕਤ ਫਰੀਦਾ ਪੰਨੀ ਘੜੀ ਸਵਾਲ ਉਹ ਸਾਧ ਸੰਗਤ ਜੀ ਫਰੀਦ ਦੇ ਸਲੋਕ ਉਚਾਰਦੇ ਘੋੜੇ ਤੋਂ ਚੱਟ ਉਲਟ ਕੇ ਡਿੱਗ ਪਿਆ ਸਿਰ ਪਰ ਨੇ ਤੇ ਅਸਰ ਪਾਟ ਗਿਆ ਤੇ ਮਰ ਗਿਆ ਉਸ ਵੇਲੇ ਸਾਰੇ ਜਿਹੜੇ ਲੋਕ ਸੀ ਉਹ ਡਰਦੇ ਫਰੀਦ ਦੇ ਪੈਰ ਨੂੰ ਆ ਪਏ ਕਹਿਣ ਲੱਗੇ ਫਰੀਦ ਸਾਈਂ ਇਹਨੂੰ ਜਿਉਂਦਾ ਕਰ ਫਰੀਦ ਸਾਹਿਬ ਜੀ ਉਸ ਵੇਲੇ ਉੱਤਰ ਦਿੰਦੇ ਕਹਿੰਦੇ ਆ ਫਕੀਰਾਂ ਨੂੰ ਕੈਦ ਕੀਤਾ ਸੀ ਇਸ ਨੇ ਤੇ ਇਹ ਕੈਦ ਤੋਂ ਛੁਡਾਉਣੇ ਸੀ ਜਿਉਂਦਾ ਕਰਦਾ ਫਿਰ ਜ਼ੁਲਮ ਕਰੇਗਾ
ਉਸ ਉੱਤਰ ਦਿੰਦੇ ਦੂਜੀ ਤੁਕ ਵਿੱਚ ਫਰੀਦਾ ਪੱਲੀ ਘੜੀ ਸੰਬੰਧ ਫਰੀਦ ਜੀ ਕਹਿੰਦੇ ਜਿਹੜੀ ਸੋਨੇ ਰੰਗ ਵਾਲੀ ਘੜੀ ਸੀ ਨਾ ਇਹ ਜੀ ਮੋਕਲੇ ਦੀ ਇਹ ਭੰਨ ਦਿੱਤੀ ਹੈ ਨਾਗਰ ਲੱਜ ਨਾਗਰ ਚੱਕਰ ਦੀ ਲੱਜ ਉਮਰ ਵੀ ਟੁੱਟਦੀ ਮੁੱਕ ਗਈ ਹੈ ਹੁਣ ਜੋ ਸੱਜਣ ਪੋਏ ਭਾਰ ਸੀ ਫਰੀਦ ਜੀ ਉੱਤਰ ਦਿੰਦੇ ਕਿਹੜੇ ਜਿਹੜੇ ਸੱਜਣ ਭਾਈ ਧਰਤੀ ਦੇ ਭਾਰ ਸੀ ਪਾਪ ਕਰਦੇ ਸੀ ਜ਼ੁਲਮ ਕਰਦੇ ਸੀ ਫਕੀਰਾਂ ਨੂੰ ਪਕੜ ਕਬੜ ਕੈਦ ਕਰਕੇ ਮਜ਼ਦੂਰੀ ਕਰਾਉਂਦੇ ਤੇ ਕਹਿੰਦੇ ਸੀ ਮੰਗ ਕੇ ਖਾ ਲੋ ਗੁਜ਼ਾਰਾ ਇਉਂ ਕਰੋ ਕਿਉਂ ਧਰਤੀ ਦੇ ਭਾਰ ਰੂਪ ਸਨ ਇਹ ਕਿਉਂ ਆਵੇ ਅੱਜ ਇਹ ਨਹੀਂ ਭਾਈ ਮੈਂ ਜਿਉਂਦਾ ਕਰ ਸਕਦਾ ਕਹਿੰਦੇ ਇਹ ਕਿਉਂ ਅੱਜ ਆਉਣਗੇ ਹੁਣ ਨਹੀਂ ਇਹ ਜਿਉਂ ਸਕਦਾ ਉੱਤਰ ਦੇ ਕੇ ਫਰੀਦ ਸਾਹਿਬ ਜੀ ਦੇ ਨਾਂ ਤੇ ਉਦੋਂ ਦਾ ਫਰੀਦਕੋਟ ਨਾਂ ਪਿਆ ਹੈ ਉਹ ਫਕੀਰਾਂ ਨੂੰ ਸਾਰਿਆਂ ਨੂੰ ਰਿਹਾ ਕਰਾਇਆ ਸੀ ਫਰੀਦ ਸਾਹਿਬ ਜੀ ਨੇ ਇਸ ਪ੍ਰਕਾਰ ਇੱਥੇ ਫਰੀਦਕੋਟ ਚ ਦੋ ਸਲੋਕ ਉਚਾਰੇ ਸਨ ਫਰੀਦਾ ਬੇਨਿਵਾਜਾ ਕੁੱਤਿਆਂ ਫਰੀਦ ਸਾਹਿਬ ਜੀ ਅਫਸੋਸ ਕਰਦੇ ਹਨ ਕਹਿੰਦੇ ਬੇਨਿਵਾਜਾ ਕੁੱਤਿਆਂ ਜਿਹੜੇ ਭਾਈ ਨਵਾਜ਼ ਨੀ ਪੜ੍ਹਦੇ ਕੁੱਤਿਆਂ ਦੀ ਨਿਆਣੀ ਹਨ ਚੰਗੀ ਮਰਿਆਦਾ ਤੋਂ ਜਿਹੜਾ ਨਵਾਜ਼ ਨੀ ਪੜ੍ਹਦਾ ਆਪਣੇ ਧਰਮ ਚ ਪੱਕਾ ਨੀ ਹੈ ਅਭੀ ਚੱਲ ਨਾ ਆਇਆ ਕਦੇ ਵੀ ਜਿਹੜਾ ਚੱਲ ਕੇ ਨੀ ਆਇਆ ਪੰਜੇ ਵਕਤ ਮਸੀਹ ਪੰਜਾਂ ਵਰਗਾਂ ਚ ਮਸੀਹ ਚ ਇੱਕ ਬੇ ਵੀ ਆ ਕੇ ਨਵਾਜ਼ ਨੀ ਪੜ੍ਹਦਾ ਚੰਗਾ ਤਰੀਕਾ ਤਾਂ ਨਹੀਂ ਹੈ ਇਹ ਮੁਸਲਮਾਨਾਂ ਦੇ ਕਰਮਾਂ ਕਾਂਡ ਅਨੁਸਾਰ ਦੱਸਿਆ ਹੈ ਗੁਰਬਾਣੀ ਵਿੱਚ ਇਹ ਮਸੀਹ ਚ ਵੀ ਹੋਰ ਦੱਸੀ ਹੈ ਨਵਾਜ਼ਾਂ ਵੀ ਹੋਰ ਦੱਸੀਆਂ ਉਹ ਵੀ ਸੁਣੋ ਪੰਜ ਨਵਾਜ਼ਾਂ ਕਿਹੜੀਆਂ ਹਨ ਦੇ ਮਸੀਤ ਮਨ ਮੌਲਾਨਾ ਦੇ ਤਾਂ ਮਸੀਤ ਜਾਂ ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ ਸ਼ਰਮ ਸੁਨਤ ਸੀਲ ਰੋਜਾ ਹੋ ਮੁਸਲਮਾਨ ਤੇ ਇਸੇ ਪ੍ਰਕਾਰ ਪੰਜ ਨਵਾਜ਼ਾਂ ਬਖਸ਼ ਬੰਦ ਪੰਜਾਂ ਪੰਜੇ ਨਾਂ ਪਹਿਲਾ ਸੱਚ ਹਲਾਲ ਦੋਏ ਤੀਜਾ ਖੈਰ ਖੁਦਾਏ ਚੌਥੀ ਨੀਅਤ ਰਾਸਮਨ ਪੰਜਵੀਂ ਸਿਦਕ ਸੁਣਾਏ ਇਸ ਪ੍ਰਕਾਰ ਸਾਧ ਸੰਗਤ ਜੀ ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ ਫਿਰ ਵੇ ਦੱਸਿਆ ਗੁਰੂ ਅਰਜਨ ਸਾਹਿਬ ਨੇ ਅਬਲ ਸਿਫਤ ਦੂਜੇ ਸਾਬੂਰੀ ਤੀਜੇ ਹਲੇਮੀ ਚੌਥਾ ਖੈਰੀ ਪੰਜਵਾਂ ਪੰਜੇ ਇੱਕ ਮੁਕਾਮ ਹੈ ਇਹ ਪੰਜ ਵਕਤ ਅਪਰ ਪਰਾ ਇਹ ਹੈ ਪੰਜ ਵਕਤ ਇਹਦੇ ਵਿੱਚ ਚੱਲ ਕੇ ਦੇਹ ਰੂਪੀ ਮਸੀਹ ਚੰਤਰ ਮੁਖ ਜਿਹੜਾ ਹੋਣਾ ਸੀ ਕਦੇ ਨੀ ਆਇਆ ਹੈ ਇਸੇ ਪ੍ਰਕਾਰ ਚੌਥੇ ਖੈਰੀ ਖਰੈਚ ਕਰਨੀ ਪੰਜਵਾਂ ਪੰਜੇ ਇੱਕ ਮੁਕਾਮੇ ਪੰਜਾਂ ਇੰਦਰੀਆਂ ਨੂੰ ਏਕਤਾ ਦਾ ਮੁਕਾਮ ਚ ਲਿਆਉਣਾ ਇਹ ਪੰਜ ਵਕਤਾਂ ਚ ਕਦੇ ਵੀ ਅੰਤਰਮੁਖ ਨੀ ਹੋਇਆ ਦੇਹ ਰੂਪੀ ਮਸੀਹ ਚ ਪਰਮੇਸ਼ਰ ਦਾ ਤੇ ਕਲਮਾ ਕਲਮਾ ਤੋਂ ਰਹਿਤ ਵਾਹਿਗੁਰੂ ਨੂੰ ਜਿਹੜਾ ਜਾਣਨਾ ਇਹ ਕਲਮਾ ਹੈ ਉਹਨਾਂ ਦਾ ਕਲਮਾ ਤਾਂ ਬਿਸਮਿਲ੍ਲਾਹ ਆਦਿ ਕਹਿਣਾ ਇਹ ਕਲਮਾ ਅਕਲ ਕਲਪਨਾ ਤੋਂ ਰਹਿਤ ਪਰਮੇਸ਼ਰ ਨੂੰ ਜਾਣਨਾ ਜਿਹੜਾ ਹੈ ਇਹ ਹੈ ਕਵੀ ਇਸ ਪ੍ਰਕਾਰ ਨਵਾਜ਼ ਗੁਰੂ ਸਾਹਿਬ ਦੀ ਦੱਸੀ ਹੈ ਇਸ ਨਵਾਜ਼ ਤੋਂ ਬਗੈਰ ਕੁੱਤਿਆਂ ਦੀ ਨਿਆਈ ਲੋਭੀ ਪੁਰਖਨ ਹੋ ਚੰਗੀ ਰੀਤੀ ਤਾਂ ਨੀ ਹੈ ਜੋ ਮਹਾਰਾਜ ਸਾਹਿਬ ਜੀ ਨਵਾਜ਼ ਦੱਸੀ ਹੈ ਅਬਲ ਸਿਫ ਦੂਜੇ ਸਬੂਰੀ ਜਿਹੜੇ ਨਹੀਂ ਕਰਦੇ ਚੰਗਾ ਤਰੀਕਾ ਨੀ ਹੈ ਉਹਨਾਂ ਨੂੰ ਸਭ ਹੀ ਚੱਲ ਨਾ ਆਇਆ ਕਦੇ ਵੀ ਚੱਲ ਕੇ ਨਹੀਂ ਆਇਆ ਅੰਤਰਮੁਖ ਦਿੱਤੀ ਨਹੀਂ ਕੀਤੀ ਪੰਜੇ ਵਗਦੇ ਦੱਸੇ ਸਿਫਤ ਕਰਨ ਦੇ ਮਸੀਤ ਦੇ ਵਿੱਚ ਦੇਹ ਦੇ ਅੰਦਰ ਇਸ ਨੀ ਹੋਇਆ ਕਦੇ ਅੰਤਰਮੁਖ ਜਾਂ ਮਿਹਰਬਾਨੀ ਰੂਪ ਮੱਕੇ ਵਿੱਚ ਨੀ ਕਦੇ ਸਿਧੋ ਕੇ ਨਵਾਜ਼ ਪੜੀ ਉਸ ਫਰੀਦਾ ਉਜੂ ਸਾਜ ਆ ਬੱਚੇ ਥੋੜੇ ਰੌਲਾ ਪਾਉਂਦੇ ਥੋੜੇ ਉਸ ਫਰੀਦਾ ਉਜੂ ਸਾਜ ਫਰੀਦ ਸਾਹਿਬ ਜੀ ਕਹਿੰਦੇ ਉੱਠੇ ਫਰੀਦਾ ਉਜੂ ਪੰਜ ਇਸ਼ਨਾਨਾ ਸਾਜਣਾ ਕਰ ਸੁਬਹ ਨਿਵਾਜ ਗੁਜਾ ਪੰਜ ਇਸ਼ਨਾਨਾ ਇਹ ਕਰਦੇ ਕੂਣੀਆਂ ਤੱਕ ਕਰਕਾ ਤੱਕ ਪੁੱਠੀਆਂ ਕਰਕੇ ਬਾਹਾਂ ਧੋਂਦੇ ਹਨਗੇ ਅਤੇ ਮੱਥੇ ਤੋਂ ਲਾ ਕੇ ਛੋਡੀ ਦੇ ਵਾਲਾਂ ਤੱਕ ਮੂੰਹ ਧੋਂਦੇ ਹਨਗੇ ਇਸੇ ਪ੍ਰਕਾਰ ਗੁਪਤੰਗਾਂ ਦੇ ਤਾਂ ਹੀ ਧੋਂਦੇ ਹਨ ਗੋਡਿਆਂ ਤੱਕ ਲੱਤਾਂ ਨੂੰ ਧੋਂਦੇ ਹਨ ਇਹ ਪੰਜ ਇਸ਼ਨਾਨਾ ਉਜੂ ਸਾਜਣਾ ਕਹਿੰਦੇ ਹਨ ਸੋ ਫਰੀਦ ਸਾਹਿਬ ਜੀ ਕਹਿੰਦੇ ਹਨ ਉੱਠ ਫਰੀਦਾ ਉਜੂ ਸਾਜ ਹੇ ਫਰੀਦ ਉੱਠ ਉਜੂ ਸਾਜ ਪੰਜ ਇਸ਼ਨਾਨਾ ਕਰਨਾ ਕਰ ਸੁਬਹ ਅੰਮ੍ਰਿਤ ਵੇਲੇ ਦੀ ਨਵਾਜ਼ ਜਿਹੜੀ ਪਰਮੇਸ਼ਰ ਦੇ ਅੱਗੇ ਨਿਉਣਾ ਹੈ ਇਹ ਨਵਾਜ਼ ਵੀ ਸਮਾਂ ਬਤੀਤ ਕਰ ਨਵਾਜ਼ ਪੜ੍ਹਨਾ ਕਰ ਸਿਰ ਸਾਈ ਨਾ ਜਿਹੜਾ ਸਾਈ ਦੇ ਅੱਗੇ ਸਿੱਧਾ ਨਹੀਂ ਕਰਦਾ ਸਿਰ ਤੂੰ ਸਿਰ ਕੱਪ ਉਤਾਰ ਉਹ ਜਿਹਾ ਸਿਰ ਰੱਖ ਕੇ ਕੀ ਕਰਨਾ ਕੱਪ
कतल करके इस कट के उतार दे। यह दस्य रखने योग नहीं। गुरु अंगद साहब जी ने भी कहा जो सर साई नाम है उस भी बाबत हजूर ने कहा है नानक जिस पिंजर में दिरा नहीं सो पिंजर ला जार वा कहे हमें। जो सिर साई ला लेवे जेड़ा साई परमेश्वर दे अगे सिर नहीं झुकदा श्री गुरु ग्रंथ साहब जी सवारी आउंदी होवे उठ के आदर नहीं करदा सिर नहीं झुकाउंदा महाराज साहब अगे। तो सिर की जय का ओ सिर नु करना की है जाया जाता है बालन भाई ओह कुने अग दे तो चारी हुई जी पौड़ी होंगी है बालन था है जैसे जाया जाता है ऐसे पुरखा का भाई गुरदास जी ने कहा जालम बादशाह ने कदे सिर नहीं चुकाने उन्होंने सिर साहब सिंह जी जी सत्ता समुद्र के पानी नु अग तवा बन के साड़ी है बूंद तवे से बूंद पै के सड़ती है जालम बादशाह अग तेज करने वास्ते सिर बालन के थां बाले जाते हैं यह दंड दिता जाता उन्होंने पुरखों के ताई वह तौड़ी दे कहते बालन के थां साड़ वेख के सिर में रख के की करना है जरा महाराज अगर झुकदा नहीं है। भाई गुरदास ने कहा ढिग सिर जो गुरु नान लवे गुर लगे न चरनी ढिग लोएन गुर दर्श दिन देखा पर करनी। इस तरह साहब संगत जी ये अंग सारे पहले हम जेड़े नहीं चंगे पासे लगते फरीदा किथे कहंदे मापे फरीद साहब जी विराग में ही उपदेश शेर दिंदे हन फरीद जी कहंदे किथे मना तेरे मापे मां ते पिया हम ते ओ हन जिन्नी तू जड़े हो जिन्हां तेरे शरीर नु पैदा कीता सी कै पास हो ओए लद गए ओ तेरे पासो वेखदे ही देख कूच कर गए चुन्नियां तो चले गए तू अजय ना पतीलो तू अजय समझ मैं नहीं मरूंगा मैं जिंदा रहांगा तेन प्रतीत नहीं अजे आउंदी समझ के मैं भी मर जाना है जिन्ना माता पिता मैं पैदा हुए काल बस किन्ने चिर दे हो गए हम फरीदा मन मैदान कर फरीद साहब जी फरमाउंदे हन सिखिया दिंदे है हे भाई मन नु मैदान साफ बनाउणा कर टोए टिड्डे ला मैदान ओ हुंदा है जिहदे विच टोए ना होण जिहदे विच टिड्डे ना होण साफ सादा ना है तो मन नु अपना साफ बना लोए टिड्डे ला टोए जरा पराए दूषण वेखने टोए पटने अबे जरा आप अहंकार करना गुणा दे टिड्डे उसारने आप दे गुणा दा अहंकार ना कर टिड्डे ना उसार दूसरे दूषण ना वेख टोए ना पट आप दे मरन वास्ते डिगन वास्ते दूए के दूषण देखण रूप टोए पट पड़ना है अबे आप दे गुणा दा अहंकार रूप तू टिड्डे उसार इन्हें दोहा नु ला के साफ कर ला मन नु किसी मंदा आख न चला सच खरा सत्यारा है किसी नु मंदा ना आख के चल आपके गुणा का अहंकार न कर यो सच्याई करके तू सच्चे नाम नु पा के सत्यारा हो सकता है। अगे मूल ना आ जे तू ये साफ कर लेगा मन नु ते फिर अगे मूल उका ही कदाचित नहीं आवेगी दोजक संधि भाग जेडी दोजक नरक दी अग ओ तेनु सारन वास्ते नहीं आवेगी अगे जिस अग बाबत कह भड़ भड़ सागर अगन सागर दे लहरी पर लगे मनमुख ता आए। महला पंजवा फरीदा खालक खालक मह फरीद साहब जी कहंदे खालक जो खालक दा मालिक है ओ खालक सृष्टि दे अंदर ही है फरीद साहब जी पंजे पातशाह सिरो पाव दिंदे हन खलक वसै रब मां जेडी खलक तां इह रब दे विच बस रही है ते खलक दे अंदर रब आप वसदा है ते उस दे अंदर खलक दी जेडी उहदे च व्यास रूप है अते ओह खलक अभिशाल रूप है जिवें गहने साहिब संगत जी कल्प रूप हुंदे सोने च नाउ रख्या हुंदा ते सोना आसरा रूप हुंदा इहो आप अभिशाल रूप परमेश्वर है अते संसार भूखण दी कल्पत रूप है। मंदा किस नो आखिए मंदा किस दे ताई आखिए कहना करिए किस दिन कोई ना जदों किस वाहिगुरु तो बगैर कोई भी नहीं खाली नहीं सौना मन मानक है। फरीदा जे देह लाला कपिया फरीद साहब जी तपस्या 48 साल बड़ी भारी मेहनत करके जिन्हें जदों नहीं प्राप्त होया उस वे पश्चाताप कर रहे फरमाते हैं। फरीदा जे देह लाला कपिया जी कहते जिस दिन दाई ने मेरे नाड़ूए तक कपिया छेकिया सी मेरे जन्म वेले जे गल कपै चुख जे ओ गल नु भी चुख रता कप दिंदी कट दिंदी मेरे गल दे ते छुरी फेर दिंदी जे ना जावा कपिया सी मेरा पवन ना इती मामले आ जेड़े हुण मामले परमेश्वर दी ना प्राप्ति दे दुख
ये झगड़े ना मेनू पेंदे इना दुख जरा सी हूं मैं विछोड़े का ना सहार वाहिगुरु की प्राप्ति होने की इच्छा ना जागदी ये ना साधन करदा ते ना प्राप्ति हुई तो बिना मैं बिछड़ के दुख ना सहारदा चबड़ चलन रतन ये फरीद साहब भी कहा ना जो तबीर ने भी कहा जिन कि जाने नहीं तेन सुनी बिहाय हम जो बूझा बूझना पूरी परी बलाय अक के साधन कर दें कहा पर आत्मनंद नहीं कबीर नहीं तो फरीद नहीं पाया ना होर किसी ने तन पाया ना तो बिना कमाई करके लाभ होया चबण चलन रतन बिरध अवस्था की हालत दसदे हैं चबण वाले दंद जेड़े हैं दाने चबण वाले चलन वाले जेड़े पैर हैं रतन रतन जेड़े नेत्र हैं देखण वाले ते सुनियार बह गए ते ओ भी इंद्र ते सुनियार कान सुन वाले ये भी आपो अपनी गोलकां च बह गए दब गए ते पैर चलनों हट गए अखां देखनों हट गईयां कान सुननों हट गए इस प्रकार पैर तुरनों हट गए क्यों ये बह गए आप अपने गोलकां च दब गए सुनना बंद हो गया देखना बंद हो गया हेड़े मुती ता हेड़ा कौन है जीव आत्मा जीव आत्मा ये शरीर वाला ये शरीर ता मारी उस वेले जानी चल गए ते ओ मेरे जेड़े जानी मित्र सी मेरे नाल अंग पैदा होए सी ओ अज चल गए कूद करके मैनू जवाब दे के दुर्द अवस्था विच इस प्रकार शरीर नू ता मार के रो पिया के मेरे अंग सारे शिथल पै गए हैं कुछ भी नहीं कर सकता मैं फरीदा बुरे दा भला कर फरीद साहब जी कोई बुरे दा बुरा करना चाहुंदा सी क्योंकि सतगुरु दा माता किसे प्रेमी ने लिखिया है बुरे नाल बुराई कर दे माफ करन के सियाने बुरे नाल फिर नेकी करनी है गुरु नानक जाने बुरिया नाल नेकी करनी है सतगुरु नानक देव दा बिरद है सो ये सतगुरु जी ने सब कापा नू सिखाया है शरीर की रचना पे बैठ के कहते हैं फरीदा बुरे दा भला कर फरीद जी कहते जरा बुरा करे ओ भला करया कर तेरे भाव सेवत का भला गुरसिखा ने अरदासे की समाप्ति से मंगया है गुस्सा मर ना हटाए मन दे विच गुस्से नू ना हटाना कर जरा बस्त्र हंड जे छेती पार जांदा गुस्से दे नाल जरा मन है ये भी पुराने बस्त्र वर्गा होके हंड जांदा है ये लीर लीर हो जांदा है गुस्से दे नाल मन इनू मन दे विच गुस्से नू ना हटाना कर जे गुस्सा हंड गया तो तेनू पुराना कर देगा तेरा जीवन लीर लीर हो जाएगा देही रोग ना लगे जे साडा वचन मन ले बुरे दा भला करे ते गुस्से च मन नू ना फेरे फिर तेरी देह नू कदे कोई क्रोध आदक काम आदक मोह आदक रोग नहीं चिंबड़ेगा सब कुछ पा तेरे पल्ले अंता करन लगी पल्ले च सारे गुण पै जानगे सब कुछ प्राप्त हो जाऊगा जे इना ही बचन मन लवे फरीदा पंथ पराहुणी फरीद साहब जी लौबत वजदी हुई देख के दृष्टान दिंदे हन फरीदा पंथ पराहुणी फरीद साहब जी कहंदे हन पंछियां दीयां डारां प्रवणचारी वास्ते बाग विच आके रात नू उतरदियां हन दुनिया सुहावा बाग इसे प्रकार जीव जिन्ने हैं ये पंछियां दी न्याई हैं बिधन खेड रुकी इन्हां दे खंभ हन कर्म जिहड़े हन ये प्रौणचारी दी न्याई इत्थे आए हन दुनिया सुहावा बाग ये जिहड़ी दुनिया ये बाग शोभनीक है तेरे विच फल फुल आदिक पदार्थ तेरे चंगे समझ के परत गया है नौबत बजी सुबह से जदो भाई सवेरे नौबत बजदी है चलण का कर साज उस वेले साध संगत जी पंछी नौबत बजने करके तैयारी कर लेंदे है उड़न दा साज कर लेंदे है इवें सुबह तो जन्म तो ला के जिदन का जमया है उदन तो धौसा वजदा जी अज फलाना मर गया है अज फलाना मर गया है ये धौसा बज गया है काल का ये नौबत बज रही है मृत्यु दी सुबह तो ला के जन्म तो ला के सवेर तो ला के चलन का कर साज भी चाहिए भी तू भी चलन का साजो समान कर ला परलोक नू चले जाना इत्थे नहीं कायम रहना है फरीदा प्रौणचारी ने रात कटनी जिस प्रकार सांझ बिहाग तक आकाश जिस वे रात बीत हो जाती है बिहाग दिन चढ़ता है उस वे पंछी आकाश वाल उड़न नू तकदे है ਕਿਵੇਂ ਪੇਪਰ ਲੋਕ ਵੱਲ ਨੂੰ ਚੱਲਣਾ ਹੈ ਤਿਆਰੀ ਕਰ ਫਰੀਦਾ ਰਾਤ ਕਥੂੜੀ ਵੰਡੀ ਹੈ ਫਰੀਦ ਸਾਹਿਬ ਜੀ ਰਾਤ ਨੂੰ ਸਵਾਏ ਰਹਿਣ ਸਵਾਈਆਂ ਜਿਵੇਂ ਸੰਗਤਾਂ ਕਰਦੀਆਂ ਜਿਸ ਵਕਤ ਭਾਈ ਸੈਣ ਜੀ ਭਗਤ ਬੰਦਗੀ ਕਰਦੇ ਸੀ ਉਸ ਵੇਲੇ ਵੀ ਸੰਤਾਂ ਨੇ ਆ ਕੇ
संतां ने आए संत पड़ाने हो कीर्तन हुआ रहन सवाई सारी रात कीर्तन होया सी छड़नो सब छके संत या राज द्वार में सेव कमाई उस सैन रूप हर होए के आया राने नू दी जाई। इस प्रकार साहब संगत जी ए रात नू कीर्तन भजन हुंदा सी साधुआं दे फकीरां विच ते उस संगत कई आदमी उंगल लग जांदे सी ते कई आदमी पासे तुरे फिरदे सी मेके नहीं सी देंदे फरीद साहब जी कहते हैं कसूरी की बन तो उन्होंने भाव ना छांदा नहीं मिलता उन्होंने हिस्सा नहीं मिल सकता है जिन्ना लैण नींदरावले जिन्हां दे नेत्र साहब संघ जी नींदरावले नींद वाले हन छांदा नहीं मिलता। इसे प्रकार रात कौन है अवस्था जेडी उम्र है मनुख है जन्म दी ए साध संगत रूपी साध संगत राज महल है ਇਹਦੇ ਵਿੱਚ ਕਸਤੂਰੀ ਪਰਮੇਸ਼ਰ ਦੀ ਭਗਤੀ ਦੀ ਵੰਡ ਹੁੰਦੀ ਹੈ ਮਿਲ ਕੇ ਜਿਹੜਾ ਸ਼ਬਦ ਕੀਰਤਨ ਕਰਨਾ ਹੈ ਕਥਾ ਕੀਰਤਨ ਕਰਨਾ ਹੈ ਕਸਤੂਰੀ ਦੀ ਵੰਡ ਹੈ ਸਾਧ ਸੰਗਤ ਜੀ ਜਿਵੇਂ ਹੁਣ ਆਪ ਕੀਰਤਨ ਸੁਣ ਚੁੱਕੇ ਹੋ ਇਹ ਕਥਾ ਦਾ ਰਸ ਲੈ ਰਹੇ ਹੋ ਇਹ ਕਸਤੂਰੀ ਦੀ ਵੰਡ ਵੰਡੀ ਦੀ ਹੈ ਪਰਮੇਸ਼ਰ ਦੀ ਭਗਤੀ ਦੀ ਮਹਿਕ ਹੈ ਜਿਹਨਾਂ ਦੇ ਅੰਦਰ ਆ ਜਾਵੇ ਸੁੱਤਿਆ ਮਿਲੈ ਨਾ ਭਾਵ ਉਠਦੇ ਉਹਨਾਂ ਨੂੰ ਤਾਂ ਹਿੱਸਾ ਮਿਲ ਸਕਦਾ ਸੁਤਿਆਂ ਨੂੰ ਨਹੀਂ ਮਿਲ ਸਕਦਾ ਹੈ ਕਿੰਨਾ ਲੈਣ ਨੀਂਦਰਾਵਲੇ ਜਿਨ੍ਹਾਂ ਦੇ ਨੇਤ ਨੀਂਦ ਵਾਲੇ ਹਨ ਕਿੰਨਾ ਮਿਲਣ ਕੋ ਉਹਨਾਂ ਦਾ ਵੀ ਮਿਲਣਾ ਬੜਾ ਕਠਿਨ ਹੈ ਉਹ ਸੁੱਤੇ ਹੀ ਉਂਘਦੇ ਰਹਿੰਦੇ ਆ ਬੈਠੇ ਹੀ ਇਸੇ ਪ੍ਰਕਾਰ ਹਾਂ ਕਿਹੜਾ ਪ੍ਰਸ਼ਾਦ ਦਾ ਛਾਂਦਾ ਤਾਂ ਉਹਨਾਂ ਨੂੰ ਮਿਲ ਹੀ ਜਾਂਦਾ ਜਗਾ ਕੇ ਪ੍ਰਕਾਰ ਫਰੀਦਾ ਰਾਤ ਕਸੂਰੀ ਵੰਡੀ ਹੈ ਕਹਿੰਦੇ ਮਨੁੱਖਾ ਜਨਮ ਰੂਪੀ ਰਾਤ ਵਿੱਚ ਕਸੂਰੀ ਦੀ ਵੰਡ ਪਰਮੇਸ਼ਰ ਦੀ ਭਗਤੀ ਹੁੰਦੀ ਹੈ ਸੁੱਤੇ ਪਏ ਉਹਨਾਂ ਨੂੰ ਇਹ ਭਾਵ ਪ੍ਰਕਾਸ਼ ਜਿਹੜਾ ਗਿਆਨ ਦਾ ਹੋਣਾ ਇਹ ਛਾਂਦਾ ਨਹੀਂ ਮਿਲਦਾ ਹੈ ਲੈਣ ਨੀਂਦਰਾਵਲੇ ਜਿਨ੍ਹਾਂ ਨੇ ਨੇਤਰ ਨੀਂਦ ਵੱਲੋਂ ਵੱਲ ਲਏ ਆ ਰੋਕ ਲਏ ਹੈ ਅਵਿਦਿਆ ਦੀ ਨੀਂਦ ਵੱਲੋਂ ਮਨਬੁੱਧ ਰੂਪੀ ਨੇਤਰ ਜਿਨ੍ਹਾਂ ਦੇ ਜਾਗ ਪਏ ਹਨ ਉਹਨਾਂ ਨੂੰ ਤਾਂ ਕੁਆ ਕੇ ਸੱਦ ਕੇ ਦਿੱਤੀ ਜਾਂਦੀ ਦਾਤ ਵੀ ਆਓ ਤੁਹਾਨੂੰ ਇਹ ਦਾਤ ਦੇਈਏ ਉਹਨਾਂ ਨੂੰ ਕਠਿਨ ਨਹੀਂ ਮਿਲਣਾ ਹੁੰਦਾ ਕਠਿਨ ਉਹਨਾਂ ਨੂੰ ਜਿਨ੍ਹਾਂ ਦੇ ਨੀਂਦ ਵਾਲੇ ਨੇਤਰ ਹੈ ਅਵਿਦਿਆ ਰੂਪੀ ਨੀਂਦ ਪਈ ਹੈ ਉਹਨਾਂ ਨੂੰ ਕੁਆ ਕੇ ਬੁਲਾ ਕੇ ਬਖਸ਼ਿਸ਼ ਕੀਤੀ ਜਾਂਦੀ ਹੈ ਆਓ ਇਸ ਛਾਂਦੇ ਦੇ ਤੁਸੀਂ ਮਾਲਕੋਂ ਲਓ ਫਰੀਦਾ ਮੈਂ ਜਾਣਿਆ ਦੁੱਖ ਮੁੱਝ ਫਰੀਦ ਸਾਹਿਬ ਜੀ ਤਪੱਸਿਆ ਕਰਕੇ ਚਿੱਤ ਬੜਾ ਦੁਖੀ ਹੋਇਆ ਹੈ ਮਹਾਰਾਜ ਦੀ ਨਾਮ ਪ੍ਰਾਪਤੀ ਦੇ ਵਿਛੋੜੇ ਚ ਉਸ ਵੇਲੇ ਫਰੀਦ ਸਾਹਿਬ ਜੀ ਕਹਿੰਦੇ ਹਨ ਫਰੀਦਾ ਮੈਂ ਜਾਣਿਆ ਦੁੱਖ ਫਰੀਦ ਜੀ ਕਹਿੰਦੇ ਮੈਂ ਜਾਣਿਆ ਮੈਨੂੰ ਵਿਛੋੜੇ ਦਾ ਦੁੱਖ ਹੈ ਬੜਾ ਭਾਰੀ ਦੁੱਖ ਸਵਾਇਆ ਜਗ ਇਹ ਤਾਂ ਭਾਈ ਸਾਰਾ ਜਗ ਹੀ ਦੁਖੀ ਹੋ ਰਿਹਾ ਹੈ ਕਿਸੇ ਨੂੰ ਕੋਈ ਦੁੱਖ ਹੈ ਕਿਸੇ ਨੂੰ ਕੋਈ ਦੁੱਖ ਹੈ ਦੁਖੀਆਂ ਪੰਡਾਂ ਖੁਲਤੀਆਂ ਸੁੱਖ ਨਾ ਨਿਕਲਿਓ ਕੋਏ ਬੜੇ ਬੜੇ ਅਮੀਰ ਆਦਮੀ ਜਿਹੜੇ ਹੈ ਉਹ ਵੀ ਸਾਧ ਸੰਗਤ ਜੀ ਅੰਤਰ ਚਿੰਤਾ ਨੈਣੀ ਸੁਖੀ ਮੂਲ ਨਾ ਉਤਰੇ ਭੁੱਖ ਅੰਦਰੋਂ ਚਿੰਤਾ ਦੇ ਘੁੰਮ ਦੀ ਜਿਵੇਂ ਲੱਕੜੀ ਖਾਧੀ ਹੁੰਦੀ ਹੈ ਤੇ ਉੱਤੋਂ ਸਾਧ ਸੰਗਤ ਜੀ ਅੱਖਾਂ ਨਾਲ ਸੁਖੀ ਅਮੀਰ ਦਿਸਦੇ ਹੈ ਗੁਦੇਲੀਆਂ ਤੇ ਬੈਠੇ ਦਿਸਦੇ ਹੈ ਤਕੀਆਂ ਦੇ ਨਾਲ ਟੇਕ ਲਾਈ ਬੈਠੇ ਦਿਸਦੇ ਹੈ ਪਰ ਅੰਦਰੋਂ ਪਦਾਰਥਾਂ ਦੀ ਭੁੱਖ ਨੀ ਉਕਾਈ ਬੁਝਦੀ ਇਸ ਕਰਕੇ ਚੜ੍ਹ ਕੇ ਦੇਖੇ ਵਿਰਾਗ ਰੂਪੀ ਟਿੱਲੇ ਤੇ ਚੜ੍ਹ ਕੇ ਇਹ ਵੇਖਣਾ ਕੀਤਾ ਹੈ ਪ੍ਰੇਮ ਰੂਪੀ ਟਿੱਲੇ ਤੇ ਚੜ੍ਹ ਕੇ ਦੇਖਿਆ ਉੱਚੇ ਥਾਂ ਘਰ ਘਰ ਵਿੱਚ ਇਹੋ ਹੀ ਇਹ ਜਿਹੜੀ ਦੁੱਖ ਦੀ ਅੱਗ ਲੱਗੀ ਹੋਈ ਹੈ ਕਾਲ ਦੀ ਅੱਗ ਲੱਗੀ ਹੈ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ ਪਦਾਰਥ ਈਰਖਾ ਦੀ ਅੱਗ ਲੱਗੀ ਹੋਈ ਹੈ ਸੁਖੀ ਨਹੀਂ ਦਿਸਦਾ ਕੋਈ ਮਹੱਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਨੂੰ ਸਿੱਖਾਂ ਨੇ ਪੁੱਛਿਆ ਮਹਾਰਾਜ ਘਰ ਘਰ ਚ ਆਗਾ ਕਿ ਸ਼ਾਂਤ ਵੀ ਹੈ ਕਿਸੇ ਚ ਮਹਾਰਾਜ ਕਹਿੰਦੇ ਅਸੀਂ ਫਰੀਦ ਜੀ ਨੂੰ ਸਿਰੋਂ ਪਾਵ ਦਿੰਦੇ ਹਾਂ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਹਨ ਮਹੱਲਾ ਪੰਜਵਾਂ ਫਰੀਦਾ ਭੂਮ ਰੰਗਾਵਲੀ ਕਹਿੰਦੇ ਹਨ ਸਤਿਗੁਰੂ ਇਹ ਫਰੀਦ ਚੇਤੇ ਕਰ ਭਾਈ ਸਾਰਿਆਂ ਚ ਨੀ ਰੰਗ ਫਰੀਦਾ ਭੂਮ ਰੰਗਾਵਲੀ ਇਹ ਫਰੀਦਾ ਜਿਹੜੀ ਧਰਤੀ ਹੈ ਇਹ ਤਾਂ ਰੰਗ ਵਾਲੀ ਆਨੰਦ ਵਾਲੀ ਹੈ ਜਹਿਰੀਲਾ ਬਾਗ ਵੀ ਹੈ ਧਰਤੀ ਰੰਗਾਵਲੀ ਸਾਧ ਸੰਗਤ ਰੂਪੀ ਧਰਤੀ ਜਿਹੜੀ ਰੰਗਾਵਲੀ ਆਨੰਦ ਦੇਣ ਵਾਲੀ ਹੈ ਵਿੱਚ ਜ਼ਹਿਰ ਵਾਲਾ ਬਾਗ ਕੀ ਕੁਸੰਗਤ ਜਿਹੜੀ ਹੈ ਜਿਹੜੇ ਭੈੜੇ ਕੰਮ ਕਰਨ ਵਾਲੇ ਲੋਕ ਹੈ ਇਹ ਜ਼ਹਿਰ ਜ਼ਹਿਰੀਲਾ
ਜਿਉ ਵਾਲਾ ਕੰਡਿਆਂ ਵਾਲਾ ਬਾਗ ਹੈ ਜੋ ਜਲ ਪੀਰ ਨਿਵਾਜਿਆ ਜਿਹੜੇ ਪੀਰ ਨੇ ਨਿਵਾਜੇ ਪਾਲੇ ਹਨ ਵਡਿਆਏ ਹਨ ਗੁਰੂ ਨੇ ਅੰਚ ਨਾ ਲਾ ਉਹਨਾਂ ਨੂੰ ਜ਼ਹਿਰੀਲੇ ਬਾਗਾਂ ਵਿੱਚੋਂ ਸੂਰਾਂ ਦਾ ਸੇਕ ਨਹੀਂ ਲੱਗਦਾ ਜ਼ਹਿਰੀਲੀਆਂ ਸੂਰਾਂ ਦੇ ਨਾਲ ਉਹ ਸੜਦੇ ਨਹੀਂ ਹਨ ਉਹਨਾਂ ਵਿੱਚ ਉਹ ਜ਼ਹਿਰ ਦੇ ਨਾਲ ਸਾਧ ਸੰਗਤ ਜੀ ਜ਼ਹਿਰ ਰੂਪੀ ਅੱਗ ਨਾਲ ਬਲਦੇ ਨਹੀਂ ਹਨ ਇਸੇ ਪ੍ਰਕਾਰ ਫਰੀਦਾ ਭੂਮ ਰੰਗਾ ਇਹ ਫਰੀਦਾ ਭੂਮ ਬੁੱਧੀ ਜਿਹੜੀ ਹੈ ਇਹ ਬੜੀ ਰੰਗਾਵਲੀ ਆਨੰਦਦਾਇਕ ਹੈ ਮੱਝ ਵਸੂਲਾ ਬਾਗ ਇਸ ਬੁੱਧੀ ਦੇ ਅੰਦਰ ਜਿਹੜੇ ਆਖਰੀ ਸੰਪਦ ਹੈ ਇਹ ਜ਼ਹਿਰੀਲਾ ਬਾਗ ਵੀ ਹੈ ਵਿਸ਼ੇਸ਼ ਕਰਕੇ ਸੂਲਾ ਈਰ ਖਾਦ ਪੈਦਾ ਕਰਨ ਵਾਲਾ ਬਗੀਚਾ ਵੀ ਲੱਗਾ ਹੋਇਆ ਹੈ ਜੋ ਜਨ ਪੀਰ ਨਿਵਾਜ ਜਿਹੜੇ ਜਨ ਭਗਤ ਪੀਰ ਗੁਰਾਂ ਨੇ ਨਿਵਾਜਿਆ ਪਾਲਣਾ ਕੀਤੀ ਹੈ ਜਿਨ੍ਹਾਂ ਦੀ ਰੱਖਿਆ ਕੀਤੀ ਹੈ ਉਹਨਾਂ ਨੂੰ ਈਰਖਾ ਦਾ ਅਤੇ ਕਾਮ ਕ੍ਰੋਧ ਆਦਿਕਾਂ ਦੀ ਅੱਗ ਦਾ ਸੇਕ ਨਹੀਂ ਲੱਗਦਾ ਉਹ ਬਚ ਜਾਂਦੇ ਹਨ ਇਹ ਉਹ ਸਾਰੇ ਨਹੀਂ ਸੜਦੇ ਬਚ ਵੀ ਜਾਂਦੇ ਹਨ ਇਹ ਉੱਤਰ ਦਿੱਤਾ ਗੁਰੂ ਮਹਾਰਾਜ ਨੇ ਮਹੱਲਾ ਪੰਜਵਾਂ ਫਰੀਦਾ ਉਮਰ ਸੁਹਾਵੜੀ ਫਰੀਦ ਸਾਹਿਬ ਜੀ ਕਹਿੰਦੇ ਦੁਰਲੱਭ ਚੀਜ਼ਾਂ ਹਨ ਸੁਣੋ ਭਾਈ ਇਹ ਚੀਜ਼ਾਂ ਫਰੀਦਾ ਉਮਰ ਸੁਹਾਵੜੀ ਜਿਹਦੀ ਉਮਰ ਵੀ ਬੜੀ ਸੋਹਣੀ ਚੜ੍ਹਦੀ ਜਵਾਨੀ ਹੋਵੇ ਸੰਗ ਸਵਲੜੀ ਦੇ ਵੀ ਕਾਲੀ ਇਹੀ ਲੁੱਕ ਵਰਗੀ ਜੀ ਨੂੰ ਵੇਖ ਕੇ ਲੋਕ ਸ਼ੰਕਾ ਕਰਦੇ ਰਹਿਣ ਸਵਲੜੀ ਸੋਨੇ ਰੰਗੀ ਦੇ ਵੀ ਨਾਲ ਹੋਵੇ ਬਿਰਲੇ ਕੇਈ ਪਾਈ ਉਹ ਪਰ ਫਿਰ ਬਿਰਲੇ ਕੋਈ ਕੋਈ ਲੱਭਦੇ ਹਨ ਜਿੰਨਾ ਪਿਆਰੇ ਨੇ ਜਿੰਨਾ ਦਾ ਪਿਆਰੇ ਵਾਹਿਗੁਰੂ ਨਾਲ ਸਰੀਰ ਵੀ ਸੋਹਣੇ ਰੰਗ ਵਾਲਾ ਹੋਵੇ ਚੜ੍ਹਦੀ ਜਵਾਨੀ ਵੀ ਹੋਵੇ ਫਿਰ ਵਾਹਿਗੁਰੂ ਦੇ ਪ੍ਰੇਮੀ ਹੋਣ ਕੋਈ ਕੋਈ ਬਿਰਲੇ ਹੈ ਨਹੀਂ ਤਾਂ ਸੁੰਦਰ ਰੂਪ ਵਾਲੇ ਜਿਹੜੇ ਹਨ ਉਹ ਵਿਸ਼ਿਆਂ ਚ ਫਸੇ ਵੇਖੀ ਗਏ ਹਨ ਇਸ ਪ੍ਰਕਾਰ ਵਿਕਾਰਾਂ ਦਾ ਤਿਆਗ ਕਰਨ ਵਾਲਾ ਕੋਈ ਕੋਈ ਹੈ ਕੰਦੀ ਵਹਿਣ ਲਾਹਾ ਫਰੀਦਾ ਉਮਰ ਸੁਹਾਵੜੀ ਫਰੀਦ ਸਾਹਿਬ ਜੀ ਕਹਿੰਦੇ ਮਨੁੱਖਾ ਜਨਮ ਦੀ ਇਹ ਉਮਰ ਜਿਹੜੀ ਬੜੀ ਸੋਭਨੀਕ ਹੈ ਸੰਗ ਸਵਲੜੀ ਦੇ ਇਹ ਵੀ ਪੁੰਨਾ ਦਾ ਫਲ ਹੈ ਜਿਹੜੀ ਸੋਹਣੇ ਰੰਗ ਵਾਲੀ ਦੇਹ ਹੋਣੀ ਹੈ ਦੇਖ ਕੇ ਸਾਰਿਆਂ ਨੂੰ ਮੋਹਿਤ ਹੋ ਜਾਣਾ ਦੇਹ ਦੇ ਤਾਈ ਬਿਰਲੇ ਕੇਈ ਪਾਈ ਉਹਨਾਂ ਚੋਂ ਕੋਈ ਕੋਈ ਬਿਰਲੇ ਹੈ ਜਿਹੜਾ ਮੋਹ ਮਮਤਾ ਛੱਡ ਕੇ ਪ੍ਰਾਪਤ ਕੀਤੇ ਜਾਂਦੇ ਹਨ ਪਿਆਰੇ ਨੇ ਜਿਹਨਾਂ ਦਾ ਵਾਹਿਗੁਰੂ ਪਿਆਰੇ ਨਾਲ ਨੇ ਰੋਗੀ ਭੋਗੀ ਸੋਗੀ ਕਦੇ ਜੋਗੀ ਨਹੀਂ ਬਣਦੇ ਜਿਹੜੇ ਕਿਸੇ ਪਦਾਰਥ ਦੇ ਥੋੜਦੇ ਮਾਰੇ ਉਹਨਾਂ ਨੇ ਕੀ ਭਜਨ ਕਰਨਾ ਸਾਰੇ ਪਦਾਰਥ ਕੋਲੇ ਵੀ ਹੋਣ ਤੇ ਫਿਰ ਵਾਹਿਗੁਰੂ ਦਾ ਪ੍ਰੇਮ ਹੋਵੇ ਉਹ ਕੋਈ ਕੋਈ ਬਿਰਲੇ ਹਨ ਕੰਦੀ ਵਹਿਣ ਨਾ ਢਾ ਸਾਧ ਸੰਗਤ ਜੀ ਇਹ ਜਿਹੜਾ ਦਰਿਆ ਹੈ ਸਤਲੁਜ ਇਹ ਵਗਦਾ ਵਗਦਾ ਲੁਧਿਆਣੇ ਦੀ ਬਾਤ ਦੱਸਦੇ ਆ ਕਈ ਤਾਂ ਕਿ ਲੁਧਿਆਣੇ ਫਰੀਦ ਸਾਹਿਬ ਜੀ ਆਏ ਸਨ ਇਹ ਜਿਹੜਾ ਬੁੱਢਾ ਦਰਿਆ ਹੈ ਇਹ ਢਾਹ ਲਾ ਕੇ ਢਾਹੀ ਜਾਵੇ ਕਈਆਂ ਦਾ ਖਿਆਲ ਹੈ ਪਾਕ ਪਟਨ ਤੋਂ ਪਰੇ ਜਿੱਥੇ ਇਹ ਨਹਿਰ ਬਣ ਕੇ ਅੱਗੇ ਜਾ ਰਿਹਾ ਦਰਿਆ ਉੱਥੇ ਫਰੀਦ ਸਾਹਿਬ ਜੀ ਗਏ ਸਨ ਉਹ ਦਰਿਆ ਪਿੰਡ ਨੂੰ ਢਾਹੀ ਜਾਂਦਾ ਸੀ ਢਾਹੀ ਜਾਂਦਾ ਵੇਖ ਕੇ ਕਹਿੰਦੇ ਹੇ ਫਕੀਰ ਇਹ ਤੂੰ ਦੁਆ ਕਰ ਦਰਿਆ ਜਿਹੜਾ ਸਾਡੇ ਪਿੰਡ ਨੂੰ ਢਾਹੀ ਜਾਂਦਾ ਇਹਨੂੰ ਬਚਾ ਤੇ ਕਹੋ ਫਰੀਦ ਸਾਹਿਬ ਨੂੰ ਕਿਨਾਰੇ ਤੇ ਲੈ ਗਏ ਕਿਨਾਰੇ ਤੇ ਲਿਆ ਕੇ ਫਰੀਦ ਸਾਹਿਬ ਨੂੰ ਕਹਿਣ ਲੱਗੇ ਦੁਆ ਕਰੋ ਜੀ ਫਰੀਦ ਨੂੰ ਦੁਆ ਕੀਤੀ ਸੀ ਫੇਰ ਦਰਿਆ ਇਸ ਤਰ੍ਹਾਂ ਕਰ ਕੰਦੀ ਵਹਿਣ ਨਾ ਢਾਹਣ ਦਰਿਆ ਕਿਨਾਰਿਆਂ ਨੂੰ ਨਾ ਢਾਹ ਕੀ ਲੇਖਾ ਦੇਵ ਕਰ ਲੈ ਤੈਨੂੰ ਵੀ ਜੀਆਂ ਜੰਤਨ ਰੋੜੇਗਾ ਮਾਰੇਗਾ ਮਾਲ ਨੂੰ ਧਨ ਨੂੰ ਨਾਸ ਕਰੇਗਾ ਤੈਨੂੰ ਵੀ ਅਹਿਸਾਸ ਦਰਗਾਹ ਚ ਦੇਣਾ ਹੀ ਪਵੇਗਾ ਇਹ ਵਰਨ ਦੇਵਤਾ ਸਮਝ ਲੈ ਜਿੱਧਰ ਦਰਿਆ ਸਗੋਂ ਬਾਹਲਾ ਚੜ ਗਿਆ ਕਾਂਗ ਚੜ ਕੇ ਆ ਗਈ ਪਿੰਡ ਨੂੰ ਢਾਹਣ ਲੱਗ ਗਿਆ ਫਰੀਦ ਸਾਹਿਬ ਕਹਿੰਦੇ ਕਹੀ ਮੈਨੂੰ ਵੀ ਦੇ ਜਦੋਂ ਕਹੀ ਦਿੱਤੀ ਫਰੀਦ ਨੇ ਫਰੀਦ ਵੀ ਉਦੋਂ ਕੰਨੀਆਂ ਢਾਉਣ ਲੱਗ ਗਿਆ ਕਹਿੰਦੇ ਕੀ ਕਰਨਾ ਕਹਿੰਦੇ ਵੀ ਜਿੱਧਰ ਰੱਬ ਰਜਾ ਹੈ ਜਿੱਧਰ ਪਰਮੇਸ਼ਰ ਦੀ ਰਜਾ ਹੈ ਜਿੱਧਰ ਰੱਬ ਰਜਾ ਜਿੱਧਰ ਪਰਮੇਸ਼ਰ ਦੀ ਆਗਿਆ ਹੈ ਦਰਿਆ ਉਧਰ ਨੂੰ ਗਮਨ ਕਰਦਾ ਜਦੋਂ ਉਹ ਕੀਤਾ ਫਰੀਦ ਨੇ ਝੱਟ ਦਰਿਆ ਪਿੱਛੇ ਹਟ ਗਿਆ ਫੇਰ ਢਾਉਣੋਂ ਹਟ ਗਿਆ ਉਦੋਂ ਬਾਅਦ ਨਹੀਂ ਢਾਹਿਆ ਇਸ ਪ੍ਰਕਾਰ ਫਰੀਦ ਸਾਹਿਬ ਨੇ ਵਾਹਿਗੁਰੂ ਦੀ ਰਜਾ ਮੰਨੀ ਸੀ ਇਸੇ ਪ੍ਰਕਾਰ ਕਹਿੰਦੇ ਹਨ ਕੰਦੀ ਵਹਿਣ ਨਾ ਢਾਹ ਇਹ ਜੀਵ ਰੂਪੀ ਵਹਿਣ ਦਰਿਆ ਪਰਾਇਆ ਹੱਕ ਜਿਹੜਾ ਤੱਕਣਾ ਇਹ ਕਿਨਾਰੇ ਨਾ ਢਾਹ ਹੱਕ ਪਰਾਇਆ ਨਾਨਕਾ ਉਹ ਸੂਰ ਸਗਾਏ ਹੈ ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ ਪਰਾਇਆ ਹੱਕ ਰੂਪੀ ਕਿਨਾਰੇ ਨਾ ਢਾਹ ਕਿਸੇ ਦੇ ਤੈਨੂੰ ਵੀ ਇਹ ਜੀਵ ਸਾਬ ਦੇਣਾ ਪਊ ਦਰਿਆ ਦੀ ਨਹੀਂ ਤੂੰ ਅਮੋੜ ਹੋ ਕੇ ਵਗਦਾ ਹੈ ਜਿੱਧਰ ਰੱਬ ਰਜਾ ਜਿੱਧਰ ਵਾਹਿਗੁਰੂ ਦੀ ਆਗਿਆ ਹੈ ਵਹਿਣ ਤੇ ਦਾਊ ਉਸ ਪਾਸੇ ਜੀਵ ਰੂਪੀ ਵਹਿਣ ਦਰਿਆ ਉਹਦੇ ਨੂੰ ਗਮਨ ਕਰਨਾ ਚਾਹੀਦਾ ਵਾਹਿਗੁਰੂ ਦੇ ਭਾਣੇ ਤੈਨੂੰ ਚੱਲਣਾ ਚਾਹੀਦਾ ਹੈ।
ਫਰੀਦਾ ਦੁੱਖਾ ਸੇਤੀ ਦੇਹ ਗਿਆ। ਫਰੀਦ ਸਾਹਿਬ ਜੀ ਕਹਿੰਦੇ ਵਿਛੋੜੇ ਚ ਜਿਹੜਾ ਦਿਨ ਆ ਸਾਡਾ ਉਹ ਦੁੱਖਾਂ ਦੇ ਸਾਥ ਸਾਰਾ ਗੁਜ਼ਰ ਗਿਆ। ਚੂਲਾ ਸੇਤੀ ਰਾਤ, ਵਿਛੋੜੇ ਵਾਲਿਆਂ ਦੀ ਰਾਤ ਬਹੁਤ ਚਿਰ ਮਗਰੋਂ ਬੀਤਦੀ ਹੈ। ਕਹਿੰਦੇ ਦੁੱਖਾਂ ਦੇ ਸੂਲਾਂ ਸੇਤ, ਜਿਵੇਂ ਸੂਲੀ ਤੇ ਟੰਗਿਆ ਹੁੰਦਾ ਆਦਮੀ, ਜਿਵੇਂ ਸੂਲਾਂ ਦਾ ਵਿਛਾਉਣਾ ਹੁੰਦਾ, ਇਸ ਪ੍ਰਕਾਰ ਦੁੱਖ ਦਾ ਇੱਕ ਸਾਡੀ ਰਾਤ ਵਿਛੋੜੇ ਦੀ ਗੁਜ਼ਰ ਰਹੀ ਹੈ। ਘੜੀ ਘੜੀ ਸੂਲਾਂ ਦੀਆਂ ਚੁਭ ਰਹੀਆਂ ਹਨ। ਖੜਾ ਪੁਕਾਰੇ ਪਾਤਣੀ, ਕਹਿੰਦੇ ਆ ਪਾਤਣੀ ਜਿਹੜਾ ਮਲਾਹ ਹੈ ਉਹ ਖੜਾ ਹੋਇਆ ਪੁਕਾਰਦਾ ਹੈ। ਬੇੜਾ ਕੱਪਰ ਵਾਰ, ਇਹ ਬੰਦੇ ਉਹ ਛੇਤੀ ਪਾਰ ਆ ਜਾਓ, ਲੰਘ ਜਾਈਏ, ਜਿਹੜਾ ਬੇੜਾ ਤੁਹਾਡਾ ਕੱਪਰ ਲਹਿਰਾਂ ਦੇ ਇਹ ਵਿੱਚ ਪੈ ਕੇ ਪਾਤ ਨਾਸ ਨਾ ਹੋ ਜੇ, ਪਤਨ ਨਾ ਹੋ ਜੇ, ਬੇੜੇ ਦਾ ਨਾਸ ਨਾ ਹੋ ਜਾਵੇ, ਪਤਨ ਤੇ ਛੇਤੀ ਪਹੁੰਚ ਜਾਓ। ਇਸੇ ਪ੍ਰਕਾਰ ਫਰੀਦਾ ਦੁੱਖਾ ਸੇਤੀ ਦੇਹ ਗਿਆ, ਜਿਹੜਾ ਦਿਨ ਹੋਇਆ ਨਾ ਜਵਾਨੀ ਦੀ ਅਵਸਥਾ, ਇਹ ਦੁੱਖਾਂ ਦੇ ਨਾਲ ਵਿਸ਼ਿਆਂ ਦੇ ਪਿੱਛੇ ਯਤਨ ਕਰਦਾ ਰਿਹਾ, ਦੁੱਖ ਭੋਗਦਾ ਰਿਹਾ, ਦਿਨ ਤਾਂ ਜਵਾਨੀ ਅਵਸਥਾ ਤੇਰੀ ਗੁਜ਼ਰ ਚੁੱਕੀ ਹੈ। ਅਵਸਥਾ ਰੂਪੀ ਰਾਤ ਹੋਏ ਸਵੰਨੀਆਂ ਵੀ ਤੇਥੋਂ ਕਿਨਾਰੇ ਹੋ ਜਾਣਾ, ਇਹ ਸੂਲਾਂ ਦੁੱਖਾਂ ਦੇ ਨਾਲ ਤੇਰੀ ਬਿਰਧ ਅਵਸਥਾ ਦੀ ਰਾਤ ਗੁਜ਼ਰੇਗੀ। ਖੜਾ ਪੁਕਾਰੇ ਪਾਤਣੀ, ਸਤਿਗੁਰੂ ਸਾਹਿਬ ਜੀ ਪਾਤਣੀ ਮਲਾਹ ਹਨਗੇ, ਵਿਰਾਗ ਰੂਪੀ ਪੱਤਨ ਤੇ ਖੜੇ ਹੋਏ ਇਹ ਪੁਕਾਰ ਦੇ ਆਵਾਜ਼ ਦਿੰਦੇ ਹਨ। ਬੇੜਾ ਕੱਪਰ ਵਾਰ, ਤੁਹਾਡਾ ਜਿਹੜਾ ਇਹ ਦੇਹ ਰੂਪੀ ਬੇੜਾ ਹੈ ਇਹ ਕਾਮ ਕ੍ਰੋਧ ਦੀਆਂ ਪੱਤਣਾਂ ਆਪਣੇ ਲਹਿਰਾਂ ਵਿੱਚ ਪੈ ਗਿਆ ਹੈ, ਅਤੇ ਵਾਤ ਤੋਂ ਹਵਾ ਵਗਰੀ ਵਾਸ਼ਨਾ ਦੀ ਵਿੱਚ ਰੁੜ ਜਾਓਗੇ। ਕੱਪਰ ਵਾਤ ਹੈ ਨਾ, ਵਾਤ ਵਾਤ ਨਾ ਮੂੰਹ ਦਾ ਹੈ, ਇਹ ਕੱਪੜਾਂ ਦੇ ਮੂੰਹ ਚ ਆ ਰਿਹਾ ਹੈ। ਵਾਤ ਫਾਰਸੀ ਮੂੰਹ ਦਾ ਨਾਂ ਵੀ ਹੈ, ਤੇ ਵਾਤ ਨਾ ਹਵਾ ਦਾ ਵੀ ਹੈ ਪਾਉਣ ਦਾ, ਤੇ ਵਾਸ਼ਨਾ ਉੱਪੀ ਲਹਿਰ ਚੱਲ ਰਹੀ ਹੈ, ਕਾਮ ਕ੍ਰੋਧ ਰੂਪੀ ਕੱਪੜਾਂ ਦੇ ਬਾਤ ਮੂੰਹ ਚ ਤੁਹਾਡਾ ਬੇੜਾ ਬੁੱਧ ਰੂਪੀ ਜਹਾਜ਼ ਪੈ ਰਿਹਾ, ਵਜਾ ਕਰੋ ਆਪਦਾ, ਮੁਕਤ ਰੂਪੀ ਕਿਨਾਰੇ ਤੇ ਕਿਵੇਂ ਪਹੁੰਚ ਸਕੋਗੇ। ਲੰਮੀ ਲੰਮੀ ਨਦੀ ਵਹਿ, ਕਾਲ ਦੀ ਨਦੀ ਹੈ ਇਹ, ਲੰਮੀ ਲੰਮੀ ਸਾਜਣ ਤੋਂ ਲਾ ਕੇ ਵੇਖ ਲੋ ਕਿੰਨੇ ਕਿਤੇ ਹੋਏ ਬੀਤੇ, ਜਿਤੇ ਹੋਏ ਬੀਤੇ ਤੁਝੇ ਕਾਲ ਬੀਤਾ ਨਾ ਤੇ ਕਾਲ ਬੀਤੇ, ਜਿੰਨੇ ਹੋ ਬਤੀਤ ਹੋਏ ਆ ਕਿਸੇ ਨੇ ਕਾਲ ਨੂੰ ਨੀ ਜਿੱਤਿਆ, ਕਾਲ ਨੂੰ ਸਾਰੇ ਜਿੱਤ ਲਏ ਹਨ। ਇਸ ਪ੍ਰਕਾਰ ਲੰਮੀ ਲੰਮੀ ਨਦੀ ਵਹਿ, ਕਾਲ ਰੂਪੀ ਨਦੀ ਸਾਜਣ ਤੋਂ ਲਾ ਕੇ ਲੰਮੀ ਲੰਮੀ ਪੇਕੇ ਦੇ ਆਦਮੀ ਦੁਆਪਰ ਦੇ ਕਲਯੁਗ ਦਿਆਂ ਨੂੰ ਸਮਾਪਤ ਕਰ ਗਈ। ਬੜੀ ਲੰਮੀ ਇਹ ਨਦੀ ਕਾਲ ਰੂਪੀ ਵਗ ਰਹੀ ਹੈ, ਇਹ ਸੰਸਾਰ ਦੀ ਆਸਾ ਰੂਪੀ ਇਹ ਨਦੀ ਜੀ ਦੇ ਪਦਾਰਥਾਂ ਰੂਪੀ ਪਾਣੀ ਹੈ, ਇਹ ਵੀ ਲੰਮੀ ਵਗ ਰਹੀ ਹੈ। ਕੰਧੀ ਕੇਰਾ ਹੇਤ, ਇਹ ਕਾਲ ਰੂਪੀ ਨਦੀ ਦਾ ਕੰਧੀ ਕਿਨਾਰਿਆਂ ਨੂੰ ਕੇਰਨ ਵਿੱਚ ਹਿੱਤ ਹੈ, ਢਾਉਣ ਵਿੱਚ ਹਿੱਤ ਹੈ, ਕਿਨਾਰਿਆਂ ਨੂੰ ਢਾਹੀ ਜਾਂਦੀ ਹੈ। ਕਿਨਾਰੇ ਜਿਹੜੇ ਬੜੇ ਬੜੇ ਤਪਜੇ ਸੀ, ਜਿਹਨਾਂ ਨੂੰ ਵਰ ਲਏ ਸੀ, ਹਰਨਾਸ਼ਨ ਵਰ ਲਏ ਸੀ, ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਮਰਾਂ, ਤੇ ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਂ ਜ਼ਮੀਨ ਤੇ ਮਰਾਂ, ਨਾ ਮੈਂ ਆਕਾਸ਼ ਚ ਮਰਾਂ, ਉਹ ਸਾਰੇ ਵਰ ਵੀ ਪੂਰੇ ਰਹਿ ਗਏ, ਤੇ ਹਰਨਾਸ਼ ਉਸੇ ਵੇਲੇ ਨਰਸਿੰਘ ਨੇ ਮਾਰ ਦਿੱਤਾ। ਇਸ ਪ੍ਰਕਾਰ ਇਹ ਲੰਮੀ ਲੰਮੀ ਇਹੀ ਜੀ ਕਾਲ ਦੀ ਨਦੀ ਵਗ ਰਹੀ ਹੈ। ਕੰਧੀ ਕੇਰਾ ਹੇ, ਕੰਧੀ ਜਿਹੜੇ ਇਹ ਜੇ ਬਰਾਂ ਨੂੰ ਲੈਣ ਵਾਲੇ ਸੀ ਨਾ, ਕਿਨਾਰੇ ਬੜੇ ਕਰੜੇ ਬਣੇ ਹੋਏ, ਉਹਨਾਂ ਨੂੰ ਵੀ ਕੇਰਨ ਧਾਉਣ ਵਿੱਚ ਹਿੱਤ ਹੈ, ਉਹ ਵੀ ਰਾਵਣ ਸੇ ਮਹਿ ਰਾਵਣ ਸੇ ਘੱਟ ਕਾਨੋ ਸੇ ਪਲ ਬੀਜ ਪਿਛਾਰੇ, ਬਾਰਦ ਨਾਲ ਅਕੰਪਨ ਸੇ ਜੁਗ ਜੰਗ ਜਿਹੜੇ ਜਿਨਸੋਂ ਜਮ ਹਾਰੇ, ਜੁਗਾਂ ਤੱਕ ਜੰਗ ਕਰਕੇ ਜਮ ਵਰਗੇ ਹਾਰ ਗਏ, ਜੇ ਜੇ ਹੁਸੇ ਅਖਤੇ ਬਿਗਤੇ ਸੋ ਕਟੇ ਕਰ ਕਾਲ ਕਿਰਪਾਨ ਕੇ ਮਾਰੇ। ਬੇੜੇ ਨੂੰ ਕੱਪਰ ਕਿਆ ਕਰੇ, ਉਸਦੇ ਬੇੜੇ ਨੂੰ ਕੱਪਰ ਜਿਹੜੀਆਂ ਲਹਿਰਾਂ ਹੈ ਕੀ ਕਰ ਸਕਦੀਆਂ ਹਨ ਕਾਮ ਆਦਕਾਂ ਦੀਆਂ। ਇਹ ਪਾਤਣ ਰਹੇ ਸੁਚੇਤ, ਇਹ ਮਲਾਹ ਸੁਚੇਤ ਉਹਦੇ ਸਾਫ ਤਾਂ ਉਹ ਕੱਪੜਾਂ ਤੋਂ ਉੱਚਾ ਕਰਕੇ ਬੇੜੇ ਨੂੰ ਲੈ ਆਉਂਦਾ, ਕਿਨਾਰੇ ਲਾ ਦਿੰਦਾ। ਇਹਦੇ ਪਤਨੀ ਕੌਣ ਹੈ? ਗੁਰੂ ਸਾਹਿਬ। ਜੇ ਸੁਚੇਤ ਸਾਵਧਾਨ ਗੁਰੂ ਬ੍ਰਹਮ ਸਰੋਤੀ ਬ੍ਰਹਮ ਦੇਸ਼ੀ ਹੋਣ, ਫਿਰ ਕਾਮ ਕ੍ਰੋਧ ਦੀਆਂ ਲਹਿਰਾਂ ਬੁੱਧ ਰੂਪੀ ਬੇੜੇ ਨੂੰ ਕੀ ਵਿਗਾੜ ਸਕਦੀਆਂ, ਇਹਨਾਂ ਚ ਪਦਾਰਥਾਂ ਰੂਪੀ ਪਾਣੀ ਨੀ ਭਰ ਕੇ ਡੋਬ ਨੀ ਸਕਦੀਆਂ। ਗੁਰੂ ਰਾਖਾ ਹੋਵੇ ਜੇ ਕਿ, ਤੇ ਗੁਰੂ ਸਾਹਿਬ ਦੀ ਰੱਖਿਆ ਕਰਕੇ ਪਈ ਆਪਾਂ ਉਭਰ ਸਕਦੇ ਹਾਂ, ਨਹੀਂ ਕਾਮ ਕ੍ਰੋਧ ਦੇ ਡੋਬੇ ਹੋਏ ਮਾਰੇ ਬੜੇ ਬੜੇ ਲੋਕ ਮਰ ਚੁੱਕੇ ਹਨ। ਫਰੀਦਾ ਗੱਲੀ ਸੋ ਸੱਜਣ ਵੀ, ਫਰੀਦ ਸਾਹਿਬ ਜੀ ਕਹਿੰਦੇ ਨੂੰ ਸਤਿਗੁਰਾਂ ਵਰਗਾ ਗੁਰੂ ਨਾਨਕ ਜੈਸਾ ਕੌਣ ਗੁਰੂ ਹੈ ਦੁਨੀਆਂ ਦੇ ਵਿੱਚ, ਜਿਹਨੂੰ ਪੁੱਛੀਏ ਸਭ ਕੋਈ ਕਹਿੰਦਾ ਹੈ ਘਾਟ ਨਾ ਕਿਨੀ ਕਹਾਇਆ, ਸਭ ਕਹਿੰਦੇ ਹੈ ਪਾਇਆ, ਅਸੀਂ ਗੁਰੂ ਸਾਹਿਬ ਤੋਂ ਬਿਨਾਂ ਸਾਨੂੰ ਤਾਂ ਕੋਈ ਨੀ ਦਿਸਦਾ। ਕਹਿੰਦੇ ਗੱਲੀ ਸੱਜਣ ਦੀ, ਗੱਲਾਂ ਨਾਲ ਵੀ ਸੱਜਣ ਰੱਬ ਦੇ ਪਿਆਰੇ ਬਣੇ ਬੈਠੇ ਗੁਰੂ ਬਣੇ ਫਿਰਦੇ ਆ। ਇੱਕ ਢੂੰਡੇਂਦੀ ਨਾ ਜਦੋਂ ਦੀ ਖੋਜ ਕਰੀਏ ਇੱਕ ਵੀ ਨੀ ਲੱਭਦਾ, ਢੂੰਡਣੇ ਕਰਕੇ ਸਾਬਤ ਨੀ ਲੱਭਦਾ, ਇਹੋ ਜਿਹਾ ਕੌਣ ਹੈ ਜਿਨ ਮਿਲ ਮਾਰੇ ਪੰਜ ਸੂਰ ਵੀਰ, ਐਸੋ ਕੌਣ ਬਲੀ ਰੇ ਜਿਨ ਪੰਜ ਮਾਰ ਬਦਾਰ ਬਦਾਰੇ, ਸੋ ਪੂਰਾ ਏ ਕਲੀ ਰੇ, ਸਦਗੁਰੂ ਬਿਨਾਂ ਕੌਣ ਹੈ,
एक भी भाव जो तो लभदा नहीं है गलां नाल भी रब बने बैठे हन सुखा जो माली हे महाराज ने मरीज ने चूड़ा हुंदा गोहियां दा ओले च अग रखी हुंदी है ओ अग सोखदी रहिंदी धुखदी रहिंदी है ओ गोहियां दे चूड़े दी अग वांगू मेरा चित धुखदा है कारण तिन्ना मातिरी ओ मेरे प्यारे नु मिलन वाले जेड़े सतगुरु है ਉਹਨਾਂ ਦੇ ਕਾਰਨ ਵਾਸਤੇ ਕਿ ਉਹ ਮੇਰੇ ਤਿਰੁਪਤੀ ਪਰਮੇਸ਼ਰ ਨੂੰ ਮਿਲਾ ਦੇਣ ਅਸੀਂ ਉਹਨਾਂ ਦੇ ਦਰਸ਼ਨਾਂ ਵਾਸਤੇ ਉਹ ਗੋਹੇ ਜਿਵੇਂ ਗਿੱਲੇ ਧੁਖਦੇ ਹੁੰਦੇ ਆ ਚੂੜਾ ਜਿਵੇਂ ਧੁਖਦਾ ਹੁੰਦਾ ਗੋਹਿਆਂ ਦਾ ਐਂ ਸਾਡਾ ਕਿ ਧੁਖਿਆ ਕਿ ਕਦੋਂ ਸਾਨੂੰ ਉਹਨਾਂ ਦੀ ਪ੍ਰਾਪਤੀ ਹੋਵੇ ਫਰੀਦਾ ਫਰੀਦਾ ਗੱਲੀ ਸੋ ਸੱਜਣ ਦੀ ਇੱਕ ਤੂੰ ਦੇਂਦੀ ਨਾਲਾ ਸੁਖਾ ਜਿਉ ਮਾਲੀ ਕਾਰਨ ਕਿੰਨਾ ਮਾਪੀ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਵਿੱਚ ਇੱਕ ਚਿਤਕਮਾ ਆਇਆ ਇਹਨੂੰ ਵੀ ਕਿਸੇ ਸੇਵਾ ਵਿੱਚ ਲਾ ਦੀਏ ਇਸ ਕਰਕੇ ਸਾਧ ਸੰਗਤ ਜੀ ਇਹ ਉਤਸ਼ਾਹ ਨਾਲ ਗੁਰੂ ਕਲਗੀ ਘਰ ਦੇ ਚਰਨੀ ਲੱਗੇ ਫਰੀਦਾ ਇਹੋ ਤਲ ਭੌਕਣ ਸਤਿਗੁਰੂ ਜੀ ਦਾ ਆਪਣਾ ਬਿਰਦਾ ਉਹਨਾਂ ਦੇ ਚਰਨੀ ਲਾਇਆ ਆਪ ਹੀ ਸਿਰ ਤੋਂ ਨਿਭਾਉਣ ਦੇ ਸੱਚੇ ਪਾਤਸ਼ਾਹ ਸੇਵਾ ਨੂੰ ਫਰੀਦਾ ਇਹੋ ਤਲ ਭੌਕਣਾ ਕੋਈ ਸਾਧ ਸੰਗਤ ਜੀ ਆਦਮੀ ਵਿਕਾਰਾਂ ਦੀ ਸਿਫਤ ਕਰ ਰਿਹਾ ਸੀ ਜੀ ਬੜੇ ਭੋਗ ਸੁਖਦਾਇਕ ਹੁੰਦੇ ਹੈ ਬੜਾ ਆਨੰਦ ਹੁੰਦਾ ਇਹਨਾਂ ਵਿੱਚ ਬੜਾ ਇਹਨਾਂ ਦੇ ਵਿੱਚ ਹਮੇਸ਼ਾ ਲਈ ਬੜੇ ਬੜੇ ਪਾਤਸ਼ਾਹ ਵੀ ਇਹਦੇ ਵਿੱਚ ਲੱਗੇ ਰਹੇ ਹਨ ਬੜੇ ਬੜੇ ਜੋਗੀ ਪੁਰਖ ਵੀ ਪਾਰਿਆਂ ਨੂੰ ਸੋਧ ਸੋਧ ਕੇ ਖਾ ਪੀ ਕੇ ਉਸੇ ਪਾਸੇ ਲੱਗੇ ਰਹੇ ਹਨ ਇਸ ਕਰਕੇ ਭੋਗ ਜਿਹੜੇ ਬੜੇ ਸੁਖਦਾਇਕ ਹੈ ਸੁਣ ਕੇ ਫਰੀਦ ਸਾਹਿਬ ਦੀ ਚਿੱਤ ਚ ਵਿਰਾਗ ਹੈ ਭੋਗ ਦੀਆਂ ਵਿਸ਼ੇ ਦੀਆਂ ਗੱਲਾਂ ਸੁਣ ਕੇ ਦਿਲ ਚ ਪਰਾਉਂਦੇ ਨੇ ਉਹਨਾਂ ਤੇ ਅਸਰ ਨਹੀਂ ਕਰਦੇ ਭਗਤ ਜੀ ਵਿਰਾਗ ਨਾਲ ਇਸ ਪ੍ਰਕਾਰ ਬਚਨ ਉਚਾਰਦੇ ਹਨ ਫਰੀਦਾ ਇਹੋ ਤਲ ਭੌਕਣਾ ਫਰੀਦ ਸਾਹਿਬ ਜੀ ਕਹਿੰਦੇ ਨੇ ਜਿਹੜਾ ਸਰੀਰ ਹੈ ਨਾ ਆਦਮੀ ਇਹ ਭੌਂਕਣ ਵਾਲੇ ਕੁੱਤੇ ਦੀ ਨਿਆਈ ਹੈ ਭੌਂਕ ਰਿਹਾ ਬਣਾ ਨਿਤ ਨਿਤ ਦੁਖੀ ਹੈ ਕੌਣ ਨਿਤ ਨਿਤ ਵਿਸ਼ਿਆਂ ਨੂੰ ਭੋਗ ਕੇ ਕੌਣ ਜੀਨਾ ਚ ਪੈਂਦਾ ਫਿਰੇ ਭੋਗ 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 ਬੀਜ ਬੋਗਸ ਜਿਹੜਾ ਭੋਗ ਭੋਗਣੇ ਉਹਨੇ ਜਨਮਾਂ ਦੇ ਬੀਜ ਬੀਜੀ ਦੇ ਹੈ ਇਸ ਕਰਕੇ ਨਿਤ ਕੌਣ ਦੁਖੀ ਹੁੰਦਾ ਫਿਰੇ ਭੋਗਾਂ ਨੂੰ ਭੋਗ ਕੇ ਜੂਨਾ ਵਿੱਚ ਕੌਣ ਪਾਉਂਦਾ ਪੈਂਦਾ ਫਿਰੇ ਕੰਨੀ ਬੁੱਝੇ ਦੇ ਰਹਾ ਦੁਸ਼ਮਣਾਂ ਦੀਆਂ ਗੱਲਾਂ ਹਨ ਫਿਲਮਾਂ ਜਿਵੇਂ ਲੋਕ ਇਸ ਪ੍ਰਕਾਰ ਫਿਲਮਾਂ ਬਣਾ ਬਣਾ ਕੇ ਨੱਚਦੇ ਟੱਪਦੇ ਹਨ ਗੰਦੇ ਗੀਤ ਗਾਉਂਦੇ ਹਨ ਤੇ ਅਨੇਕ ਪ੍ਰਕਾਰ ਦੀਆਂ ਚੇਸ਼ਟਾ ਕਰਦੇ ਹਨ ਉਹਨਾਂ ਗੱਲਾਂ ਨੂੰ ਕਦੇ ਨਾ ਸੁਣੀਏ ਉਹਨਾਂ ਰੂਪ ਰੰਗਾਂ ਨੂੰ ਕਦੇ ਨਾ ਦੇਖੀਏ ਕੌਣ ਤੇ ਕੋ ਤਮਾਸ਼ਿਆ ਚਿਤਨ ਆਪ ਸੁਣਾਓ ਨਾਨਕ ਕੋੜੀ ਨਰਕ ਬਰਾਬਰੇ ਉੱਜ ਰਸੋਈ ਖਾਓ ਸੋ ਇਹਨਾਂ ਦੀਆਂ ਗੱਲਾਂ ਸੁਣ ਤੋਂ ਕੰਨਾਂ ਵਿੱਚ ਬੁੱਝੇ ਦੇ ਛੱਡੀਏ ਕੰਨਾਂ ਦੇ ਵਿੱਚ ਆਪਣੇ ਸਮਦਮ ਸਾਧਨਾ ਦੇ ਬੁੱਝੇ ਦੇ ਛੱਡੀਏ ਕੀਤੀ ਵਗੈ ਪੌਣ ਦੇ ਖੜਕੇ ਥੋੜੇ ਹੁੰਦੇ ਆ ਤੇ ਜਾਂ ਇਹਦੇ ਵਿੱਚੋਂ ਇਹ ਬਚਨ ਕੀਤੇ ਮੇਰੇ ਮੋਹ ਸਰਮਣੀ ਨਾ ਸੁਣਾਏ ਸਾਧਕ ਜੀਵ ਨਾਥ ਤੁਨ ਗਾਵਤ ਬੋਲ ਤੋ ਬੋਲ ਅਜਾਏ ਕਿਸੇ ਮਹਾਤਮਾ ਨੇ ਸਵਈਆ ਲਿਖਿਆ ਹੈ ਕਹਿੰਦੇ ਸੋ ਕਾਜ ਕੋ ਤਿਆਗ ਅਕਾਜ ਕਰੇ ਜਗ ਲਾਜਮ ਆਵਤ ਹੈ ਇਨਕੋ ਇਕ ਨਾਰ ਬੁਲਾਏ ਨਚਾਵਤ ਹੈ ਤਾਨਿਆ ਔਰ ਧਾਮ ਲੁਟਾਵਨ ਕੋ ਮਰਦੰਗ ਕਹੇ ਧਿਰਕ ਹੈ ਧਿਰਕ ਹੈ ਸੁਰਤਾਲ ਕਹੇ ਕਿਨਕੋ ਕਿਨਕੋ ਕਲ ਹੱਥ ਉਠਾਏ ਤੇ ਰਾਂਡ ਕਹੇ ਇਨਕੋ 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 ਸੋ ਇਹ ਜੋ ਬਚਨ ਬਲਾਸ ਹੈ ਜਿਹੜੇ ਅਰਬ ਦੀਆਂ ਖਜੂਰਾਂ ਖਵਾ ਲਿਆਈਏ ਭਗਤ ਜੀ ਨੂੰ ਕਹਿਣ ਲੱਗੇ ਅਰਬ ਦੀਆਂ ਖਜੂਰਾਂ ਛੁਆਰੇ ਬੜੇ ਮਿੱਠੇ ਹੁੰਦੇ ਆ ਤਾਂ ਫਰੀਦ ਜੀ ਕਹਿੰਦੇ ਮੈਂ ਅਰਬ ਦੀਆਂ ਖਜੂਰਾਂ ਤੋਂ ਕੀ ਲੈਣਾ ਹੈ ਮੈਨੂੰ ਤਾਂ ਰੱਬ ਦੀਆਂ ਖਜੂਰਾਂ ਮਿਲ ਗਈਆਂ ਕਹਿੰਦੇ ਰੱਬ ਦੀਆਂ ਖਜੂਰਾਂ ਕਈਆਂ ਨੀ ਹੈ ਕੱਚੀਆਂ ਤਾਂ ਨਹੀਂ ਤਾਂ ਕਹਿੰਦੇ ਹਨ ਖਰੀਦਾ ਰੱਬ ਖਜੂਰੀ ਫਰੀਦ ਸਾਹਿਬ ਜੀ ਕਹਿੰਦੇ ਰੱਬ ਦੀਆਂ ਜਿਹੜੀਆਂ ਖਜੂਰਾਂ ਇਹ ਤਾਂ ਭਾਈ ਪੱਕੀਆਂ ਹੋਈਆਂ ਜਿਨ੍ਹਾਂ ਦੀ ਪੱਕੀ ਹੋਈ ਅਵਸਥਾ ਹੈ ਜਿਹੜੇ ਬ੍ਰਹਮ ਗਿਆਨ ਚ ਪ੍ਰਪੱਕ ਹਨ ਕਦੇ ਮਨ ਵਿਕਾਰਾਂ ਜਿਨ੍ਹਾਂ ਦੇ ਗਵਲਦੇ ਨੀ ਹਨ ਰੱਬ ਦੀਆਂ ਖਜੂਰਾਂ ਸੰਤ ਪੱਕੇ ਹੋਏ ਪ੍ਰਪੱਕ ਅਵਸਥਾ ਵਾਲੇ ਹੈ ਜਿਹੜੇ ਦਿਸ਼ਾਂ ਚ ਕਦੇ ਚਿੱਤ ਨੀ ਜੋੜਦੇ ਅਤੇ ਮਾਖਿਆ ਜਦੋਂ ਕੀਰਤਨ ਕਰਦੇ ਆ ਕਥਾ ਕਰਦੇ ਆ ਤੇ ਸਾਹਿਬ ਦੀਆਂ ਨਦੀਆਂ ਉਹਨਾਂ ਦੇ ਮੂੰਹ ਚੋਂ ਵਗਦੀਆਂ ਹਨ ਅੰਮ੍ਰਿਤ ਬਾਣੀ ਉਚਨੇ ਉਵੇਂ ਚੱਲੇ ਝਰਨੇ ਇਸ ਪ੍ਰਕਾਰ ਬਾਣੀ ਉਚਨੇ ਸਾਹਿਬ ਜਣਾ ਉਵੇਂ ਚੱਲੇ ਝਰਨੇ ਅੰਮ੍ਰਿਤ ਦੇ ਝਰਨੇ ਝਰਦੇ ਹਨ ਝਰਨਾ ਝਰਦਾ ਨਿੱਜਰੋਂ ਗੁਰਮੁਖ ਬਾਣੀ ਅਗਰ ਕਢਾਵਾ ਹੈ ਕਿਉਂ ਮਾਖਿਆ ਸਾਹਿਬ ਦੀਆਂ ਨਵੀਆਂ ਨਦੀਆਂ ਵਗਦੀਆਂ ਹਨ ਉਸ ਵਕਤ ਜਦੋਂ ਕੀਰਤਨ ਕਥਾ ਕਰਦੇ ਹਨ ਇਹੋ ਜਿਹੇ ਮਹਾਰਾਜ ਦੇ ਪਿਆਰੇ ਸੰਤ ਪੱਕੀਆਂ ਰੱਬ ਦੀਆਂ ਖਜੂਰਾਂ ਮੈਂ ਅਰਬ ਦੀਆਂ ਖਜੂਰਾਂ ਚੋਂ
मारू स्थान जाके की लेना हरी साहब लिखा मैंने इतने संतान रूपी रब दिया खजूर पक्या लगे हुई हैं। सब संघ जी केवल आके भी बेनती है सिंह वास्ते के अपने जीवन के अंदर परिवार का मोह ना करे अब जो संगत माया दया कर सेवा वास्ते वो संगत भी खर्च कराया करे इस प्रकार का जीवन एदा हो बेनती इसने की मठ लई वाहन सह दिया नदिया महापुरुष भगवे जो कथा कीर्तन कर रहे हैं जो वंजा दीहड़ा जेड़ा जेड़ा दिन संगत गुजरता है जे समय च उमर हाथ पवन ओ साध संघ जी भाई नंद लाल जी ने कहा अनुवाद कर दिया मेघराज ने लिखा है उम्र ओह लिखे दे जो जाद साई गुजरे पी मुजरे इसे प्रकार कहते हैं साध संघ जीहड़ा दिन बनता गुजरता है बतीत हों उमर हाथ पवन ओ साध संघ जी उम्र हाथ पाई दे आपके कब्जे कर ली दी उम्र जेड़ा दिन संगत च गुजरता है भजन सिमन च गुजरता है सह दिया नदियां कथा कीर्तन च गुजरता है वो उम्र न कब्जे कर ली दे हाथ पा ली दे आपके बस आ जाती उम्र वो सफली हो जाती उम्र जेड़ा जेड़ा बन दिन संगत तो बिना गुजरता है वो उम्र काल हाथ पाई जाता है ओनू काल खाई जाता है जेड़ी उम्र संगत की गुजरती है वो उम्र आपके कब्जे हो जाती हाथ पै जाता है फरीदा तल सुक्का पिंजर थिया फरीद साहब जी तपस्या की हालत साहब संघ जी कसम कर रहे हैं आप जी का शरीर खूह के अंदर लटक के तपस्या करया कर दे संगल बन के साहब संघ जी लमक रहे सन एक आजादी ने सोचा जे खूह च लमकने ना मिल पवे तो मैं भी लमक जावा ओनू भरोसा सी कि खुदा मैनू जरूर दर्शन दे देगा फरीद साहब मुनियादी चीज सी संगल लत्तां च पाई लमकदा सी जहीरां दे नाल लमका के संगलां नू पा के पैर आप दे लमक रहा सी ओह आजादी जिस वक्त साहब संघ जी उतों घर ही बेर बना के सुग बना के उन्होंने लमक पिया महाराज ने सोचा भी तो छेती बिक के खूह च मर जू अंतरजामी ने सिरक न जान के छेती गल ना ला लिया मिला लिया फरीद साहब जी उस वे पछतावा करते कहते हैं खूह के लमकते हुए संगल लत्तां नू पाए हुए है फरीदा तन सुक्का पिंजर किया शरीर सुक गया है पिंजरे भी न्याई हो गया इसके अंदर पिंजरे के अंदर होर कोई चीज नहीं रही तलिया कुंड है कान मुर्दा जान करके कान छूंगा मार दे मेरी तलिया ते पैरानियां ते आके अजय सो रब ला बाहुड़े देख लो यारी नु झट मिल गया कहने मेरे ते रब अजे भी बहुत यानी मेरे भाग नहीं जागे प्राप्त नहीं होया मेनू मिलिया नहीं है देख बंदे के भाग देख लो मेरे बंदे दे कर्म ही अहे जे है कहंदे परमेश्वर नु ता नहीं दोष मुझ अवगुण सह ना ही दोष मेरे साहब तू साहब मैं किया रोस मुझे अवगुण साहब तू मेरे से गुस्सा किया नहीं मारा मेरे की अवगुण है तेरे विच दोष नहीं हैं देखो मेरे भाग ही यहे जे है हुण तई मारा मेनू मिले नहीं हैं क्यों विराग नाल कह रहे हैं जी देख बंदे के भाग बंदे के भाग ही यहे जे देखो कर्म ही ऐसे हैं कागा करंग तंडूलिया फिर साहब संघ जी कामा ने जिन्ना कर्म सी चुंझा मार मार के सारा मास पाल लिया चनोल लिया खोज लिया सगला खाया सारा मास जिन्ना सी हड्डियां रह गयी मास चूड़ चूड़ के खा लिया ये दो लैना मत छोड़ अख उत्ते आके चुंझ मारनी चाहिए उस वे विराग शरीफ जी कहंदे मेरिया इन्हां दोहां अखां नूं ना छोवो एक आवो मत छोवो ना छूंग मारो मेरी अखा देखन की मैं पति अकाल पुरख सरगुण स्वरूप इन्हों बीबिया नाल वेखना चाहना हाँ मैनू ओदे देखने की आस लगी है अखा तो साफ रहन दो मेरिया इन्हां विराग जाके कह रहे हैं तो मैनू सरगुण स्वरूप धार के जदों दीद ने दीदार साहब कश्मीर इसका मोल जो इन्हां बीबिया ना साहब के दर्शन करिए ना कोई कीमत नहीं अमोल कुछ मित्र हो जाते हैं कागा चूड़ ला पिंजरा फिर साहब संघ जी काम पिंजरे नु फेर चूंदन लग गया अखा नु छड के फिर फरीद साहब कहंदे हे काम ए मेरे पिंजरे नु ना चूंडो उधर जा तुसी मेरे पिंजरे नु मुर्दा समझ के बासा ही कर लिया है ता भी उड जाओ इथो उधर जाओ इथो उडारी मार जाओ पिंजरा मेरा सह बसै ये कां कहन क्यों नहीं पिंजरे का मांस खान दिंदा कहंदे जे मैं जीवना हां जिस पिंजरे च मेरा पातशाह अंतरजामी अकाल पुरख
मेरे हिरदे के अंदर साखी रूप होके वसदा है। मास ला पिद्दू खा, ये खाओ उस मेरे पिंजरे चो, मास ना खाओ तिस विचो, ये पिंजरा रहन दे साबत, मेरा साईं ये अंदर वसदा है, मुर्दा होवे तब शक तुसी खा जाओ। ये वेखो साध सिंह जी किन्ना वराग दे नाल भगत जी किन्नी कमाई है, ऐसी कमाई किसे हो सकती है, माड़ा जा कोई भुखा रह जावे, माड़ा जा थोड़ा चिर चेतना लगे कहते लो भी रब का मिलता नहीं, चाटी निराशा हो जाता है। भगत जी फिर निराशे नहीं होंगे, इन्नी मेहनत करके धन फरीद साहब की कमाई है। फरीदा गोर निमार हो फिर पढ़ने तेने कागा क्रांग ढोले साहब संगी काम करो लो मोहन का, इन्हें कर्ग कौन रिदा ढोलिया खोज लिया है। सगला खाया मास जेड़ा सुख गुण मेरे सारे इन्हें नाश कर दिते, मास खा गए मेरे अंदर दैवी गुण नहीं रहन दिते, काम करो रूपी कामा ने ये मेरे करगे ने शरीर नु ढंडोलिया खोज लिया है, सुख गुण रूपी सारा मास खा गए मेरा। ये दोए नैना मत छो, ये मेरे मित्र जेड़े वराग ते विवेक है, मन ते बुद्ध है, इन्हें नाश हो है नित, कामो काम करो रूपी कामो। फिर देखन की आस मन ते बुद्धि नाल ते वराग वेत रूपी नेत्रा नाल मैनू पति अकाल पुरख देखन दी आस लगी हुई है, इक मैनू दबार हो जान सके पातशाह दे। कागा चूड़ ना पिंजरा, फिर पिंजरे है काम करो काम हो, मेरा पिंजरा रिदा जरा इन चूंडो ना, बसा ता उड़ जाए, जो तुसी वासा ही कर लिया है उड जाओ, सुभ गुणा मेरे चूडो ना खाओ ना, पति अकाल पुरख बसदा है, मास ना पिद्दू खाओ, उस मेरे पिंजरे चो सुभ गुणा रूपी मास ना खाओ, सुभ गुण चुके रहन जो मेरे हिरदे च, जिस करके मैं परमेश्वर नु पा लवा। फरीदा गोर निवारी फरीदा तन सुका पिंजर किया, कहते शरीर सुक गया है, पिंजरे भी नहीं कमजोर हो गया, युद्ध नहीं कर दिया, मेहनत कर दिया, तलिया कुंड है का तलिया, साध संगत जी तलिया कौन है, मन बुद्ध रूपी तलिया हैं, इन्हों नू काम क्रोध खुंडे जांदे हैं, छूंदी जांदे हैं, तिन्हां मारदे हैं नाश करन वास्ते सुभ गुणा नू, अजय सो रब ना बाहुड़े, मेरियां तलियां जिहड़ियां बिरतियां रूप कलियां नू खोंडदे हैं, इंद्रियां रूपी कलियां नू खोंडदे हैं, कां जिहड़े काम क्रोध हैं इंद्रियां नू दमन नहीं करन दिंदे, मन बुद्ध रूपी कलियां नू खुंडे जांदे हैं, बुद्ध चो ज्ञान नाश करी जांदे हैं, अजय तू रब ना बाहुड़े, अहीं जे साधन करदे हां जे वी रब परमेश्वर मैनूं बौड़िया प्राप्त नहीं होया है, इस बंदे के पास कहिणे मेरे बंदे दे गरीब दे कर्म हनगे, सागा करंग ढोलिया काम क्रोध कामो, तुसीं मेरे जीवे नूं की करंगे नूं सारे नूं ढोल लिया पाल लिया खोज लिया है, अगला खाया मां मेरा सुभ गुणा रूपी मास सारा ही तुसीं खा गए हो। वाहिगुरु पति निर्गुण स्वरूप दे देखण दी इच्छा है, मेरे अंदर आसा लगी हुई है, कागा चूंड ना पिंजरा, क्रोध कामो मेरा पिंजरा रिले नू ना चूंडो सुभ गुणा नू, बसा ता उदर जाए, जे तुसी वासा ही कर लिया हिरदे दे अंदर तां उडारी मार जाओ, इथे ना रहो होर किसे अज्ञानी नू जाके चिंबड़ जाओ, जिस पिंजरा मेरा सौ वस है, जिस रूपी पिंजरे च मेरा सौ पति अकाल पुरख बस रहा है, मास ना पिद्दू खा, इथों ये काम करो दो सुभ गुणा रूपी मास ना खाना करो, ये मेरे अंदर गुण टिके रहन दियो, जिस करके मेरा वाहिगुरु प्राप्त हो जावे मैनू। फरीदा गोर निमाणी सड करे, फरीद साहब जी फिर वराग मई कसम करदे हन, गोर कबर है ये नमानी जिंदे ताई सद करे आवाजा मार रही है, कहिंदे नीवी जिहड़ी कबर है ते नमानी मान तो रह जिहड़ी जिंद है इहनू सद आवाज करदी है, आवाजा दे रही है, नमानी जिहड़ी गोर कबर है ओह आवाज करदी की कहिंदी है, हे जीव तू भावे किन्ने किन्ने महल उसार ले है, किन्ने तू रसोईयां खाने बना ले है, किन्ने तू दुआसवे बना ले है, चौसवे बना ले है, पर घर नहीं तेरा इन्हां चो कोई, ते अंत नूं हे न करे कबर की तै आउणा है, मेरे विच ही आ जा, घर पर मैं थे आवणा, घर पर जरूर वर जरूर जदों कदों मेरे
इस कबर रूपी थां की तय आना है। मरण हो ना डरिया, इस करके मौत तो भय ना कर, जीव दुभाव तो मर के तू वाहिगुरु के स्वरूप मिल जा, कबर च पिया हो अपने आप नु समझ लैनी लोहनी देख दया। फरीद साहब जी फिर कहने नहीं, मैं अखा दे देख दया देख दया की चल गई। कितने भाई साडी उम्र दे कई बुजुर्ग कई नौजवान ਬੇਅੰਤੀ ਇੱਥੋਂ ਕੂਚ ਕਰਕੇ ਚਲੇ ਗਏ ਹਨ। ਖਰੀਦਾ ਲੋਕਾਂ ਆਪੋ ਕਬੂਤਰ ਜਨਾਵਰ ਕੀ ਸ਼ਾਹ ਕੇ ਖਾਕ ਹੋਏ ਕੋਈ ਪੁੱਛਣ ਲਾਉਣ ਜਿਵੇਂ ਨਸੀਬ ਨਾਮੇ ਚ ਲਿਖਿਆ ਹੈ। ਖਰੀਦਾ ਲੋਕਾਂ ਆਪੋ ਫਰੀਦ ਸਾਹਿਬ ਜੀ ਕਹਿੰਦੇ ਲੋਕਾਂ ਨੂੰ ਤਾਂ ਆਪੋ ਆਪਣੀ, ਕੋਈ ਕਹਿੰਦਾ ਮੈਂ ਮੁੰਡਾ ਵਿਆਹਣਾ, ਕੋਈ ਕਹਿੰਦਾ ਮੇਰੇ ਪੁੱਤ ਨੀ ਹੋਇਆ, ਕੋਈ ਕਹਿੰਦਾ ਮੇਰੀ ਧੀ ਵਿਆਹਣ ਵਾਲੀ ਹੈ, ਕੋਈ ਕਹਿੰਦਾ ਪੋਤੇ ਦਾ ਮੂੰਹ ਵੇਖਣਾ ਹੈ, ਆਪੋ ਆਪਣੀ ਪਈ ਹੋਈ ਹੈ। ਮੈਂ ਆਪਣੀ ਪਈ, ਮੈਨੂੰ ਆਪਣੀ ਪਈ ਹੈ ਵੀ ਮੈਂ ਪਰਮੇਸ਼ਰ ਦੇ ਨਾਲ ਮਿਲਣਾ, ਮੈਂ ਵਾਹਿਗੁਰੂ ਨਾਲ ਮਿਲਣ ਵਾਸਤੇ ਇਸ ਪਾਸੇ ਲੱਗਾ ਹੋਇਆ ਹਾਂ। ਆਪ ਸਵਾਰ ਹੈ ਮੈਂ ਮਿਲ ਹੈ ਆਕਾਸ਼ ਬਾਣੀ ਨਾਲ, ਉਸ ਵੇਲੇ ਅਕਾਲ ਪੁਰਖ ਵਾਹਿਗੁਰੂ ਨੇ ਸੱਚੇ ਖੁਦਾ ਨੇ ਉਹ ਕਿਹਾ ਫਰੀਦ ਨੂੰ, ਫਿਰ ਫਰੀਦਾ ਜੇ ਤੂੰ ਮੈਨੂੰ ਮਿਲਣਾ ਚਾਹੁੰਦਾ, ਆਪ ਸਵਾਰ ਹੈ ਮੈਂ ਮਿਲਾਂ, ਜੇ ਤੂੰ ਆਪਣੇ ਆਪ ਨੂੰ ਨਿਰਵਿਕਾਰ ਕਰਕੇ ਆਪਣੇ ਸਰੂਪ ਦੇ ਗਿਆਨ ਕਰਕੇ ਸਵਾਰ ਲਵੇਂ, ਫਿਰ ਤੈਨੂੰ ਮਿਲ ਸਕਦਾ, ਤੂੰ ਮੈਨੂੰ ਮਿਲ ਸਕਦਾ ਹੈ। ਮੈਂ ਮਿਲਿਆ ਸੁਖ ਹੋ, ਜਦੋਂ ਮੇਰੇ ਤਾਈਂ ਫਰੀਦ ਸਾਹਿਬ ਮਿਲ ਜਾਵੇ ਉਦੋਂ ਤੈਨੂੰ ਸੁਖ ਦੀ ਪ੍ਰਾਪਤੀ ਹੋਵੇਗੀ, ਫਿਰ ਵਿਛੋੜੇ ਦੇ ਦੁੱਖ ਸਾਰੇ ਤੇਰੇ ਚੱਕੇ ਜਾਣਗੇ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਗੁਰੂ ਸਾਹਿਬ ਜੀ ਕਹਿੰਦੇ ਨੇ ਹੇ ਫਰੀਦ, ਗੁਰੂ ਸਾਹਿਬ ਅਕਾਲ ਪੁਰਖ ਵਾਹਿਗੁਰੂ ਵੱਲੋਂ ਬਚਣਾ, ਹੇ ਫਰੀਦ ਜੇ ਤੂੰ ਵਾਹਿਗੁਰੂ ਕਹਿੰਦਾ ਮੇਰਾ ਹੋ ਰਵੇ, ਸਭ ਜਗ ਤੇਰਾ ਹੋ, ਮੈਂ ਸਾਰਾ ਸੰਸਾਰ ਤੇਰਾ ਦਾਸ ਬਣਾ ਦਿਆਂ, ਸਾਰਾ ਜਗ ਤੂੰ ਤੇਰਾ ਬਣ ਜੇ, ਤੂੰ ਮੇਰਾ ਬਣ ਜੇ, ਤੂੰ ਮੇਰਾ ਬਣਦਾ ਨੀ ਇਸ ਕਰਕੇ ਦੁਨੀਆਂ ਤੇਰੀ ਨੀ ਬਣਦੀ ਹੈ। ਕੰਦੀ ਉੱਤੇ ਰੁਖੜਾ ਜੀ ਵਿਰਾਗਮਈ ਫਿਰ ਉਪਦੇਸ਼ ਦਰਸ਼ਨ ਕਰਦੇ ਹੈ, ਕਿਨਾਰੇ ਦੇ ਤੇ ਸਾਧ ਸਿੰਘ ਜੀ ਦਰਿਆ ਦੇ ਰੁੱਖ ਸੀ, ਉਹਨੂੰ ਵੇਖ ਕੇ ਕਹਿੰਦੇ ਹਨ ਕੰਦੀ ਢਾਡੇ ਦੇ ਉੱਤੇ ਦਰਿਆ ਦੇ ਤੇ ਰੁਖੜਾ ਦ੍ਰਿਸ਼ ਖੜਾ ਹੈ, ਕਹਿੰਦੇ ਕਿੰਨਾ ਕੁ ਚਿਰ ਇਹ ਧੀਰਜ ਬਣ ਸਕਦਾ, ਕਿੰਨਾ ਚਿਰ ਖੜੋਤਾ ਰਹੇਗਾ ਕਿਨਾਰੇ ਤੇ। ਫਰੀਦਾ ਕੱਚਾ ਜਦੋਂ ਦਰਿਆ ਦਾ ਚਾੜ ਚੜ ਕੇ ਆਇਆ ਸਹਿਣ ਡਿੱਗ ਪੈਣੇ ਤੇ ਵਿੱਚੇ ਦਰਸ਼ਨ ਸੁੱਟ ਜਾਣੇ ਡਿੱਗ ਕੇ, ਇਸੇ ਪ੍ਰਕਾਰ ਕਾਲ ਹੈ ਸਾਧ ਸੰਗਤ ਜੀ, ਇਹ ਹੈ ਦਰਿਆ ਵਗਦਾ ਤੇ ਪੰਜ ਤੱਤ ਹੈ ਕਿਨਾਰੇ ਜੀ ਨੇ ਆਈ, ਇਹਦੇ ਉੱਤੇ ਸਰੀਰ ਰੂਪੀ ਰੁੱਖ ਖੜਾ ਹੈ, ਇਹ ਕਿੰਨਾ ਕੁ ਚਿਰ ਧੀਰ ਮੰਨੇਗਾ, ਜਦੋਂ ਕਾਲ ਨੇ ਇਸ ਪੰਜਾਂ ਤੱਤਾਂ ਰੂਪੀ ਢਾਹੇ ਨੂੰ ਢਾ ਲਿਆ, ਉਦੋਂ ਵਿੱਚੇ ਦਰਸ਼ਨ ਸਰੀਰ ਨੇ ਰੁੜ ਜਾਣਾ ਨਾਸ ਹੋ ਜਾਣਾ ਹੈ। ਫਰੀਦਾ ਕੱਚੇ ਭਾਂਡੇ ਰੱਖੀਏ, ਹੋਰ ਦੁਸਤਾਨ ਦਿੰਦੇ ਹਨ ਸਾਹਿਬ ਫਰੀਦ ਜੀ, ਕਹਿੰਦੇ ਕੱਚੇ ਭਾਂਡੇ ਦੇ ਅੰਦਰ ਰੱਖਣਾ ਕਰੀਏ ਜੇ ਵਿਚਰ ਤਾਈ ਨੀ, ਕਿੰਨਾ ਚਿਰ ਪਾਣੀ ਰੱਖ ਸਕਦੇ ਹਾਂ, ਕੱਚੇ ਭਾਂਡੇ ਚ ਖੜ ਕੇ ਬਾਹਰ ਨਿਕਲ ਨੀ ਜਾਣਾ, ਇਵੇਂ ਕੱਚਾ ਭਾਂਡਾ ਸਰੀਰ ਹੈ, ਇਹ ਸਾਹਾਂ ਨੂੰ ਕਿੰਨਾ ਕੁ ਚਿਰ ਟਿਕਾ ਕੇ ਰੱਖ ਛੱਡੋਗੇ, ਅੰਤ ਨੂੰ ਸਾਹ ਸਮਾਪਤ ਹੋ ਹੀ ਜਾਣੇ, ਪੂਰੇ ਹੋ ਹੀ ਜਾਣੇ ਹੈ। ਅਥਵਾ ਕੱਚਾ ਫਰੀਦਾ ਕੱਚਾ ਭਾਂਡਾ ਰੱਖੀਏ, ਤਾਈ ਨੀਰ, ਇਹ ਕੱਚੇ ਭਾਂਡੇ ਨੂੰ ਪਾਣੀ ਵਿੱਚ ਰੱਖ ਦਈਏ, ਭਲਾ ਕਿੰਨਾ ਕੁ ਚਿਰ ਰਹਿ ਸਕਦਾ, ਵਿੱਚੋਂ ਹੀ ਖੜ ਜਾਂਦਾ, ਇਵੇਂ ਕਾਲ ਹੈ ਪਾਣੀ ਕੱਚਾ ਭਾਂਡਾ ਸਰੀਰ ਹੈ, ਇਹ ਭੂਤ ਲਿਖਤ ਵਰਤਮਾਨ ਕਾਲ ਜਿਹੜਾ ਗੁਜ਼ਰ ਰਿਹਾ, ਕਿੰਨਾ ਕੁ ਚਿਰ ਇਸ ਨੂੰ ਰੱਖੋਗੇ, ਅੰਤ ਨੂੰ ਖੋਰੀ ਜਾਣਾ ਸਰੀਰ ਨੇ। ਫਰੀਦਾ ਮਹਿਲ ਨਿਸੱਖਣ ਰਹਿ ਗਏ, ਫਰੀਦ ਸਾਹਿਬ ਜੀ ਕਹਿੰਦੇ ਹਨ ਨੇ ਵਿਸ਼ੇਸ਼ ਕਰਕੇ ਜਿਹੜੇ ਮਹਿਲਾਂ ਨੂੰ ਉਸਾਰਨ ਵਾਲੇ ਲੋਕ ਸੀ, ਬੜੇ ਬੜੀਆਂ ਅਟਾਰੀਆਂ ਪਾਈਆਂ ਸੀ, ਸੀਸ ਮਹਿਲ ਬਣਾਏ ਸੀ, ਉਹ ਨੇ ਵਿਸ਼ੇਸ਼ ਕਰਕੇ ਸੱਖਣੇ ਹੀ ਰਹਿ ਗਏ, ਖਾਲੀ ਰਹਿ ਗਏ ਉਸ ਵਕਤ। ਵਾਸਾ ਆਇਆ ਤਲ, ਜਦੋਂ ਸਾਧ ਸੰਗਤ ਜੀ ਤਲੇ ਕਬਰਾਂ ਵਿੱਚ ਵਾਸਾ, ਤਲੇ ਧਰਤੀ ਦੇ ਟਾਈਮ ਦਾ ਵਾਸਾ, ਮੌਤ ਦੇ ਸਮੇਂ ਦਾ ਵਾਸਾ ਆ ਗਿਆ, ਤਲੇ ਆ ਗਏ ਉਸ ਵੇਲੇ ਨਿਮਾਣੀਆਂ ਹੈ, ਨਿਮਾਣੀਆਂ ਰੂਹਾਂ ਦੇ ਤਾਈ, ਵੈਸਨ ਰੂਹਾਂ ਮਲ, ਜਿਹੜੀਆਂ ਨਿਮਾਣੀਆਂ ਰੂਹਾਂ ਹਨ, ਮਾਨ ਤੋਂ ਰਹਿਤ ਨਿਮਾਣੀਆਂ ਨੀਵੀਆਂ ਜਿਹੜੀਆਂ ਕਬਰਾਂ ਹਨ, ਉਹ ਰੂਹਾਂ ਨੂੰ ਮਲ ਕੇ ਬਹਿ ਜਾਣਗੀਆਂ। ਸਾਧ ਸੰਗਤ ਜੀ ਮੁਸਲਮਾਨਾਂ ਦਾ ਮਤ ਇਹ ਹੈ ਕਿ ਜਦੋਂ ਆਦਮੀ ਕਬਰ ਚ ਪਾਇਆ ਜਾਂਦਾ ਹੈ, ਜਿੰਨਾ ਚਿਰ ਕਿਆਮਤ ਨਹੀਂ ਆਉਂਦੀ, ਉਹਨਾਂ ਚਿਰ ਰੂਹ ਜਿਹੜੀ ਹੈ ਉਹਦੀ ਇਸ ਬੁੱਤ ਦੇ ਅੰਦਰ ਹੀ ਰਹਿੰਦੀ, ਬੁੱਤ ਭਾਵੇਂ ਖੜ ਜਾਂਦਾ ਉੱਥੇ ਰੂਹ ਬਣੀ ਰਹਿੰਦੀ ਹੈ। ਜਿਸ ਵੇਲੇ ਕਿਆਮਤ ਦਾ ਸਮਾਂ ਆਉਂਦਾ ਹੈ, ਉਸ ਵੇਲੇ ਪੱਲੋਂ ਜਦੋਂ ਆਵੇਗੀ, ਉਸ ਵੇਲੇ ਅਸਰਾਜੀ ਕਹਿੰਦੇ ਨਾਦ ਵਜਾਵੇਗਾ, ਉਹ ਨਾਦ ਦੇ ਵਜਾਉਣੇ ਕਰਕੇ ਜਿੰਨੀਆਂ ਰੂਹਾਂ ਸਾਰੀਆਂ ਕਬਰਾਂ ਚ ਪਈਆਂ ਜਾਗ ਉੱਠਣਗੀਆਂ, ਜੋ ਜਾਗ ਕੇ ਉੱਠਣਗੀਆਂ ਉਹਨਾਂ ਨੂੰ ਜਿਨ੍ਹਾਂ ਨੇ ਮੰਦ ਕਰਮ ਕੀਤੇ ਉਹਨੂੰ ਦੋਜਕ ਜਾਮਾ ਪਵਾ ਕੇ ਦੋਜਕਾਂ ਚ ਪਾਇਆ ਜਾਵੇਗਾ, ਜਿਨ੍ਹਾਂ ਨੇ ਚੰਗੇ ਕੰਮ ਕੀਤੇ ਉਹਨਾਂ ਨੂੰ ਭਿਸ਼ਟੀ ਜਾਮਾ ਪਹਿਨਾ ਕੇ ਭਿਸ਼ਟ ਵਿੱਚ ਬਚਾਇਆ ਜਾਵੇਗਾ,
ਇਹ ਮੁਸਲਮਾਨਾਂ ਦਾ ਮਤ ਹੈ। ਉਹ ਕਹਿੰਦੇ ਇਸ ਦੇਹ ਤੋਂ ਬਾਅਦ ਕੋਈ ਦੇਹ ਨਹੀਂ ਮਿਲਣੀ, ਪਰ ਮਗਰੋਂ ਮੰਨ ਗਏ ਹੈ ਵੀ ਚਿਸ਼ਤੀ ਜਾਮਾ ਤੇ ਦੋਜਕੀ ਜਾਮਾ ਪਹਿਨਾਇਆ ਜਾਵੇਗਾ। ਆਪਦੇ ਵਾਸਤੇ ਵਿਆਹ ਘਾਟ ਹੀ ਕੀਤਾ, ਜੋ ਕਸਮ ਕੀਤਾ ਸੀ ਉਹਨੂੰ ਦੁਬਾਰਾ ਘਾਟ ਕਰ ਲਿਆ ਹੈ। ਇਸੇ ਪ੍ਰਕਾਰ ਮਗਰੋਂ ਉਹਦਾ ਜਾਮਾ ਪਹਿਨਣ ਵਾਸਤੇ ਹਿੰਦੂਆਂ ਦੇ ਅੰਦਰ 84 ਲੱਖ ਜੂਨ ਭੋਗਣੀ ਪੈਂਦੀ ਹੈ। ਮਨੁੱਖਾ ਜਦੋਂ ਵਾਰ ਵਾਰ ਨਹੀਂ ਆਉਂਦਾ ਹੈ, ਸੋ ਇਹਦੇ ਵਿੱਚੋਂ ਤੰਗ ਦੀ ਗੱਲ ਹੀ ਦੱਸੀ ਵੀ ਤੰਗੀ ਆ, ਫਿਰ ਸਰੀਰ ਨਹੀਂ ਮਿਲਣਾ, ਇਹਦੇ ਤੋਂ ਇਹ ਪਹਿਲਾ ਅਰਥ ਸਮਝਣਾ। ਸੋ ਕਹਿੰਦੇ ਹਨ ਉਹ ਨਿਮਾਣੀਆਂ ਕਬਰਾਂ ਰੂਹਾਂ ਨੂੰ ਮਲ ਕੇ ਬਹਿ ਜਾਣਗੀਆਂ ਕਿਆਮਤ ਆਈ ਤੋਂ, ਫਿਰ ਕਿਤੇ ਭਾਗ ਜਾਣਗੇ ਤਾਂ ਰੂਹਾਂ ਪਿਸਦੀਆਂ ਮਾਲਕ ਬਣਗੀਆਂ। ਆਖੀ ਸਿੱਖ ਬੰਦਗੀ, ਫਿਰ ਸਿੱਖਾਂ ਸਿੱਖਿਆ ਲੈਣ ਵਾਲੇ, ਫਿਰ ਸਿੱਖ ਦਿਲ ਜਾਤੀ ਵਾਲੇ, ਆਪਣੇ ਆਪ ਨੂੰ ਕਹਾਉਣ ਵਾਲੇ, ਐਵੇਂ ਆਪਦੀਆਂ ਅਕਲਾਂ ਦੀਆਂ ਸ਼ੇਖੀਆਂ ਮਾਰਨ ਵਾਲੇ ਆ, ਦੜਾਉਣ ਵਾਲੇ ਆ, ਪਰਮੇਸ਼ਰ ਦੀ ਬੰਦਗੀ ਵੀ ਆਸ ਨਹੀਂ। ਚੱਲਣ ਅੱਜ ਕੇ ਕੱਲ, ਅੱਜ ਦਾ ਕੱਲ ਨੂੰ ਚੱਲਣਾ ਹੀ ਹੈ। ਜਦੋਂ ਆਜੂ ਦਾ ਕਾਲ ਹੋ ਗਿਆ, ਕੀ ਕਹਿੰਦਾ ਕੱਲ ਨੂੰ ਕੀ ਹੈ, ਅੱਜ ਹੀ ਤੇ ਦਿਖਣਾ ਆ ਜੇ, ਸੋ ਹੁਣੇ ਅੱਜ ਹੀ ਚੱਲਣਾ ਪਵੇ, ਆਜੂ ਦਾ ਅੰਤ ਦਾ ਅੰਤ ਦੇ ਹੋਣੇ ਕਰਕੇ। ਫਰੀਦਾ ਮੌਤੈ ਦਾ ਬੱਲਾ ਇਹ ਵੈ ਦਿਸੈ, ਫਰੀਦ ਸਾਹਿਬ ਜੀ ਫੇਰ ਵਿਰਾਜਮਾਨ ਬਚਨ ਕਹਿੰਦੇ ਹਨ, ਭਾਈ ਮੌਤ ਦਾ ਬੰਨਾ ਜਿਹੜਾ ਕਿਨਾਰਾ ਹੈ ਇਸ ਪ੍ਰਕਾਰ ਦਿਸਦਾ ਸਾਹਿਬ ਫਰੀਦ ਜੀ ਕਹਿੰਦੇ ਹਨ, ਜਿਸ ਪ੍ਰਕਾਰ ਦਰਿਆ ਦਾ ਢਾਹ ਲੱਗਾ ਹੁੰਦਾ ਹੈ, ਉੱਤੋਂ ਪਾਂਧੀ ਬਣੀ ਹੁੰਦੀ ਹੈ, ਡੰਡੀ ਬਣੀ ਹੁੰਦੀ ਹੈ, ਤੇ ਹੇਠੋਂ ਸਾਰਾ ਖੜਿਆ ਹੁੰਦਾ ਹੈ, ਇਸੇ ਪ੍ਰਕਾਰ ਇਹ ਦਰਿਆ ਦੇ ਢਾਹੇ ਵੀ ਨਹੀਂ ਆਈ, ਢਹੇ ਵੀ ਨਹੀਂ ਆਈ, ਇਹ ਜਿਹੜਾ ਬੰਨਾ ਕਿਨਾਰਾ ਸੰਸਾਰ ਇਹ ਦਿਸਦਾ, ਪੰਜਾਂ ਤੱਤਾਂ ਦਾ ਬੰਨਾ, ਦਰਿਆ ਦੀ ਢਾਹ ਲੱਗੀ ਹੋਈ ਇਸ ਤੇ ਕਾਲ ਰੂਪੀ ਦਰਿਆ ਦੀ ਢਾਹ ਲੱਗੀ ਹੋਈ ਹੈ। ਬੰਨੇ ਸਰੀਰ ਜਿਹੜੇ ਦਿਸਦੇ ਹੈ, ਜਿੰਨੇ ਜਿੰਨੇ ਉਮਰ ਪੂਰੀ ਹੋ ਗਈ ਉਹਨੇ ਢਹਿ ਚੁੱਕੇ ਹਨ, ਖੜ ਚੁੱਕੇ ਹਨ। ਅੱਗੇ ਦੋਜਕ ਤਪਿਆ ਸੁਣੀਏ, ਅੱਗੇ ਪਰਲੋਕ ਦੀ ਵੇਦਾਂ ਸ਼ਾਸਤਰਾਂ ਦਾ ਦੋਜਕ ਨਰਕ ਜਿਹੜਾ ਹੈ ਅਤਿਅੰਤ ਅੱਗ ਦੇ ਨਾਲ ਤਪਿਆ ਹੋਇਆ ਸੁਣੀਦਾ ਹੈ। ਹੂਲ ਪਵੇ ਕਾਹਾ, ਉਸ ਦੋਜਕ ਦੇ ਵਿਚ ਹੂਲ ਨਾ ਦੁੱਖ ਦਾ ਹੁੰਦਾ ਹੈ, ਤੇ ਕਹਾਹਾ ਨਾ ਡੰਡ ਰੌਲੀ ਦਾ ਹੁੰਦਾ ਹੈ। ਦੁੱਖ ਦੇ ਸਹਿਤ ਲੋਕ ਬੜੀਆਂ ਚਾਂਗਾ ਰੌਲੀ ਪਾਉਂਦੇ ਆ, ਬੜੇ ਦੁਖੀ ਹੁੰਦੇ ਆ, ਬੜੇ ਕਹਾਹੀ ਕਲਾਪ ਕਰਦੇ ਆ, ਰੋਂਦੇ ਆ, ਬਰਲਾਪ ਕਰਦੇ ਆ। 10,000 ਮੀਲ ਤੱਕ ਹਿੰਦੂਆਂ 'ਚ ਵੀ ਲਿਖਿਆ ਹੋਇਆ ਤੇ 10,000 ਯੋਜਨ ਤੱਕ ਅੱਗ ਦਾ ਹੀ ਦਰਿਆ ਬਣਿਆ ਹੋਇਆ, ਉਹਦੇ ਵਿੱਚ ਭੜ ਭੜ ਅੱਗ ਨੂੰ ਸਾਗਰ ਦੇ ਲਹਿਰੀ ਪੜ ਲੱਗੇ ਮਨਮੁਖ ਤਾਹਾ ਹੈ। ਇਸ ਪ੍ਰਕਾਰ 10,000 ਯੋਜਨ ਦੇ ਵਿੱਚ ਅਸ ਪੱਤਰ ਬਣੇ, ਤਲਵਾਰਾਂ ਵਰਗੇ ਪੱਤਰ ਹਨ, ਉਹਨਾਂ ਦੇ ਵਿੱਚ ਰੂਹ ਨੂੰ ਲਿਆ ਜਾਂਦਾ, ਉਹਨਾਂ ਦੇ ਵਿੱਚ ਕੱਟਣੇ ਕਰਕੇ ਜ਼ਹਿਰ ਚੜ ਜਾਂਦੀ ਹੈ, ਇਹ ਜੀ ਹਾਲਤ ਹੈ। ਇਸ ਪ੍ਰਕਾਰ ਦੇ ਬਚਨ ਆਉਂਦੇ ਹਨ, ਹੂਲ ਪਵੇ ਕਾਹਾ, ਹੂਲ ਨਾਉ ਡੰਡ ਰੌਲੀ, ਕਾਹਾ ਨਾਉ ਡੰਡ ਰੌਲੀ ਦਾ ਹੈ, ਹੂਲ ਨਾਉ ਦੁੱਖ ਕਰਕੇ ਰੋਣਾ ਹੀ ਕਲਾਪ ਕਰਦੇ ਹੈ। ਇਕਨਾ ਨੂੰ ਸਭ ਸੂਝੀਆ, ਇਕਨਾ ਨੂੰ ਤਾਂ ਵੇਦ ਸ਼ਾਸਤਰ ਪੜ੍ਹ ਕੇ ਮਹਾਂਪੁਰਖਾਂ ਤੋਂ ਸੁਣ ਕੇ ਸਾਰੀ ਸਮਝ ਆ ਗਈ ਹੈ ਕਿ ਪਰਲੋਕ ਦਾ ਬੜਾ ਭਿਆਨਕ ਮਾਰਗ ਹੈ, ਰਸਤਾ ਹੈ। ਇੱਕ ਫਿਰ ਦੇ ਬੇਪਰਵਾਹ, ਆ ਜਗ ਮਿੱਠਾ ਅਗਲਾ ਕਿੰਨ ਦਿੱਖਾ, ਇਉਂ ਸਮਝ ਕੇ ਬੇਪਰਵਾਹ ਹੀ ਹੋਏ ਤੁਰੇ ਫਿਰਦੇ ਹੈ, ਕੋ ਖਿਆਲ ਹੀ ਨਹੀਂ ਕਰਦੇ ਹਨ। ਅਮਲ ਜੇ ਕੀਤਿਆ ਦੁਨੀ, ਪਰ ਨਾਲ ਇਹ ਗੱਲ ਚੇਤੇ ਰੱਖੋ ਸਾਹਿਬ ਫਰੀਦ ਜੀ ਕਹਿੰਦੇ, ਅਮਲ ਜੇ ਕੀਤਿਆ ਦੁਨੀ ਵਿੱਚ, ਜਿਹੜੇ ਦੁਨੀਆਂ ਵਿੱਚ ਅਮਲ ਕਰਮ ਕੀਤੇ ਆ ਨਾ ਜੀਆਂ, ਜੇ ਤਾਂ ਮੰਦੇ ਕੀਤੇ ਆ ਤਾਂ ਮੰਦਿਆਂ ਦਾ ਫਲ ਮਿਲੇਗਾ, ਜੇ ਚੰਗੇ ਕੰਮ ਕੀਤੇ ਚੰਗਾ ਫਲ ਮਿਲੇਗਾ। ਤੇ ਦਰਗ ਹੈ ਉਹਗਾ, ਉਹ ਆਦਮੀ ਦੇ ਜਾ ਕੇ ਦਰਗਾਹ ਚ ਉਗਾਹੀ ਦੇਣੀ, ਉਸ ਉਗਾਹੀ ਦੇ ਅਨੁਸਾਰ ਉਹਨਾਂ ਦਾ ਦੁੱਖ ਤੇ ਸੁੱਖ ਉਹਨਾਂ ਨੂੰ ਭੋਗਣਾ ਪਵੇਗਾ। ਫਰੀਦਾ ਦਰਿਆ ਵੇ ਕੱਲੇ ਬਗਲਾ, ਦਰਿਆ ਦੇ ਕਿਨਾਰੇ ਦੇ ਉੱਤੇ ਇੱਕ ਬਗਲਾ ਸੀ, ਬੈਠਾ ਕੇਲ ਕਰੇ, ਉਹ ਬੈਠਾ ਹੋਇਆ ਕੇਲਾ ਕਰ ਲੈ, ਮੱਛੀਆਂ ਨੂੰ ਮੂੰਹ ਚ ਚੁੰਝ ਫੜ ਕੇ ਕਾਹਾਂ ਨੂੰ ਚਲਾ ਲਿਆ ਕਰੇ, ਫੇਰ ਬੋਚ ਲਿਆ ਕਰੇ। ਇਸ ਪ੍ਰਕਾਰ ਮੱਛੀਆਂ ਦੇ ਚਿੰਦਾ ਕਰ ਰਿਹਾ ਸੀ, ਤੀਰ ਤੀਰ ਚ ਉਹਨੂੰ ਖਾਈ ਜਾਂਦਾ ਸੀ। ਕੇਲ ਕਰੇਂਦੇ ਹੰਜ ਨੂੰ, ਉਹ ਕੇਲ ਕੇਲਾ ਕਰਦੇ ਹੋਏ ਹੰਜ ਨਾਮ ਬਗਲੇ ਨੂੰ, ਅਚਿੰਤੇ ਬਾਜ ਪਏ, ਅਚਿੰਤੇ ਖੁਦਾ ਵੱਲੋਂ ਬਾਜ ਤੋਂ ਆ ਪਿਆ, ਬਾਜ ਪਏ ਤੇ ਰੱਬ, ਉਸ ਰੱਬ ਦੇ ਬਾਜ ਆ ਪਏ ਉਸ ਬਗਲੇ ਦੇ ਤਾਈ। ਕੇਲਾ ਵਿਸਰੀ, ਉਹ ਜਿਹੜਾ ਮੱਛੀਆਂ ਨੂੰ ਚੀਰਦਾ ਸੀ, ਫਾੜਦਾ ਸੀ, ਕਾਹਾਂ ਨੂੰ ਬੋਚਦਾ ਸੀ, ਚੁੰਝੀਆਂ ਸਿੱਟ ਕੇ, ਉਹ ਕੇਲਾ ਸਾਰੀਆਂ ਹੀ ਭੁੱਲ ਗਈਆਂ। ਜੋ ਮਨ ਚਿਤ ਨਾ ਚੇਤੇ ਸਾਰੀਆਂ, ਉਸ ਬਗਲੇ ਦੇ ਮਨ ਦੇ ਚਿੱਤ ਚੇਤੇ ਹੀ ਨਹੀਂ ਸੀ ਕਦੇ। ਗਾਲੀ ਰੱਬ, ਉਹ ਰੱਬ ਦੀਆਂ ਗੱਲਾਂ ਉੱਤੇ ਵਰਤ ਗਈਆਂ ਸਾਧ ਸੰਗਤ ਜੀ। ਇਸੇ ਪ੍ਰਕਾਰ ਲੈਲਪੁਰ ਦੇ ਮੁੰਡੇ ਸਿੰਘਾਰ ਦਰਿਆ ਵਿੱਚ ਸਕੂਲ ਦੇ ਉੱਥੇ ਨਹਾਉਣ ਵਾਸਤੇ ਗਏ, ਉੱਥੇ ਸਾਧ ਸੰਗਤ ਜੀ ਨੱਚਦੇ ਟੱਪਦੇ ਨਹਾਉਂਦੇ ਵਿੱਚ ਡੁੱਬ ਗਏ। ਉਹ ਡੁੱਬਣ ਤੋਂ ਬਾਅਦ ਰਾਜੀ ਹਰਨਾਮ ਸਿੰਘ ਜੀ ਲੈਲਪੁਰ ਵਾਲੇ ਸਨ, ਉਹਨਾਂ ਤੋਂ ਕੀਰਤਨ ਕਰਾਇਆ ਹੋਇਆ, ਇਹਨਾਂ ਨੇ ਐਸਾ ਸ਼ਬਦ ਪੜਿਆ, ਸਾਰਿਆਂ ਦੇ ਵਿਰਾਗ ਦੇ ਨਾਲ ਨੇਤਰਾਂ ਚੋਂ ਪਾਣੀ ਚੱਲਣ ਲੱਗ ਗਿਆ,
इस प्रकार बाजदा ते उन्होंने इस प्रकार साध संग जी बगले का दृष्टान दे के शब्द पढ़िया सी, सब संगतां नूं विराग पैदा हो गया सी। इसे प्रकार फरमाउंदे हन फरीदा दरिया वे कल्ले बगला। फरीदा जी कहिंदे दरिया है संसार, इहदे कन्ने किनारे दे के बैठा होया, कावीती दरिया दे किनारे ते बैठा होया ए जीव रूप दंभी बगला। उतों सारा आले बयस बनाए हुए है, उतों बड़े चिट्टे लवास बनाए है, माथे झलकस माला बाना, लोग ने राम खिलौना जाना, उतों इस प्रकार का भगत बनिया बैठा केल करे, बैठा क्रीड़ा कर रहा है, केल करेंदे हंज जेड़ा बगला दंभी है, केल करदा के दीआं धीआं पुत्रां दे नाल बुरे आचार करदा है। अजंते काल दे बाज तो आपे परमेश्वर दे जमदूत रूपी बाज आ चिंबड़े, बाज पए ते रब दे, रब दे जेड़े पखंड दीआं समाधियां ला के भोरे बना के ते मंद कर्म करदा सी, उस परमेश्वर वालों वो जमदूर रूपी बाज आ चिंबड़े उन्होंने करदा सी, किसी नूं उपदेश लाई कन्न च फूक मारदा सी, किसे तो मत्था टकाउंदा सी, ओह क्रीड़ा सारियां भुल गईयां, जिहड़ियां मन दे विच कदे चितवनी चेते नहीं सी कीतियां होईयां, पखंडी दी मौत आई उत्थे चिप चिप के मारता, क्यों रब दीआं गल्लां उह हो गईयां अखीर। इस करके मंद कर्म लोग सिमके भी नहीं करना चाहिए, परमेश्वर फल ओनू जरूर दिंदा है जिहड़ा भैड़े कम करदा है। किसे प्रकार साहिब सिंह जी जगरावां दे विच मोनी मोनी सी, बाहर कुटियां च रहिंदा हुंदा सी, उहदा भी सुभाअ उस दा वकारी सी, उसदे ताई वकारी सुभाअ देख करके जट्टां कुट के मारता सी। साढ़े त्रै मण देहोरी, फरीद साहिब जी दसदे हन दरमियानी साल सुन जी दे है, साढ़े तीन मन कच्चे दी है, हर एक पानी अन्न जी है, पानी ते अन्न दे आसरे चलदी है। इसे प्रकार साढ़े त्रै मन देरी मन नाम मिनती, साढ़े तीन हथ दे है हर एक दी, जां घणी तां पौने चार हो जे बहुत ही हो, ते जिहड़ी मिनती दे अंदर है साढ़े त्रै हथ दे है हर एक दी, मिनती दे अंदर चलै पानी अन्न, साध संगत जी इहदी खुराक है साढ़े तीन मन कच्ची महीने दी, इस प्रकार पानी ते अन्न दे नाल दे प्रवत चल रही है, इस तरह इहदा खाना पीना चल रहा मिनती विच साढ़े तीन हथ है, ते पानी ते अन्न दे नाल इह साध संगत जी कोले ते पानी पाउण नाल चलदी है। आयो बंदा दुनी विच, आया है बंदा दुनिया दे संसार दे विच, साध संगत जी आसा लै के आया है, ਇਹ ਵਕਤ ਫੇਰ ਜਦੋਂ ਜਾਂਦਾ ਹੈ ਆਸਾ ਇਹਦੀ ਊਣੀ ਰਹਿ ਜਾਂਦੀ ਹੈ, ਆਸਾ ਪੂਰੀ ਕਰਕੇ ਨਹੀਂ ਜਾਂਦਾ ਹੈ, ਊਣੀ ਆਸਾ ਨੂੰ ਬੰਨ ਕੇ ਨਾ ਰਹੇ ਚ ਉਹ ਵਾਸ਼ਨਾ ਨੂੰ ਵੱਤ ਤੁਰ ਜਾਂਦਾ, ਇੱਥੇ ਚਲਿਆ ਜਾਂਦਾ, ਫੇਰ ਮਲਕਲ ਮੌਤ ਜਾ ਆਵਤੀ, ਆਸਾ ਪੂਰੀਆਂ ਕਿਸੇ ਦੀਆਂ ਹੋਈਆਂ ਆਸਾ ਕਰਦਾ ਜਾਊਗਾ, ਆਸਾ ਮਰੇ ਨਾ ਜਾਏ, ਇਸ ਪ੍ਰਕਾਰ ਦਾ ਸੰਸਾਰ ਹੈ, ਮਲਕਲ ਮੌਤ ਫੇਰ ਉਹ ਚਲਿਆ ਜਾਂਦਾ, ਪੂਣੀ ਆਸਾ ਨੂੰ ਬੰਨ ਕੇ ਰਿਵੇ ਰੁਚੀ ਪੱਲੇ ਵਿਚ, ਮਲਕਲ ਮੌਤ ਜਾ ਆਵਤੀ, ਮਲਕਲ ਪਾਤਸ਼ਾਹ ਦਾ ਨਾਮ ਹੈ, ਮਲਕ ਪਾਤਸ਼ਾਹ ਹੁੰਦਾ ਤੇ ਮਲਕ ਨੂੰ ਮਲਕਾਂ ਪਾਤਸ਼ਾਹ ਹੁੰਦੀ ਹੈ, ਪਾਤਸ਼ਾਹੀ ਮੌਤ ਹੈ ਜਿਹੜੀ ਕਰਬਲਾਟ ਪਾ ਕੇ ਮਲ ਸਿੱਟਣ ਵਾਲੀ ਮਲਕਾਂ ਜਿਹੜੀ ਹੈ ਪਾਤਸ਼ਾਹੀ ਮੌਤ ਜਿਸ ਵਕਤ ਆਵੇਗੀ, ਸਭ ਦਰਵਾਜੇ ਭੰਨ, ਸਾਰੇ ਅੱਖਾਂ ਤੋਂ ਉਹਨਾਂ ਕਰ ਦੇਵੇਗੀ, ਕੰਨਾਂ ਤੋਂ ਬੋਲਾ ਕਰ ਦੇਵੇਗੀ, ਹੱਥ ਪੈਰ ਤੁਰਨ ਰਹਿ ਜਾਣਗੇ, ਜ਼ਬਾਨ ਬੰਦ ਹੋ ਜਾਏਗੀ, ਇਸ ਪ੍ਰਕਾਰ ਸਾਰਿਆਂ ਦਰਵਾਜਿਆਂ ਨੂੰ ਭੰਨ ਦੇਵੇਗੀ ਮੌਤ ਜਦੋਂ ਆਵੇਗੀ, ਕਾਇਮ ਨੀ ਕੋਈ ਸਰੀਰ ਦਾ ਇੰਦਰਾ ਰੂਪੀ ਦਰਵਾਜਾ ਰਹੇਗਾ, ਕਈ ਸ਼ੀਸ਼ਿਆਂ ਮਹਿਲਾਂ ਦੇ ਵਿੱਚ ਸਾਧ ਸੰਗਤ ਜੀ ਅਮਰੀਕਾ ਦੇ ਆਦਮੀ ਇੱਕ ਮਰਨ ਵਾਲੇ ਸਨ, ਉਹਨਾਂ ਨੇ ਸ਼ੀਸ਼ਿਆਂ ਦੇ ਆਪਣੇ ਸੰਦੂਕ ਵਿੱਚ ਪਾ ਦਿੱਤੇ, ਵੇਖੀਏ ਵੀ ਕੌਣ ਮਰਦਾ ਪਹਿਲਾਂ, ਉਹ ਕਹਿੰਦੇ ਕਿਹੜੀ ਚੀਜ਼ ਮਰ ਕੇ ਨਿਕਲਦੀ ਹੈ ਵਿੱਚੋਂ, ਜਿਸ ਵੇਲੇ ਮੌਤ ਦਾ ਸਮਾਂ ਆਇਆ ਉਹ ਦੋਵੇਂ ਇਕੱਠੇ ਨਹੀਂ ਮਰੇ, ਇੱਕ ਦਾ ਪਹਿਲਾਂ ਰੁਪਈਏ ਜਿਵੇਂ ਸ਼ੀਸ਼ਾ ਟੁੱਟ ਗਿਆ ਤੜਕ ਦੇ ਕੇ ਵਿੱਚੋਂ ਹਵਾ ਜੀ ਨਿਕਲ ਗਈ, ਉਹ ਹੈਰਾਨ ਉਹਦੇ ਵਿੱਚੋਂ ਕੋਈ ਚੀਜ਼ ਨਿਕਲਦੀ ਹੈ, ਫਿਰ ਦੂਜੇ ਨੂੰ ਇਕੱਠਿਆਂ ਪਾ ਤਾ ਵੀ ਇਕੱਠੇ ਮਰਦੇ ਕਿ ਨਹੀਂ, ਉਹ ਇਕੱਠੇ ਨੇ ਇੱਕ ਦੇ ਵਿੱਚੋਂ ਰੂਹ ਜੀ ਨਿਕਲ ਕੇ ਜਿਹੜਾ ਦੂਸਰਾ ਜਿਉਂਦਾ ਸੀ ਉਹਦੇ ਪੈਰਾਂ ਵੱਲੋਂ ਸਿਰ ਵੱਲ ਨੂੰ ਉਹ ਧੂੰਆਂ ਜਿਹਾ ਹੋਇਆ ਹਰਾ ਗਿਆ, ਫਿਰ ਧੂੰਆਂ ਜਿਹਾ ਹੋ ਕੇ ਦੂਆ ਵੀ ਜਦੋਂ ਮਰ ਗਿਆ ਦੋਹਾਂ ਦੇ ਇਕੱਠੇ ਟੁੱਟ ਕੇ ਸ਼ੀਸ਼ੇ ਬਾਹਰ ਨਿਕਲ ਗਏ, ਉਹ ਮੰਨ ਗਏ ਵੀ ਕੋਈ ਚੀਜ਼ ਅੰਦਰੋਂ ਨਿਕਲਦੀ ਹੈ, ਪਹਿਲਾਂ ਉਹਨਾਂ ਦਾ ਖਿਆਲ ਸੀ ਕੋਈ ਨਿਕਲਦੀ ਨਹੀਂ ਹੈ,
ਸੋਇਓ ਦੱਸਦੇ ਹਨ ਸਭ ਦਰਵਾਜੇ ਭੰਨ ਸਾਰੇ ਇੰਦਰੀਆਂ ਰੂਪੀ ਦਰਵਾਜਿਆਂ ਨੂੰ ਭੰਨ ਕੇ ਜਦੋਂ ਮੌਤ ਆਵੇਗੀ ਲੈ ਜਾਏਗੀ ਰੂਹ ਦੇ ਤਾਂ ਹੀ ਪਕੜ ਕੇ ਪਿਆਰਿਆ ਭਾਈ ਉਹ ਜਿਹੜੇ ਪਿਆਰੇ ਅੰਮਾ ਦੇ ਜਾਏ ਭਾਈ ਸਕੇ ਹਨ ਅੱਗੇ ਦਿੱਤਾ ਬੰਨ ਉਹ ਮੌਤ ਦੇ ਅੱਗੇ ਸਾਧ ਸੰਗਤ ਜੀ ਬੱਖਾ ਜਿਵੇਂ ਬੰਨ ਕੇ ਰੱਖ ਦੀਦਾ ਐ ਸੀੜੀ ਤੇ ਅੱਗੇ ਬੰਨ ਕੇ ਰੱਖ ਦਿੱਤਾ ਜਾਂਦਾ ਹੱਥਾਂ ਪੈਰਾਂ ਤੋਂ ਸਾਰੇ ਦੇ ਖੇਡਣਾ ਜਾਣ ਕਿਤੇ ਹੱਥ ਪੈਰ ਦੇਖੋ ਬੰਦਾ ਚੱਲਿਆ ਚਾਰ ਜਣੇ ਚੱਕ ਕੇ ਲਿਜਾਂਦੇ ਕਹਿੰਦੇ ਵੇਖ ਲੋ ਭਾਈ ਆ ਬੰਦਾ ਹੈ ਜਿਹੜਾ ਦੁਨੀਆਂ ਤੇ ਜੋ ਅਸਮਾਨ ਨਾਵ ਨੀ ਤਿੰਨ ਨੱਕ ਨੱਥਾ ਪਾਏ ਅੱਜ ਇਹ ਬੰਦਾ ਚੱਲਿਆ ਹੈ ਚੋਂ ਜਣੇ ਦੇ ਕੰਨੇ ਚੱਕੀ ਦਾ ਜਾ ਰਿਹਾ ਵੇਖ ਲੋ ਹੁਣ ਇਸ ਬੰਦੇ ਦੀ ਹਾਲਤ ਹੈ ਜਿਹੜਾ ਮਾਣ ਕਰਦਾ ਸੀ ਕਿ ਮੈਂ ਬੜਾ ਹੰਕਾਰੀ ਹੈ ਮੇਰੇ ਬਰਾਬਰ ਕੌਣ ਹੋ ਸਕਦਾ ਹੈ ਫਰੀਦਾ ਅਮਲ ਜੇ ਕੀਤੇ ਦੁਨੀਆਂ ਦੇ ਫਰੀਦ ਜੀ ਕਹਿੰਦੇ ਜਿਹੜੇ ਅਮਲ ਕਰਮ ਕੀਤੇ ਨੇ ਦੁਨੀਆਂ ਦੇ ਵਿੱਚ ਰਹਿ ਕੇ ਜੀਵਨ ਦਰਗਾਹ ਕੰਮ ਆਏ ਚੰਗੇ ਅਮਲ ਕੀਤੇ ਆ ਤਾਂ ਛੁਟਕਾਰਾ ਪਾਓ ਮਾੜੇ ਕੀਤੇ ਆ ਤਾਂ ਇਹਨਾਂ ਦੀ ਸਜ਼ਾ ਮਿਲੇਗੀ ਫਰੀਦਾ ਹੋ ਬਲਿਹਾਰੀ ਤਿੰਨ ਪੰਛੀ ਬਾਣ ਪ੍ਰਸਤੀਆਂ ਨੂੰ ਵੇਖ ਕੇ ਬਚਨ ਕਰਦੇ ਆ ਕਹਿੰਦੇ ਮੈਂ ਬਲਿਹਾਰ ਜਾਵਾਂ ਇਹਨਾਂ ਪੰਛੀਆਂ ਤੋਂ ਜੰਗਲ ਜਿੰਨਾ ਵਾ ਜਿੰਨਾ ਦਾ ਜੰਗਲ ਵਿੱਚ ਵਾਸਾ ਹੈ ਕੱਕਰ ਚੁਗਲ ਫਲ ਵਸਨ ਕੰਕਰਾ ਰੋਡ ਠਿਕਣੀਆਂ ਨੂੰ ਚੁੱਕ ਕੇ ਇਹ ਜਿਹੜੇ ਜਾਨਵਰ ਹੈ ਖਾ ਲੈਂਦੇ ਹੈ ਫਲਾਂ ਵਿੱਚ ਵਸਦੇ ਹਨ ਰੱਬ ਨਾ ਛੋਡਣ ਪਾ ਦੇਖੋ ਰੱਬ ਦਾ ਪਾਸਾ ਨਹੀਂ ਛੱਡਦੇ ਹਰ ਵਕਤ ਰੱਬ ਨੂੰ ਚੇਤੇ ਰੱਖਦੇ ਹੈ ਇਹ ਪੰਛੀਆਂ ਤੋਂ ਮੈਂ ਬਲਿਹਾਰ ਜਾਂਦਾ ਇਹ ਤਾਂ ਪੰਛੀਆਂ ਦੀ ਨਹੀਂ ਜਿਹੜੇ ਬਣਾ ਚ ਵਸਣ ਵਾਲੇ ਸੰਤ ਭਗਤ ਹੈ ਉਹਨਾਂ ਤੋਂ ਮੈਂ ਬਲਿਹਾਰ ਜਾਵਾਂ ਜੰਗਲ ਜਿੰਨਾ ਵਾ ਜਿਨ੍ਹਾਂ ਦਾ ਬੀਆ ਬਾਣ ਵਿੱਚ ਵਾਸਾ ਹੈ ਬਾਣ ਪ੍ਰਸਤੀ ਬਣ ਕੇ ਰਹਿੰਦੇ ਹਨ ਕੰਕਰ ਵੀ ਨੀ ਆਈ ਸਾਧ ਸੰਗਤ ਜੀ ਜੋ ਫਲ ਫੁੱਲ ਟੁੱਟਿਆ ਮਿਲਦਾ ਪੱਤਰ ਪੁੱਤਰ ਉਹਨੂੰ ਚੁੱਕ ਕਰਕੇ ਗੁਜ਼ਾਰਾ ਕਰ ਲੈਂਦੇ ਹਨ ਰੱਬ ਨਾ ਛੋਡਣ ਪਾ ਰੱਬ ਪਰਮੇਸ਼ਰ ਦਾ ਪਾਸਾ ਨਹੀਂ ਛੱਡਦੇ ਹਰ ਵਕਤ ਵਾਹਿਗੁਰੂ ਨੂੰ ਚੇਤੇ ਰੱਖਦੇ ਹੈ ਉਹ ਤਾਂ ਬਾਣ ਪ੍ਰਸਤੀ ਵੀ ਚੰਗੇ ਹਨ ਘਰਾਂ ਚ ਵਸਿਆਂ ਨਾਲੋਂ ਫਰੀਦਾ ਰੁੱਤ ਫਿਰੀ ਵਲ ਕੰਬੇ ਦੁੱਧ ਅਵਸਥਾ ਦੀ ਬਾਬਤ ਕਹਿੰਦੇ ਹਨ ਜਿਸ ਵਕਤ ਰੁੱਤ ਫਿਰ ਜਾਂਦੀ ਹੈ ਸਿਸ ਰੁੱਤ ਆ ਜਾਂਦੀ ਪਤਝੜੀ ਦੀ ਰੁੱਤ ਆ ਜਾਂਦੀ ਹੈ ਬਲ ਕੰਬੇ ਉਦੋਂ ਬਣ ਕੰਬਣ ਲੱਗ ਜਾਂਦੇ ਬਿਰਸ਼ ਪੱਤ ਝੜੇ ਝੜ ਪਾ ਉਹਨਾਂ ਪੱਤ ਜਿਹੜੇ ਪਤਝੜੀ ਰੁੱਤ ਵਿੱਚ ਝੜ ਝੜ ਕੇ ਡਿੱਗ ਪੈਂਦੇ ਹਨ ਥੱਲੇ ਇਸੇ ਪ੍ਰਕਾਰ ਅਗਲੀ ਤੋਂ ਕੋਈ ਪੜ੍ਹਦੇ ਚਾਰਾ ਕੁੰਡਾ ਕੁੰਡਾਂ ਖੋਜ ਕੇ ਦੇਖੀਆਂ ਹਨ ਰਹਿਣ ਕੇ ਖਾਊ ਪਤਝੜੀ ਵਿੱਚ ਪੱਤਾ ਦਾਣੀਆਂ ਨਾਲ ਕਿਤੇ ਵੀ ਨੀ ਰਹਿੰਦੇ ਸਾਰੇ ਹੀ ਝੜ ਜਾਂਦੇ ਹਨ ਇਸੇ ਪ੍ਰਕਾਰ ਫਰੀਦਾ ਰੁੱਤ ਫਿਰੀ ਵਲ ਕੰਬੇ ਸਾਹਿਬ ਜੀ ਕਹਿੰਦੇ ਜੇ ਰੁੱਤ ਫਿਰ ਗਈ ਜਵਾਨੀ ਦੀ ਇੱਧਰ ਵਿਵਸਥਾ ਬਣ ਸਰੀਰ ਉਸੇ ਵੇਲੇ ਕੰਬਣ ਲੱਗ ਗਿਆ ਪੱਤ ਝੜੇ ਝੜ ਪਾ ਜਿਹੜੇ ਇੰਦਰੀਏ ਹੈ ਅੱਖਾਂ ਤੇ ਦਿਸੋਂ ਹਟ ਗਿਆ ਕੰਨਾਂ ਸੁਣੋਂ ਹਟ ਗਿਆ ਇੰਦਰੀਏ ਸਿਥਲ ਹੋ ਗਏ ਇਹ ਪੱਤ ਝੜ ਝੜ ਕੇ ਪੈਂਦੇ ਹਨ ਸਾਰੇ ਇੰਦਰੀਏ ਪੈਰਾਂ ਨਾਲ ਤੁਰਿਆ ਨੀ ਜਾਂਦਾ ਹੱਥਾਂ ਨਾਲ ਪਕੜਿਆ ਨੀ ਜਾਂਦਾ ਜੇ ਖੰਡੀ ਚੁਟਕੀ ਫੜੇ ਤੇ ਹੱਥ ਦੀ ਡੁੱਲ ਜਾਂਦੀ ਹੈ ਚਾਰੇ ਕੁੰਡਾ ਝੁੰਡੀ ਹੈ ਇਸ ਪ੍ਰਕਾਰ ਚਾਰੇ ਤਰਫਾਂ ਉੱਤਰ ਦੱਖਣ ਪੂਰਵ ਪੱਛਮ ਖੋਜ ਕੇ ਵੇਖੀਆਂ ਨੇ ਸਾਹਿਬ ਫਰੀਦ ਜੀ ਕਹਿੰਦੇ ਹਨ ਰਹਿਣ ਕਿਥਾ ਉਲਾ ਇਹ ਚਾਰੇ ਖਾਣੀਆਂ ਦੇ ਜੀ ਢੂੰਡ ਕੇ ਵੇਖੇ ਕਿਤੇ ਵੀ ਰਹਿਣਾ ਨਹੀਂ ਹੁੰਦਾ ਜਦੋਂ ਬਿਰਧ ਅਵਸਥਾ ਆ ਜਾਂਦੀ ਹੈ ਅੰਤ ਨੂੰ ਸਰੀਰ ਦਾ ਅੰਤ ਹੋ ਹੀ ਜਾਂਦਾ ਹੈ ਫਰੀਦਾ ਪਾੜ ਪਟੋਲਾ ਧੱਜ ਕਰੀ ਫਰੀਦ ਸਾਹਿਬ ਜੀ ਨੇ ਇਹ ਬਚਨ ਕੀਤੇ ਕਿ ਮਹਾਰਾਜ ਮੈਂ ਪਟੋਲੇ ਜਿਹੜੇ ਪੱਟ ਦੇ ਰੇਸ਼ੋਂ ਦੇ ਵਸਤਰ ਹੈ ਉਹਨਾਂ ਨੂੰ ਪਾੜ ਕੇ ਧੱਜੀ ਜਿਵੇਂ ਆ ਮਰਾਸੀਆਂ ਦੇ ਕੋਲੇ ਛੋਟੀਆਂ ਨਾਲ ਨਿੱਕੀਆਂ ਨਿੱਕੀਆਂ ਲੀਰਾਂ ਬੰਨੀਆਂ ਹੁੰਦੀਆਂ ਉਹ ਧੱਜਾਂ ਹੁੰਦੀਆਂ ਇਉਂ ਪਾੜ ਕੇ ਪਟੋਲੇ ਨੂੰ ਮੈਂ ਧੱਜਾਂ ਵਾਂਗੂ ਲੀਰ ਲੀਰ ਕਰਦੇ ਹਾਂ ਕਹਿੰਦੇ ਝਾੜੀਆਂ ਤੇ ਪਹਿਨਾ ਦਿਆਂ ਕੰਬਲੜੀ ਪਹਿਰੇ ਮਾਰਾ ਮੈਂ ਕੰਬਲ ਜਿਹੜੀ ਹੈ ਉਨੀ ਬਸ ਕਹਿੰਦੇ ਸੁੱਚਾ ਹੁੰਦਾ ਹੈ ਭੇਡ ਦੀ ਉਨ ਦੀ ਇਹ ਕੰਬਲੀ ਪਹਿਨ ਲਵਾਂ ਵੇਸੀ ਸੌ ਮਿਲੇ ਮਹਾਰਾਜ ਮੈਨੂੰ ਦੱਸੋ ਜਿਹਨਾਂ ਲਿਬਾਸਾਂ ਨਾਲ ਮੇਰਾ ਪਤੀ ਅਕਾਲ ਪੁਰਖ ਮਿਲ ਜਾਵੇ ਜੇ ਕੰਬਲੀ ਪਹਿਰੇ ਤੋਂ ਮਿਲ ਜੇ ਮੈਂ ਕੰਬਲੀ ਪਹਿਨ ਲਵਾਂ ਸਾਰੇ ਪਟਲੇ ਰੇਸ਼ਮ ਦੇ ਵਸਤਰ ਲਾ ਦਿਆਂ ਮੈਂ ਉਹ ਵੇਸ ਲਿਬਾਸ ਬਣਾ ਲਵਾਂ ਮੈਨੂੰ ਦੱਸੋ ਮੈਂ ਜਿਸ ਵੇਸ ਨਾਲ ਪਰਮੇਸ਼ਰ ਮਿਲੇ ਤਾਂ ਸਤਿਗੁਰੂ ਭੇਸ ਬਣਾ ਲਵਾਂ ਜਿਹਨਾਂ ਵੇਸਾਂ ਨਾਲ ਪਰਮੇਸ਼ਰ ਪਤੀ ਮਿਲ ਜਾਵੇ ਮਹੱਲਾ ਤੀਜਾ ਸਤਿਗੁਰੂ ਤੀਜੇ ਪਾਤਸ਼ਾਹ ਨੂੰ ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਤੇ ਫਰੀਦ ਸਾਹਿਬ ਨੂੰ ਕਿਹਾ ਕਿ ਅਸੀਂ ਸਾਰੇ ਲੀੜੇ ਲਾ ਦਈਏ
ਕੰਬਲਾਂ ਦੇ ਉੱਤੇ ਲੈ ਲਿਆ ਕਰੀਏ ਤਾਂ ਸੁਣ ਕੇ ਗੁਰੂ ਮਹਾਰਾਜ ਉੱਤਰ ਦਿੰਦੇ ਹਨ। ਮਹੱਲਾ ਤੀਜਾ ਕਾਏ ਪਟੋਲਾ ਪਾੜ, ਜੇ ਭਾਈ ਕਿਸ ਵਾਸਤੇ ਪੱਟ ਰੇਸ਼ਮ ਦੇ ਵਸਤਰਾਂ ਨੂੰ ਪਾੜਤੀ ਪਾੜਨਾ ਕਰਨਾ ਹੈ, ਕੰਬਲੜੀ ਪਹਿਰੇ ਤੇ ਕਿਸ ਵਾਸਤੇ ਕੰਬਲਾਂ ਪਹਿਰਨੀਆਂ ਹਨ, ਨਾਨਕ ਘਰ ਹੀ ਬੈਠਿਆ ਸੋ ਮਿਲੇ, ਤੇ ਕਿਸ ਵਾਸਤੇ ਫਕੀਰ ਬਣਨਾ, ਘਰ ਚ ਬੈਠਿਆ ਹੀ ਪਰਮੇਸ਼ਰ ਮਿਲ ਸਕਦਾ। ਪਤੀ ਗੁਰੂ ਸਾਹਿਬ ਜੀ ਕਹਿੰਦੇ ਹਨ ਜੇ ਨੀਅਤ ਰਾਸ ਕਰੇ, ਜੇ ਨੀਅਤ ਆਪਦੀ ਜਲਦੀ ਭਾਵਨਾ ਰਾਸ ਸਚਾਈ ਵਾਲੀ ਕਰ ਲਵੇ, ਫਿਰ ਵਸਤਰ ਪਾੜਨ ਦੀ, ਪਟੋਲਿਆਂ ਦੇ ਪਾੜਨ ਦੀ ਲੋੜ ਨੀ, ਕਬੜਾਂ ਪਹਿਰਨ ਦੀ ਲੋੜ ਨੀ, ਪਰਮੇਸ਼ਰ ਦਿਲ ਦੀ ਭਾਵਨਾ ਨਾਲ ਮਿਲਣਾ ਹੈ। ਬੇਅੰਤ ਰਾਜੇ ਜਾਣਕਾਰੀ ਦੇ ਰਾਜ ਕਰਦੇ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਹੋਏ ਹਨ। ਮਹੱਲਾ ਪੰਜਵਾਂ ਫਰੀਦਾ ਗਰਭ ਜਿੰਨਾ ਵਡਿਆਈ ਆ, ਪਾਤਸ਼ਾਹ ਫਰੀਦ ਜੀ ਨੂੰ ਸਿਰੋਂ ਪਾਉ ਦਿੰਦੇ ਹਨ। ਫਰੀਦ ਸਾਹਿਬ ਨੂੰ ਕਹਿੰਦੇ ਸਤਿਗੁਰੂ, ਹੇ ਫਰੀਦ, ਜਿਨ੍ਹਾਂ ਦੇ ਅੰਦਰ ਗਰਭ ਹੈ ਗੁਣਾਂ ਦਾ, ਜਿਹਦੇ ਅੰਦਰ ਵਡਿਆਈਆਂ ਦੀ ਭੁੱਖ ਹੈ ਕਿ ਮੇਰੀ ਲੋਕ ਵਡਿਆਈ ਕਰਨ, ਇੱਜ਼ਤ ਕਰਨ, ਅਤੇ ਧੰਨ ਜਿਨ੍ਹਾਂ ਕੋਲੇ ਬਹੁਤ ਹੈ, ਜਵਾਨੀ ਜੋਆ ਵਸਦਾ ਹੈ, ਅਗਾਧ ਡੂੰਘੀ ਜਵਾਨੀ ਚ ਖੁੱਬੇ ਰਹਿੰਦੇ ਕਮਲੇ ਹੋ ਕੇ ਮਸਤ ਹੋਏ ਫਿਰਦੇ ਹੈ ਕਿ ਮੈਨੂੰ ਜਿਹੀ ਜਵਾਨੀ ਮਿਲੀ ਕਿਸੇ ਨੂੰ ਆਈ ਨੀ ਹੈ, ਖੁੰਬ ਤੇ ਵੀ ਢਾਈ ਦਿਨ ਦੀ ਬੁਨਿਆਦ ਦੀ ਜਵਾਨੀ ਆਈ ਜਾਂਦੀ ਹੈ, ਐਵੇਂ ਹੰਕਾਰ ਕਰਦੇ ਰਹਿੰਦੇ, ਅਗਾਧ ਡੂੰਘੇ ਜਵਾਨੀ ਦੇ ਵਿਚ ਭੱਜੇ, ਸ਼ਰਾਬਾਂ ਤੋਂ ਬਿਨਾਂ ਗੱਲ ਹੀ ਨੀ ਕਰਦੇ ਹਨ। ਖਾਲੀ ਚੱਲੇ ਧਣੀ ਸਿਓ, ਉਹ ਭਾਈ ਧਣੀ ਅਕਾਲ ਪੁਰਖ ਮਾਲਕ ਵੱਲੋਂ ਖਾਲੀ ਚੱਲੇ ਦੁਨੀਆਂ 'ਚ, ਉਹਨੇ ਕੋਈ ਗੁਣ ਨੀ ਹਾਸਲ ਕੀਤਾ। ਟਿੱਬੇ ਜਿਉ ਮੀਹਾ, ਜਿਵੇਂ ਟਿੱਬੇ ਤੇ ਮੀਂਹ ਪੈ ਗਏ, ਉਸ ਵੇਲੇ ਉਹ ਟਿੱਬਾ ਫੇਰ ਖੁਸ਼ਕ ਦਾ ਖੁਸ਼ਕ ਹੁੰਦਾ, ਅਹੰਕਾਰੀ ਆਦਮੀ ਅੰਦਰ ਗੁਣ ਕੋਈ ਨੀ ਪੈਂਦਾ ਟਿਕਦਾ, ਟਿੱਬੇ ਦੇ ਮੀਂਹ ਉਹ ਖਾਲੀ ਦੇ ਖਾਲੀ ਖੁਸ਼ਕੀ ਰਹਿ ਜਾਂਦੇ ਹਨ, ਜੋ ਹੰਕਾਰ ਕਰਦੇ ਹਨ ਆਪਦੇ ਗੁਣਾਂ ਦਾ। ਫਰੀਦਾ ਤਿੰਨਾ ਮੁਖ ਡਰਾਵਣੇ, ਫਰੀਦ ਸਾਹਿਬ ਜੀ ਕਹਿੰਦੇ ਉਹਨਾਂ ਦੇ ਮੂੰਹ ਤੋਂ ਤਾਂ ਭਾਈ ਡਰ ਆਉਂਦਾ ਹੈ ਵੀ ਕੀ ਬੋਲ ਪੈਣਗੇ ਮੂੰਹੋਂ, ਇਹ ਕੀ ਬੋਲਣਗੇ ਜਿਸ ਕਰਕੇ ਕਿਸੇ ਦਾ ਦਿਲ ਦੁਖਾ ਦੇਣਗੇ। ਪਰਮੇਸ਼ਰ ਦੇ ਨਾਮ ਨੂੰ ਭੁਲਾਤਾ ਹੈ, ਉਹਨਾਂ ਦੇ ਮੂੰਹ ਤੋਂ ਡਰ ਆਉਂਦਾ ਹੈ ਵੀ ਕੋਈ ਐਸਾ ਕਵਚਨ ਨਾ ਬੋਲ ਦੇਣ ਜਿਸ ਕਰਕੇ ਸਾਡਾ ਨਿਸ਼ਚਾ ਹੀ ਪਰਮੇਸ਼ਰ ਵੱਲੋਂ ਹਿੱਲ ਨਾ ਜਾਵੇ ਕਿਤੇ। ਐਸਾ ਦੁੱਖ ਘਨੇਰੇ, ਐਸੇ ਪੁਰਖਾਂ ਨੂੰ ਐਸ ਲੋਕ ਚ ਵੀ ਬੜਾ ਈਰਖਾ ਆਦਿਕਾਂ ਦਾ, ਕ੍ਰਿਸ਼ਨਾ ਆਦਿਕਾਂ ਦਾ, ਲੋਭ ਆਦਿਕਾਂ ਦਾ ਘਣਾ ਦੁੱਖ ਰਹਿੰਦਾ ਹੈ ਸਲੋਕ ਵਿੱਚ। ਅੱਗੇ ਠੌਰ ਨਾ ਠਾ, ਅੱਗੇ ਪਰਲੋਕ ਚ ਵੀ ਉਹਨਾਂ ਨੂੰ ਠੌਰ ਨੀ ਮਿਲਦਾ ਹੈ, ਤੇ ਨਾ ਸਵਰਗ ਵਿੱਚ ਥਾਂ ਮਿਲਦਾ ਹੈ, ਨਾ ਬ੍ਰਹਮਲੋਕ ਚ ਥਾਂ ਮਿਲਦਾ ਹੈ, ਕਿਤੇ ਵੀ ਉਹਨਾਂ ਦਾ ਆਦਰ ਨੀ, ਠਹਿਰ ਨੂੰ ਥਾਂ ਕਿਤੇ ਨੀ ਮਿਲਦਾ ਉਹਨਾਂ ਨੂੰ। ਫਰੀਦਾ ਪਿਛਲ ਰਾਤ ਨਾ ਜਾਗੇ, ਫਰੀਦ ਸਾਹਿਬ ਵੀ ਪਿਛਲੀ ਰਾਤ ਦੀ ਮਹਿਮਾ ਕਰਦੇ ਹਨ। ਹੇ ਜੀ, ਤੂੰ ਪਿਛਲੀ ਰਾਤ ਘੜੀ ਹੋਈ ਰਾਤ ਤੋਂ ਜਾਗਦਾ ਨੀ ਹੈ, ਤੂੰ ਤਾਂ ਭਾਈ ਜਿਉਂਦਾ ਹੀ ਰੱਬ ਵੱਲੋਂ ਮਰ ਗਿਆ ਹੈ, ਅੰਮ੍ਰਿਤ ਵੇਲੇ ਉੱਠ ਕੇ ਮਾਰ ਸਵਾ ਪੈਰ ਦੇ ਕਰਕੇ ਉੱਠ ਵੀ ਨੀ ਸਕਦਾ ਹੈ। ਰੱਬ ਵਿਸਾਰਿਆ, ਇਹ ਪ੍ਰੇਮੀਆਂ, ਜੇ ਤੂੰ ਵਾਹਿਗੁਰੂ ਨੂੰ ਰੱਬ ਨੂੰ ਭੁਲਾ ਦਿੱਤਾ ਹੈ, ਰੱਬ ਨਾ ਵਿਸਰਿਓ, ਤਾਂ ਰੱਬ ਨੂੰ ਤਾਂ ਨੀ ਤੂੰ ਵਿਸਰਿਆ, ਜਿੱਦਣ ਰੱਬ ਨੂੰ ਰੱਬ ਨੇ ਵਿਸਾਰਦਾ ਉਦੋਂ ਮੁਰਦਾ ਹੋ ਜਾਏਗਾ, ਕਿਸੇ ਨੇ ਤੈਨੂੰ ਪੁੱਛਣਾ ਨੀ, ਅਜੇ ਉਹ ਕਿਰਤ ਘਣਾ ਜਾਣ ਕੇ ਵੀ ਪਾਲਣਾ ਕਰਦਾ, ਕਿਰਤ ਘਣਾ ਨੂੰ ਪਾਲਦਾ ਪ੍ਰਭ ਨਾਨਕ ਸਤਿਬਖਸ਼ਿੰਦ, ਜੇ ਤੈਂ ਵਾਹਿਗੁਰੂ ਨੂੰ ਭੁਲਾਇਆ ਉਹਨੂੰ ਤਾਂ ਨੀ ਤੂੰ ਭੁੱਲਿਆ ਹੋਇਆ, ਜਿੱਦਣ ਉਹਦੀ ਯਾਦ ਤੋਂ ਭੁੱਲ ਗਿਆ ਉਦੋਂ ਮੁਰਦਾ ਹੋ ਜਾਏਗਾ। ਮਹੱਲਾ ਪੰਜਵਾਂ ਫਰੀਦਾ ਕੰਤ ਰੰਗਾਵਲਾ, ਫਰੀਦ ਸਾਹਿਬ ਜੀ ਕਹਿੰਦੇ ਮਹੱਲਾ ਪੰਜਵੇਂ ਪਾਤਸ਼ਾਹ ਸਿਰੋਂ ਪਾ ਦਿੰਦੇ ਆ ਫਰੀਦ ਦੇ ਤਾਈ, ਫਰੀਦਾ ਕੰਤ ਰੰਗਾਵਲਾ, ਫਰੀਦ ਸਾਹਿਬ ਨੂੰ ਕਹਿੰਦੇ ਸਤਿਗੁਰੂ ਜੀ, ਹੇ ਫਰੀਦ, ਹੈ ਕੰਤ ਜੋ ਪਤੀ ਪਰਮੇਸ਼ਵਰ ਹੈ, ਉਹ ਰੰਗਾਵਲਾ ਆਨੰਦੀ ਹੈ, ਆਨੰਦ ਸਰੂਪ ਹੈ, ਵੱਡਾ ਵੇ ਮੋਹਤਾਜ, ਉਹ ਤਾਂ ਬੜਾ ਵੇ ਮੋਹਤਾਜ, ਕਿਸੇ ਦੀ ਕੋਈ ਸ਼ਾਂਤ ਨਹੀਂ ਉਹਨੂੰ, ਵੱਡਾ ਵੇ ਪ੍ਰਵਾਹ ਹੈ, ਅੱਲਾ ਤੇਤੀ ਰਤਿਆ, ਜੇ ਉਸ ਅੱਲਾ ਦੇ ਨਾਲ ਰੰਗੇ ਜਾਓਗੇ, ਪਿਆਰ ਕਰੋਗੇ, ਪ੍ਰੇਮ ਚਿੱਤ ਨੂੰ ਰੰਗ ਲਾਓਗੇ, ਇਹੋ ਸਚਾਵਾ ਸਚਾਈ ਵਾਲਾ ਭਾਈ ਸਾਜੋ ਸਮਾਨ ਸਾਧਨਾ ਦਾ ਇਹੋ ਹੀ ਹੈ, ਜਿਹੜਾ ਪਰਮੇਸ਼ਰ ਦੇ ਨਾਲ ਚਿੱਤ ਨੂੰ ਰੰਗ ਲੈਣਾ ਹੈ, ਇਹੋ ਹੀ ਗਿਆਨ ਦਾ ਸਾਜਣਾ ਹੈ, ਇਹੋ ਸਚਾਈ ਸੱਚ ਸਰੂਪ ਦੀ ਪ੍ਰਾਪਤੀ ਵਾਲਾ ਸਾਜੋ ਸਮਾਨ ਗਿਆਨ ਦੀ ਸਮੱਗਰੀ ਦਾ। ਮਹੱਲਾ ਪੰਜਵਾਂ ਫਰੀਦਾ ਦੁੱਖ ਸੁੱਖ ਇੱਕ ਕਰ, ਹੁਣ ਫੇਰ ਸਤਿਗੁਰੂ ਜੀ ਕਹਿੰਦੇ ਹੇ ਫਰੀਦ, ਦੁੱਖ ਤੇ ਸੁੱਖ ਵਿੱਚ ਇੱਕੋ ਜਿਹੀ ਬਿਰਤੀ ਕਰ ਲੈ, ਭਾਣੇ ਨੂੰ ਮੰਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨ, ਸੁੱਖ ਸੁਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮੰਨ, ਦਿਲ ਤੇ ਲਾਹੇ ਵਿਕਾਰ, ਜਿਹੜੇ ਦਿਲ ਚ ਵਿਕਾਰ ਫੁਰਦੇ ਨਾ, ਕਾਮ ਕਰੋ ਲੋ ਮੋਹ ਹੰਕਾਰ, ਇਹਨਾਂ ਨੂੰ ਲਾਹ ਦੇ ਭਾਈ ਮੇਟ ਦੇ, ਅੱਲਾ ਭਾਵੈ ਤੂੰ ਭਲਾ, ਤੂੰ ਇਹ ਮੰਨ ਲੈ ਕਿ ਜੋ ਅੱਲਾ ਨੂੰ ਪਾਉਂਦਾ ਉਹ ਭਲਾ ਹੈ, ਭਾਣਾ ਮੰਨਣਾ ਕਰ ਦੇ ਵਿੱਚ, ਚੰਗਾ ਮੰਨ ਉਸ ਨੂੰ, ਲੱਭੀ ਦਰਬਾਰ, ਤਾਂ ਤੈਨੂੰ ਭਾਈ ਦਰਬਾਰ ਸੱਚਖੰਡ ਲੱਭੇਗਾ, ਤਾਂ ਦਰਬਾਰ ਸਤ ਸਰੂਪ ਤੈਨੂੰ ਪ੍ਰਾਪਤ ਹੋਵੇਗਾ, ਸਤਸੰਗ ਰੂਪੀ ਦਰਬਾਰ ਚੋਂ
ਉਹ ਪਰਮੇਸ਼ਰ ਦਾ ਸਰੂਪ ਤੁਰਿਆ ਪਦ ਰੂਪ ਤਾਂ ਲੱਭੇਗਾ। ਮਹੱਲਾ ਪੰਜਵਾਂ ਫਰੀਦਾ ਦੁਨੀ ਵਜਾਈ। ਹੋਰ ਸਿਰੋਪਾਲ ਫਰੀਦ ਸਾਹਿਬ ਨੂੰ ਦਿੰਦੇ ਆ ਸਤਿਗੁਰੂ ਜੀ ਸਾਹਿਬ ਕਹਿੰਦੇ ਹੇ ਫਰੀਦਾ ਇਹ ਦੁਨੀਆਂ ਜਿਹੜੀ ਹੈ ਦਮੂਹੀ ਢੋਲਕੀ ਵੀ ਨਹੀਂ ਆਈ ਹੈ। ਇਹ ਤਾਂ ਦੂਏ ਵੀ ਕੋਈ ਇੱਕ ਤੜਕ ਮਾਰਦਾ ਦੂਆ ਉਦੋਂ ਦੂਣੀ ਤੜਕ ਮਾਰਦਾ, ਇੱਕ ਚਪੇੜ ਮਾਰਦਾ ਦੂਆ ਦੋ ਮਾਰ ਦਿੰਦਾ। ਇਸ ਪ੍ਰਕਾਰ ਦੁਨੀਆਂ ਤਾਂ ਜਿਹੜੀ ਹੈ ਇਹ ਖੜਕਾਈ ਹੋਈ ਢੋਲਕੀ ਵੀ ਨਹੀਂ ਖੜਕਦੀ ਹੈ। ਇਹ ਦੁਨੀਆਂ ਦੇ ਨਾਲ ਹੀ ਤੈਨੂੰ ਚਾਹੀਦਾ ਵੱਜਣਾ, ਤੂੰ ਵੀ ਇਹਨਾਂ ਦੇ ਨਾਲ ਹੀ ਖੜਕਦਾ ਰਹਿੰਦਾ। ਮੈਨੂੰ ਐਂ ਕਹਿੰਦੇ ਆ, ਮੈਨੂੰ ਇਹ ਕਹਿਤਾ ਇਹ ਖੜਕਿਆ ਨਾ ਕਰ, ਤੈਨੂੰ ਯੋਗ ਨਹੀਂ। ਕੋਈ ਕੁਝ ਕਹੀ ਜਾਵੇ ਭਾਵੇਂ ਚੰਗਾ ਭਾਵੇਂ ਮੰਦਾ, ਜੈਸੀ ਨਜ਼ਰ ਤੁਮਾਰੀ, ਕੋਈ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਮ ਦੀ ਹੈ ਧਾਰ, ਇਹ ਗੁਣ ਅੰਦਰ ਆਉਣੇ ਚਾਹੀਦੇ ਹਨ। ਸੋਈ ਜੀਉ ਨਾ ਵੱਜਦਾ ਇਸ ਫਰੀਦਾ, ਤੂੰ ਵੀ ਇਹਨਾਂ ਦੇ ਨਾਲ ਖੜਕਦਾ ਰਹਿੰਦਾ ਹੈ। ਜੇ ਕੋਈ ਤੈਨੂੰ ਬੁਰਾ ਕਹੇ ਉਹਨੂੰ ਸ਼ਰਾਫ ਦਿੰਦਾ ਹੈ, ਜਿਹੜਾ ਭਲਾ ਕਹੇ ਉਹਨੂੰ ਮਿੱਤਰ ਸਮਝਦਾ ਹੈ। ਸੋਈ ਜੀਉ ਨਾ ਵੱਜਦਾ ਜੀਵ ਨਹੀਂ ਖੜਕਦਾ ਹੈ। ਮਹਾਰਾਜ ਸਾਹਿਬ ਕਹਿੰਦੇ ਆਪੋ ਵਿੱਚ ਅਲੋ ਕਰਦਾ ਸਾਰ, ਅੱਲਾ ਪਰਮੇਸ਼ਰ ਸਾਰ ਸੰਭਾਲ ਕਰਦਾ ਹੈ। ਜਿਹਨੂੰ ਪਰਮੇਸ਼ਰ ਰੱਖਣ ਨੂੰ ਸਮਰੱਥ ਹੋਵੇ ਉਹ ਨੀ ਖੜਕਦਾ, ਕਿਸੇ ਨਾਲ ਬਈਵਾ ਨਹੀਂ ਹੈ। ਮਹੱਲਾ ਪੰਜਵਾਂ ਫਰੀਦਾ ਦਿਲ ਰੱਤਾ ਇਸ ਦੁਨੀ ਸਿਓ। ਫਰੀਦ ਸਾਹਿਬ ਜੀ ਕਹਿੰਦੇ ਜਿਹੜਾ ਦਿਲ ਹੈ ਮਨ ਸਾਰਿਆਂ ਦਾ ਇਸ ਦੁਨੀਆਂ ਮਾਇਆ ਵਿੱਚ ਰੰਗਿਆ ਹੋਇਆ ਸਾਰਿਆਂ ਦਾ, ਦੁਨੀ ਨਾ ਕੀਤਾ ਕੰਮ, ਇਹ ਮਾਇਆ ਤੇ ਦੁਨੀਆ ਕਿਸੇ ਕੰਮ ਨਹੀਂ ਭਾਈ ਆਉਣੀ ਅੰਤ ਨੂੰ। ਫਕੀਰਾਂ ਗਾਖੜੀ, ਫਕੀਰ ਸੰਤਾਂ ਦੀ ਮਿਸਲ ਜਿਹੜੀ ਰਹਿਣੀ ਹੈ, ਸੰਤਾਂ ਦੀ ਮਿਸਲ ਹੈ ਜਿਹੜੀ, ਜਿਵੇਂ ਮਿਸਲਾਂ 12 ਸਨ, ਉਹਨਾਂ ਦੀ ਵੱਖੋ ਵੱਖਰੀ ਸੁਭਾਅ ਸਨ, ਇਹ ਫਕੀਰਾਂ ਦੀ ਜਿਹੜੀ ਮਿਸਲ ਹੈ ਰਹਿਣੀ ਹੈ ਮਹਾਤਮਾ ਦੀ, ਅੰਮ੍ਰਿਤ ਉੱਠਣਾ ਪਿੱਛੇ ਰਾਤੀ ਜਾਗਣਾ, ਨਾਮ ਦਾਨ ਇਸ਼ਨਾਨ ਵਧਾਏ, ਇਹ ਸਾਧੂਆਂ ਦੀ ਜਿਹੜੀ ਮਿਸਲ ਹੈ ਰਹਿਣੀ ਹੈ ਮਹਾਤਮਾ ਦੀ, ਇਹ ਮਿਸਲ ਹੈ ਜਿਹੜੀ ਰਹਿਤ ਰੱਖਣੀ ਉਹਨਾਂ ਨੇ। ਤੋ ਪਾਈਆ ਪੂਰ ਕਰਮ, ਇਹ ਫਕੀਰਾਂ ਵਾਲੀ ਜਿਹੜੀ ਰਹਿਣੀ ਹੈ, ਇਹ ਮਿਸਲ ਹੈ ਉਹਨਾਂ ਦੀ, ਇਹ ਜੀਵਨ ਦੀ, ਇਹ ਪੂਰੀਆਂ ਕਰਮਾਂ ਕਰਕੇ ਪ੍ਰਾਪਤ ਹੋ ਸਕਦੀ ਹੈ, ਐਵੇਂ ਨੀ ਇਹ ਦਾਤ ਪ੍ਰਾਪਤ ਹੁੰਦੀ। ਪਹਿਲੇ ਪਹਿਰੇ ਫੁੱਲੜਾ ਸਾਧ ਸਿੰਘ ਜੀ, ਫਰੀਦ ਸਾਹਿਬ ਜੀ ਦੇ ਪੋਤੇ ਚੇਲੇ ਸ਼ੇਖ ਬ੍ਰਹਮ ਪਾਕ ਪਟਨ ਚ ਬੈਠੇ ਸਨ। ਇਹ ਰਾਤ ਨੂੰ ਫਕੀਰ ਜਾਗਿਆ ਕਰਦੇ ਸਾਰੀ ਰਾਤ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਆਏ ਸਨ ਇੱਥੇ ਇਹਨਾਂ ਨੂੰ ਮਿਲਣ, ਤੇ ਸਤਿਗੁਰੂ ਮਹਾਰਾਜ ਸਾਹਿਬ ਵੱਡੀ ਰਾਤ ਗਈ ਤੋਂ ਗਰੀਬ ਨਵਾਜ ਜੀ ਲੇਟ ਗਏ ਬਰਾਜ ਗਏ ਗੁਰੂ ਨਾਨਕ ਸਾਹਿਬ ਜੀ। ਜਿਸ ਵਕਤ ਬਰਾਜ ਗਏ, ਇੱਕ ਸ਼ਾਹੂਕਾਰ ਫਕੀਰਾਂ ਨੂੰ ਰੋਜ਼ ਦੁੱਧ ਲੈ ਕੇ ਆਉਂਦਾ ਹੁੰਦਾ ਸੀ ਤੇ ਫੁਲਕਾ ਛਕਾ ਕੇ ਜਾਂਦਾ ਹੁੰਦਾ ਸੀ। ਗੁਰੂ ਮਹਾਰਾਜ ਸਾਹਿਬ ਤੋਂ ਪਹਿਲਾਂ ਉਹ ਆਇਆ, ਆਉਣ ਤੋਂ ਫੁਲਕਾ ਸਾਰਿਆਂ ਫਕੀਰਾਂ ਨੂੰ ਖਵਾ ਗਿਆ, ਤੇ ਫਿਰ ਉਹ ਦੁੱਧ ਲੈ ਕੇ ਆਇਆ ਦੀ ਰਾਤੋਂ, ਤੇ ਗੁਰੂ ਮਹਾਰਾਜ ਸਾਹਿਬ ਲੇਟੇ ਹੋਏ ਸੀ ਤੇ ਫਰੀਦ ਦੇ ਪਿਆਲੇ 'ਚ ਪਾ ਪਾ ਦੁੱਧ, ਜਿੰਨੇ ਫਕੀਰ ਤਪ ਕਰਦੇ ਸੀ ਉਹਨਾਂ ਦੇ ਪਾ ਪਾ ਦੁੱਧ ਪਾ ਤਾ ਉਹਨਾਂ ਫਕੀਰਾਂ ਨੇ ਪੀ ਲਿਆ, ਇੱਕ ਇੱਕ ਮੋਹਰ ਸਾਰਿਆਂ ਨੂੰ ਦੇ ਦਿੱਤੀ। ਤੇ ਜਿੱਥੇ ਗੁਰੂ ਸਾਹਿਬ ਬਰਾਜੇ ਸੀ, ਸਤਿਗੁਰੂ ਜੀ ਬਰਾਜੇ ਹੋਏ ਜਾਣ ਕੇ ਉਹ ਦੁੱਧ ਦਾ ਜਿੰਨਾ ਸਾਰਾ ਭਾਂਡਾ ਸੀ ਭਰਿਆ, ਉਹ ਮਹਾਰਾਜ ਦੇ ਕੋਲੇ ਰੱਖਤਾ, ਫਕੀਰਾਂ ਨੂੰ ਦੁੱਧ ਦੇ ਕੇ ਬਚਦਾ, ਤੇ ਜਿੰਨੀਆਂ ਮੋਹਰਾਂ ਸੀ ਉਹ ਦੁੱਧ 'ਚ ਪਾ ਕੇ ਭੇਟਾ ਕਰ ਗਿਆ ਚਲਿਆ ਗਿਆ। ਗੁਰੂ ਮਹਾਰਾਜ ਸਾਹਿਬ ਜੀ ਲੇਟੇ ਹੋਏ ਜਾਣ ਕੇ ਇਹ ਸ਼ੇਖ ਬ੍ਰਹਮ ਨੇ ਉਸ ਵੇਲੇ ਸਲੋਕ ਉਚਾਰਿਆ, ਪਹਿਲੇ ਪਹਿਰੇ ਫੁੱਲੜਾ, ਪਹਿਲੇ ਪਹਿਰ ਸਾਨੂੰ ਦੇਖ ਲਓ ਫੁਲਕੇ ਮਿਲ ਗਏ ਹਨ, ਫਲ ਪੀ ਪੱਛਾ, ਪਿਛਲੀ ਰਾਤ ਦੁੱਧ ਸਾਨੂੰ ਆ ਕੇ ਮਿਲਿਆ, ਸਾਨੂੰ ਫਲ ਫਲੂਟ ਆ ਕੇ ਮਿਲ ਗਿਆ ਹੈ। ਜਾਗਨ ਲਹਨ ਸੇ, ਜਿਹੜੇ ਜਾਗਦੇ ਉਹ ਹੀ ਲੈਂਦੇ ਹਨ। ਸਾਈ ਕੱਲੋ, ਸਾਈ ਦੇ ਕੱਲੋ ਨਾਂ ਤਰਫੋਂ ਪਹਾੜੀ ਬੋਲੀ ਹੈ, ਸਾਈ ਦੇ ਪਾਸੋਂ ਦਾਤ ਦੇ ਤਾਂ ਹੀ ਲੈਂਦੇ ਹਨ। ਦਾਤੀ ਸਾਹਿਬ ਸੰਧਿਆ, ਸਤਿਗੁਰੂ ਸਾਹਿਬ ਬੋਲ ਪਏ ਉਸ ਵੇਲੇ, ਕਹਿੰਦੇ ਫਕੀਰੋ ਕੀ ਮਾਣ ਕਰਦੇ ਹੋ, ਦਾਤਾਂ ਤੇ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੀਆਂ ਹਨ, ਕਿਆ ਚੱਲਾ ਇਸ ਨਾਲ, ਇਸ ਵਾਹਿਗੁਰੂ ਦੇ ਨਾਲ ਕਿਸੇ ਦਾ ਜ਼ੋਰ ਕੀ ਚੱਲ ਸਕਦਾ ਹੈ। ਇੱਕ ਜਾਗੰਦੇ ਨਾ ਲੈ, ਇੱਕ ਜਾਗਦੇ ਤੁਸੀਂ ਨਹੀਂ ਲੈ ਸਕਦੇ ਉਸ ਦਾਤਾਂ ਨੂੰ, ਸੁੱਤਿਆਂ ਨੂੰ ਸੁੱਤਿਆਂ ਨੂੰ ਉਠਾ ਕੇ ਵੇਖੋ, ਸਾਡੇ ਪਾਸ ਰੱਖ ਗਿਆ ਸੀ ਸਾਰੇ, ਮੋਹਰਾਂ ਬੱਚੀਆਂ ਵੀ ਦੇ ਗਿਆ ਤੇ ਦੁੱਧ ਦਾ ਤਸਲਾ ਵੀ ਭਰਿਆ ਦੇ ਗਿਆ। ਸੁਣ ਕੇ ਫਕੀਰ ਹੈਰਾਨ ਹੋ ਗਏ, ਇਸੇ ਪ੍ਰਕਾਰ ਅੰਤਰੀ ਵੈ ਸਮਝੋ, ਪਹਿਲੇ ਪਹਿਰ ਫੁੱਲੜਾ, ਕਹਿੰਦੇ ਪਹਿਲੇ ਪਹਿਰ ਜਿਹੜਾ ਭਜਨ ਕਰਨਾ ਨੇ, ਫੁੱਲ ਲੱਗਣੇ ਹੁੰਦੇ ਨੇ ਜਿਵੇਂ ਬਿਰਛ ਨੂੰ, ਫੁੱਲ ਪਹਿਲਾਂ ਲੱਗਦੇ ਫਲ ਲੱਗਣ ਤੋਂ, ਪਹਿਲੀ ਰਾਤ ਜਿਹੜਾ ਭਜਨ ਕਰਨਾ ਫੁੱਲ ਲੱਗਣ ਵਾਂਗੂ ਹੈ, ਫਲ ਪੀ ਪਛਾਰਾ, ਅਤੇ ਜਿਹੜੀ ਪਿਛਲੀ ਰਾਤ ਭਜਨ ਕਰਨਾ ਇਹ ਫਲ ਲੱਗਣ ਵਾਂਗੂ ਹੈ, ਜਿਹੜਾ ਪਿਛਲੀ ਰਾਤ ਭਜਨ ਕਰਦਾ ਉਹਨੂੰ ਫਲ ਲੱਗਦੇ ਹਨ। ਜੋ ਜਾਗਨ ਲਹਨ ਸੇ, ਪਹਿਲੀ ਰਾਤ ਜਿਹੜਾ ਪਹਿਰ ਤੇ ਉਮਰ ਚ ਭਜਨ ਕਰਨਾ ਹੈ, ਉਹ ਸਾਧ ਸਿੰਘ ਜੀ ਫੁੱਲ ਵੀ ਨਹੀਂ ਆਈ, ਸੁਭ ਗੁਣ ਧਰਮ ਰੂਪੀ ਫੁੱਲ ਉਹਨਾਂ ਨੂੰ ਆ ਜਾਂਦੇ ਆ। ਜਿਹੜੇ ਪਿਛਲੇ ਪਹਿਰ
उम्र विच भजन करते है उन्होंने ब्रह्म ज्ञान की फल लग जाता है। जो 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 जागन लहन से जड़े जागदे परमेश्वर दे पासों दातां लैंदे हन आई कन्नों दा आई दे कन्नों पासों ते दातां प्राप्त करदे परमेश्वर दे पासों ब्रह्म ज्ञान दियां ते धर्म दियां दाती साहिब संधिया सरदार जी कहंदे फकीर होए तां दातां साहिब अकाल पुरख वाहिगुरु दियां हन क्या चला किस नाल नाल किसे दा की जोर चल सकदा है इस जागन दे ना लहन इस जागदे देख लो लै नहीं सकदे दात नूं इस ना सुतिया नूं उठा के देना ते सिखां नूं प्रश्न कीते सी श्री गुरु अर्जुन देव दे पास के महाराज मारन के सुत्या नूं उठा दिंदा है तां गुरु साहिब दृष्टांत दित्ते हन इत्थे कि भाई ये गल है इह तां दाता साहिब नहीं है इह नाल नहीं चलदियां जिस प्रकार साहिब सिंह जी कोई आदमी बलैत विच जाण वास्ते जहाज ते चढ़न वास्ते बंदरगाह ते जाके बैठ जावे ते जदों जहाज आ जावे उहदे विच चढ़ के उह बह जावे ते बैठ के विच जहाज दे ते सौं जावे ते जिस वे व्यापारी होर हुंदे आ जिहड़े उहनूं सुते नूं जगा के विचे ही व्यापार कर लैंदे आ ओह नफा विचे जहाज दे सुता पिया उठ के लै लैंदे इसे प्रकार ही कारमी हुंदे आ ओह जागदे रहिंदे आ ओह कहिंदे जदों जहाज तुरू उदों चढ़ांगे हाल फिर तुर लीए ते ओह किसे ख्याल च परत जांदे आ ते जहाज दे वे जो बिगल वजदा है ओह सुणदे ही ना सुन तो किसे ख्याल च परत जांदे जहाज तुर जांदा है फिर चोर डाकू आकर घाट तो ही लुट ले जाते इसे प्रकार समझ लो एक जागंदे दाती साहिब समझे दाता जिहड़ियां मालक दियां हन क्या चला तिस नाल की किसे दा जोर चल सकदा है इक जागंदे ना लै इक जागदे जिहड़े आदमी ओह लै नहीं सकदे इक ना सुतिया दे उठा इत्थे भावे कथा की तू सुता पिया आदमी इक ते जेड़े बाहर तुरे फिरदे जागदे ओह कड़ाह प्रसाद जिहनूं भाई साहिब वरताउंदे ओह लै नहीं सकदे ते इत्थे जेड़े बैठे भाई कड़ाह प्रसाद शान वाला अखां खोल ओहनूं सुत्या नूं उठा के मिल जांदा है इसे प्रकार साहिब सिंह जी वाहिगुरू दीआं दातां हन संगत दे विच आलसी आदमी नूं भी दात मिल जांदी है तो ये कहिंदे हन इसे प्रकार दाती साहिब संधिया इदां दातां ब्रह्म ज्ञान दीआं साहिब अकाल पुरख दीआं हन क्या चला किस नाल ओह नाल किहदा की जोर चल सकदा की वाह चल सकदी है इक जागन दे नाल इक जागदे पढ़े लिखे जिहड़े दिमाग वाले आप नूं कहाउंदे आ ओह कहिंदे रोज असीं कथा वी करन जाणदे आ कीर्तन वी करन जाणदे आ संगत दे वक्त आउंदे नहीं बाहर जागदे तुरे फिरदे रहिंदे आप नूं ज्ञानवान कहाउंदे आ जागदे कहाउंदे आ संगत विच जदों दात मिलदी ओह लै नहीं सकदे हन इकला सुतिया दे उठा अनपढ़ हुंदे आ विचारे ओह कहिंदे असीं तां अविद्या नहीं सुते पए हैं उहनां नूं महात्मा तरस करके उठाल के जनी चों बख्शी कर दिंदे आ ब्रह्म ज्ञान दी इस प्रकार इह दातां है वाहिगुरु जी ਕਿਹੜਾ ਜਿਵੇਂ ਜਹਾਜ ਦੇ ਕੇ ਚੜ੍ਹਨਾ ਜਿਵੇਂ ਕੜਾਹ ਪ੍ਰਸ਼ਾਦਾ ਮਿਲਣਾ ਤੇ ਜਿਵੇਂ ਸਾਹਿਬ ਸੰਗਤ ਜੀ ਇਸੇ ਪ੍ਰਕਾਰ ਬੜੇ ਪੜ੍ਹੇ ਲਿਖੇ ਆਦਮੀਆਂ ਨੇ ਸੰਗਤ ਨਾ ਕਰਨੀ ਉਹ ਖਾਲੀ ਰਹਿ ਜਾਣਾ ਇਹ ਤਰੀਕੇ ਤੈਨੂੰ ਸਮਝ ਨੇ ਇਸੇ ਪ੍ਰਕਾਰ ਹੋਰ ਸਮਝੋ ਦਾਤੀ ਸਾਹਿਬ ਸੰਧੀਆਂ ਇਹ ਦਾਤਾਂ ਸਾਹਿਬ ਅਕਾਲ ਪੁਰਖ ਦੀਆਂ ਹਨ ਸਾਰੀਆਂ ਕਿਆ ਚੱਲਾ ਤਿਸ ਨਾਲ ਉਸਦੇ ਨਾਲ ਕੀ ਚਾਹੀਦਾ ਉਹਦੀ ਆਗਿਆ ਨਾਲ ਚੱਲਣਾ ਚਾਹੀਦਾ ਹੈ ਵਾਹਿਗੁਰੂ ਦੇ ਭਾਣੇ ਚੱਲਣਾ ਚਾਹੀਦਾ ਰਜਾ ਵਿੱਚ ਇੱਕ ਜਾਗੰਦੇ ਨਾ ਲੈਣ ਇੱਕ ਜਾਗਦੇ ਜਿਹੜੇ ਲੈ ਲੈਣ ਨਾਲ ਹਨ ਉਹਦਾ ਮਿਲੇ ਰਹਿੰਦੇ ਹਨ ਪਾਠ ਨਹੀਂ ਨਾਲ ਹਨ ਕਰਨ ਅਰਥ ਵਾਸਤੇ ਕੀਤਾ ਹੈ ਇੱਕ ਜਾਗਦੇ ਗਿਆਨਵਾਨ ਮਹਾਰਾਜ ਦੇ ਨਾਲ ਮਿਲੇ ਹੋਏ ਹਨ ਇਤਨਾ ਸੁਤਿਆ ਦੇ ਇੱਕ ਜਿਹੜੇ ਜਗਿਆਸੂ ਵਿਦਿਆ ਨਹੀਂ ਸੁੱਤੇ ਤੇ ਉਹਨਾਂ ਨੂੰ ਵੀ ਉਠਾਲ ਕੇ ਬਖਸ਼ੀ ਕਰ ਦਿੰਦੇ ਹੈ ਕਿਉਂ ਦਾਤਾਂ ਸਾਹਿਬ ਸੰਗਤ ਜੀ ਵਾਹਿਗੁਰੂ ਦੇ ਘਰੋਂ ਪ੍ਰਾਪਤ ਹੋ ਜਾਂਦੀਆਂ ਹਨ ਦਾਤੀ ਸਾਹਿਬ ਸੰਧਿਆ ਕਿਆ ਚੱਲਿਆ ਕਿਸ ਨਾਲ ਇੱਕ ਜਾਗੰਦੇ ਨਾਲ ਹਨ ਇੱਕ ਨਾ ਸੁੱਤਿਆ ਦੇ ਉਸਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂੰ ਦੇਂਦੀਏ ਸੁਹਾਗ ਤੂੰ ਤਾਉ ਤਲਕਾਈ ਤੂਰ ਤੂੰ ਦੇਂਦੀਏ ਸੁਹਾਗ ਤੂੰ ਤਾਉ ਤਲਕਾਈ ਤੂਰ ਜਿੰਨਾ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ
ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ। ਦੇਂਦੀਏ ਸੁਹਾਗ ਕੀ ਸਾਧ ਸੰਗਤ ਨੂੰ ਸਾਧੂ ਸੀ ਉਹਨੂੰ ਪਰਮੇਸ਼ੁਰ ਦੀ ਪ੍ਰਾਪਤੀ ਦਾ ਆਨੰਦ ਸਿਖਿਆਤ ਨਹੀਂ ਸੀ ਹੋਇਆ। ਉਹ ਬੜੇ ਯਤਨ ਕਰਦਾ ਸੀ, ਬਹੁਤ ਮਿਹਨਤ ਕਰਦਾ ਸੀ। ਉਸ ਨੂੰ ਵੇਖ ਕੇ ਫਰੀਦ ਸਾਹਿਬ ਜੀ ਦੇ ਅੱਗੇ ਉਹਨਾਂ ਆ ਕੇ ਸਵਾਲ ਕੀਤਾ ਕਿ ਹੇ ਫਰੀਦ ਜੀ, ਮੈਨੂੰ ਪਰਮੇਸ਼ੁਰ ਦਾ ਆਨੰਦ ਸਿਖਿਆਤ ਕਿਉਂ ਨਹੀਂ ਹੋਇਆ, ਕੀ ਕਾਰਨ ਹੈ? ਤਾਂ ਦੱਸਦੇ ਹਨ ਸੁਹਾਗਵੰਤੀ ਦੇ ਦ੍ਰਿਸ਼ਟਾਂਤ ਦੁਆਰਾ ਇਹ ਵਚਨ ਫਰਮਾਉਂਦੇ ਹਨ। ਢੂੰਡੇਂਦੀਏ ਸੁਹਾਗ ਇਹ ਸਖੀਏ ਸੁਹਾਗ ਨੂੰ ਢੂੰਡਣ ਵਾਲੀ ਦੇ ਪਤੀ ਦੇ ਆਨੰਦ ਦੀ ਪ੍ਰਾਪਤੀ ਦੀ ਖੋਜ ਕਰਨ ਵਾਲੀ ਤੇਰੇ ਸਰੀਰ ਚ ਕੋਈ ਨਾ ਕੋਈ ਕੋਰ ਨਾ ਕਾਣੋ ਹੈ, ਤੇਰੇ ਸਰੀਰ ਚ ਕੋਈ ਨੁਕਸ ਹੈ, ਕੋਈ ਨਾ ਕੋਈ ਤੇਰੇ ਵਿੱਚ ਕੋਈ ਕਲੰਕ ਰੂਪੀ ਕਾਣੋ ਹੈ। ਲਾਓ ਸੁਹਾਗਣੀ ਤੂੰ ਝਾਕ ਜੋ ਹੋਰਨਾਂ ਦੀ ਰੱਖਦੀ ਹੈ ਤੇਰੇ ਚ ਕਸੂਰ ਹੈ। ਜਿਨ੍ਹਾਂ ਨਾਂ ਸੁਹਾਗਣੀ ਜਿਨ੍ਹਾਂ ਦਾ ਨਾਂ ਸੁਹਾਗਵੰਤੀਆਂ ਹੈ ਜਿਨ੍ਹਾਂ ਝਾਕ ਨਾ ਹੋ ਉਹਨਾਂ ਨੂੰ ਆਪਣੇ ਪਤੀ ਤੋਂ ਬਗੈਰ ਹੋਰ ਕਿਸੇ ਦੀ ਝਾਕ ਨਹੀਂ ਹੁੰਦੀ, ਤੇ ਉਹ ਸੁਹਾਗਵੰਤੀਆਂ ਹੁੰਦੀਆਂ ਹਨ। ਪਤੀ ਪਤਾ ਇਸਤਰੀਆਂ ਹੁੰਦੀਆਂ ਹਨ। ਇਸੇ ਪ੍ਰਕਾਰ ਢੂੰਡੀਏ ਸੁਹਾਗ ਹੇ ਪਰਮੇਸ਼ਰ ਦੇ ਆਨੰਦ ਨੂੰ ਢੂੰਡਣ ਵਾਲੀਏ ਜਸ ਨੂੰ ਸਖੀਏ ਤੇਰੇ ਸਰੀਰ ਚ ਕੋਈ ਨਾ ਕੋਈ ਕਾਣੋ ਹੈ, ਤੂੰ ਕਿਸੇ ਦੇਵੀ ਦੇਵਤੇ ਦੀ ਉਪਾਸ਼ਨਾ ਵਿੱਚ ਫਸੀ ਹੋਈ ਹੈ। ਜਿਨ੍ਹਾਂ ਲਾਓ ਸੁਹਾਗ ਜਿਨ੍ਹਾਂ ਦਾ ਨਾਮ ਪਰਮੇਸ਼ੁਰ ਦੇ ਆਨੰਦ ਵਾਲੀਆਂ ਮਹਾਤਮਾ ਰੂਪ ਸਖੀਆਂ ਹੈ, ਜਿਨ੍ਹਾਂ ਝਾਕ ਨਾ ਹੋ ਉਹਨਾਂ ਨੂੰ ਕਿਸੇ ਦੇਵੀ ਦੇਵਤੇ ਦੀ ਹੋਰ ਝਾਕ ਨਹੀਂ, ਬਿਨ ਭਗਵੰਤ ਨਾ ਹੀ ਹਨ ਕੋਏ, ਬਿਨਾਂ ਭਗਵੰਤ ਤੋਂ ਉਹ ਜਾਣਦੇ ਖਸਮ ਛੋਟ ਦੂਜੇ ਲੱਗੇ ਡੁੱਬੇ ਸੇ ਬਨਜਾਰੇ ਆ, ਵਾਹਿਗੁਰੂ ਨੂੰ ਛੱਡ ਕੇ ਜਿਹੜੇ ਦੂਜੇ ਪਾਸੇ ਲੱਗੇ ਉਹ ਬਨਜਾਰੇ ਡੁੱਬ ਜਾਂਦੇ ਹਨ ਸੰਸਾਰ ਸਮੁੰਦਰ ਵਿੱਚ, ਤੇ ਉਹਨਾਂ ਨੂੰ ਕੋਈ ਝਾਕ ਨਹੀਂ ਬਿਨਾਂ ਵਾਹਿਗੁਰੂ ਤੋਂ। ਉਸੇ ਦੇ ਪਾਸ ਹੀ ਪਿਆਰ ਦੇ ਨਾਲ ਜੁੜੇ ਰਹਿੰਦੇ ਹਨ ਹਰ ਵਕਤ, ਕੋਈ ਕਲੰਕ ਨਹੀਂ ਉਹ ਖੜਦੇ ਕਿਸੇ ਵੀ ਹੋਰ ਉਪਾਸ਼ਨਾ ਦਾ। ਖਬਰ ਮੰਜ ਕਮਾਲ ਹੇ ਮਹਾਰਾਜ ਮੈਨੂੰ ਦੱਸੋ ਕਿਸ ਪ੍ਰਕਾਰ ਮੈਂ ਮਨ ਨੂੰ ਜਿੱਤਾਂ, ਤਾਂ ਦੱਸਦੇ ਹਨ ਖਬਰ ਮੰਜ ਕਮਾਲ ਹੇ ਭਾਈ ਮੰਜ ਹਿਰਦੇ ਦੇ ਜਿਹੜਾ ਸਬਰ ਸੰਤੋਖ ਧਾਰਨਾ ਹੈ ਇਹ ਕਮਾਨ ਇਹ ਧਨਖ ਬਣਨਾ ਚਾਹੀਦਾ, ਕਮਾਨ ਹੋਣੀ ਚਾਹੀਦੀ ਹੈ ਇਹ ਸਬਰ ਕਾ ਨੀਹਣ। ਅਤੇ ਜਿਹੜਾ ਇਹ ਤਨ ਵਿੱਚ ਸੰਤੋਖ ਧਾਰਨ ਕਰਨਾ ਇਹ ਸਬਰ ਸੰਤੋਖ ਦਾ ਨੀਹਣ ਚਿੱਲਾ ਹੋਣਾ ਚਾਹੀਦਾ ਹੈ ਸਬਰ ਸੰਦਾ ਬਾਣ। ਅਤੇ ਜਿਹੜਾ ਬਾਣੀ ਚ ਸੰਤੋਖ ਦੇ ਵਚਨ ਕਹਿਣੇ ਆ ਲਾਲਚ ਚ ਨਾ ਫਸੇ ਰਹਿਣਾ ਇਹ ਸੰਤੋਖ ਦਾ ਤੀਰ ਹੈ, ਬਾਣੀ ਚ ਜਿਹੜਾ ਬੋਲਣਾ ਹੈ ਸੰਤੋਖ ਦੇ ਵਚਨ ਕਰਨੇ ਇਹ ਤੀਰ ਹੈ। ਖਾਲਕ ਖਤਾ ਨਾ ਕਰ ਜੇ ਕਰਕੇ ਭਾਈ ਜਿਹੜਾ ਮਨ ਤੇ ਸੰਤੋਖ ਹੈ ਬਣਿਆ ਹੋਵੇ ਜੇ ਕਰਕੇ ਧਨਖ, ਤੇ ਜਿਹੜਾ ਸਰੀਰ ਤੇ ਸੰਤੋਖ ਹੈ ਬਣਿਆ ਹੋਵੇ ਚਿੱਲਾ, ਤੇ ਜਿਹੜਾ ਬਾਣੀ ਵਿੱਚ ਸੰਤੋਖ ਹੋਣਾ ਇਹ ਬਣਿਆ ਹੋਵੇ ਤੀਰ। ਖਾਲਕ ਖਤਾ ਨਾ ਕਰ ਇਹੋ ਜਿਹਾ ਸਬਰ ਦਾ ਤੀਰ ਹੋਵੇ ਤੇਰੇ ਕੋਲੇ ਤੇ ਸੰਤੋਖ ਇਸੇ ਪ੍ਰਕਾਰ ਧਰਮ ਵਸਿਸ਼ਟ ਜਿਹੜਾ ਮਨ ਹੋਇਆ ਇਹ ਧਨਖ ਬਣਿਆ ਹੋਇਆ ਹੋਵੇ, ਅਤੇ ਤਨ ਜਿਹੜਾ ਹੈ ਨਿਸ਼ਚੇ ਦੇ ਸਹਿਤ ਇਹ ਆਪਣੇ ਬਣਿਆ ਹੋਵੇ ਨੀਹ ਨੂੰ ਸਾਲ ਸੰਕਿਲਾ ਬਣਿਆ ਹੋਇਆ ਹੋਵੇ, ਤੇ ਬਾਣੀ ਚ ਜਿਹੜਾ ਸੰਤੋਖ ਹੈ ਤੀਰ ਬਣਿਆ ਹੋਇਆ ਹੋਵੇ ਜੇ ਕਰਕੇ ਖਾਲਕ ਖਤਾ ਨਾ ਕਰ ਖਾਲਕ ਤੈਨੂੰ ਗੁਨਾਹਗਾਰ ਨਿਸ਼ੇ ਕਰ ਸਕੇਗਾ। ਖਾਲਕ ਖਲਕ ਦਾ ਮਾਲਕ ਤੇਰੇ ਗੁਨਾਹਾਂ ਨੂੰ ਸਾਰਿਆਂ ਨੂੰ ਮਾਫ਼ ਕਰ ਦੇਵੇਗਾ, ਤੇਰੇ ਗੁਨਾਹਾਂ ਨੂੰ ਉਹ ਤੈਨੂੰ ਗੁਨਾਹਾਂ ਨੂੰ ਤੇਰੇ ਨੂੰ ਬਖਸ਼ ਦੇਵੇਗਾ ਸਬਰ ਸੰਤੋਖ ਕਰਕੇ, ਤੂੰ ਗੁਨਾਹ ਨਹੀਂ ਫਿਰ ਕਦੇ ਕੁਛ ਕਰੇਗਾ, ਬਖਸ਼ਿਆ ਜਾਵੇਗਾ ਮਹਾਰਾਜ ਦੀ ਕਿਰਪਾ ਕਰਕੇ। ਸਬਰ ਅੰਦਰ ਸਾਵਰੀ ਮਹਾਰਾਜ ਸੰਤੋਖੀਆਂ ਦੀ ਗੱਲ ਦੱਸੋ, ਕਹਿੰਦੇ ਭਾਈ ਜਿਹੜੇ ਸਬਰ ਅੰਦਰ ਹਿਰਦੇ ਦੇ ਰੱਖਦੇ ਹੈ ਤੇ ਬਾਣੀ ਕਰਕੇ ਵੀ ਸੰਤੋਖੀ ਹਨ, ਉਹ ਤਨ ਦਾ ਮਾਨ ਸੰਤੋਖ ਦੇ ਨਾਲ ਇਉਂ ਜਾਲ ਦਿੰਦੇ ਹੈ, ਸੰਤੋਖ ਦੀ ਅੱਗ ਦੇ ਨਾਲ ਲੋਭ ਜਿਹੜਾ ਤਨ ਦੇ ਅੰਦਰ ਹੈ ਇਹ ਲੋਭ ਵਾਲੀ ਵਿਰਤੀ ਨੂੰ ਸਾੜ ਦਿੰਦੇ ਹਨ, ਮੇੜ ਦਿੰਦੇ ਹਨ। ਕੋਲ ਨਜੀਕ ਖੁਦਾਏ ਉਹ ਐਸੇ ਪਿਆਰੇ ਉਹਨਾਂ ਛੱਡੇ ਲਾਲਚ ਦੁਨੀ ਕੇ ਹਰਸ਼ਾਂ ਦੇ ਵਲਾਈ, ਲਾਲਚ ਛੋਟੇ ਹੁੰਦੇ ਉਹ ਲਾਲਚ ਦੁੱਖ ਭਾਰੀ, ਇਸ ਪ੍ਰਕਾਰ ਹੈ ਉਹਨਾਂ ਨੇ ਕੋਲ ਨਜੀਕ ਖੁਦਾਏ ਉਹ ਨਿਰਵਰਤੀ ਹੋ ਜਾਂਦੇ, ਖੁਦਾ ਦੇ ਅੰਤਰਮੁਖ ਵਿਰਤੀ ਵਾਹਿਗੁਰੂ ਜੁੜ ਜਾਂਦੀ ਹੈ ਉਹਨਾਂ ਦੀ, ਭੇਤ ਨਾ ਕਿਸੇ ਦੇ ਇਹੋ ਜਿਹੇ ਨਿਰਵਰਤੀ ਹੁੰਦੇ ਆ, ਕਿਸੇ ਨੂੰ ਦੂਸਰੇ ਕੰਮ ਚ ਭੇਤ ਨਹੀਂ ਦਿੰਦੇ ਕਿ ਅਸੀਂ ਰੱਬ ਨਾਲ ਮਿਲੇ ਹੋਏ ਹਾਂ। ਉੱਤੋਂ ਉਹਨਾਂ ਦੇ ਵਿਹਾਰ ਅਗਿਆਨੀਆਂ ਵਾਂਗੂ ਪ੍ਰਤੀਤ ਹੁੰਦੇ ਹੈ, ਬੋਲ ਚਾਲ ਦੁਨਿਆਵੀਆਂ ਨੂੰ ਪ੍ਰਤੀਤ ਹੁੰਦੀ ਹੈ, ਪਰ ਅੰਦਰੋਂ ਲਿਵ ਟੁੱਟਦੀ ਨਹੀਂ, ਹਰ ਵਕਤ ਲਿਵ ਲਾਈ ਰੱਖਦੇ ਹੈ। ਪਤਿਵਰਤਾ ਇਸਤਰੀਆਂ ਜਿਹੜੀਆਂ ਹੁੰਦੀਆਂ ਹਨ ਇੱਕ ਤਾਂ ਐਸੀਆਂ ਹੁੰਦੀਆਂ ਹਨ ਜਿਹੜੀਆਂ ਸਾਧ ਸੰਗਤ ਜੀ ਜਦੋਂ ਪਤੀ ਚੇਤੇ ਆ ਕੇ ਵਿਛੜੀਆਂ ਹੋਈਆਂ ਨੂੰ ਉਸ ਵੇਲੇ ਵਿਆਕਲ ਹੋ ਕੇ ਮੂਰਛਾ ਖਾ ਜਾਂਦੀਆਂ ਹਨ, ਤੇ ਕਈਆਂ ਜੀ ਹੁੰਦੀਆਂ ਵਿਹਾਰ ਕਰਦੀਆਂ ਵੀ ਰਹਿੰਦੀਆਂ ਪਰ ਝੋਰੇ 'ਚ ਰਹਿੰਦੀਆਂ ਪਤੀ ਦੇ ਵਿਛੋੜੇ ਕਰਕੇ। ਇੱਕ ਐਸੀਆਂ ਹੁੰਦੀਆਂ ਹਨ ਉਹ ਪਤੀ ਦੇ ਧਿਆਨ ਨੂੰ ਵਸਾਇਆ ਹੁੰਦਾ ਹੈ
उत्तों किसी भेज दिखा पति वर धर्म च कायम रही। इस प्रकार साहब संघ जी एक तो यह है वह बिहार परते रेंगे पर जो महाराज जी याद आ जाए उदो उन्हों तो सारे बिहार छुट जाते हैं वो लटूए होकर डिग पेंगे है। एक कहे जे हम बिहार भी करते रहेंगे है पर खिच वाहिगुरु भी रखते है। एक कहे जे हम जेडे अंदरों निरत वरती है तो उत्तों किसी भेज नहीं देंगे कि उन्हों की अवस्था दसी है ब्रह्म ज्ञानियों की दुए कन च गल नहीं पैन देंगे किसी भी महाराज निरत वरती है ऐसी लिवला के महाराज जुड़े हुए हम खबर एहो सुआव। भगत जी कहने हे भाई ये सबर संतोख रखना है ना एहो ही सुआव परम प्रयोजन है बड़ा लाभ है परमेश्वर की प्राप्ति का जेड़ा संतोखी चित नु रखना है। जवान वेख के पदार्थां नु पानी छड़न लग जाती है अखां वेख के सोहणियां चीजां नु चित करे आउंदा है कि मैं पैर लवां खा लवां भोग लवां। इस प्रकार ये संतोख है खबर एहो सुआ संतोख रखना है परम प्रयोजन समझ संतोख जेड़ा सारे लोभ का भाव साहब संगत जी जिवें नरधूम अग्नि हुंदी है धुएं तो रहत अग कोले हुंदे है ऐ संतोख जरा होना ना जैसा लाभ संतोख रहना यह ज्ञान वाण के निरधूम अग्नि भी मैंने रखना है पूर्ण संतोखी चित का होना सब वाशना तो रहत होना पूरा संतोख बिना संतोख नहीं कोई राज है सुपन मनोरथ दिखते सब काज है तो यह संतोख जरा है यह पूर्ण परम प्रयोजन समझना चाहिए। ये तू बंदा दृढ़ कर है बंदे तू बंदगी करने वाला ता जो दृढ़ कर लवे लालची ना होवे संतोख रखे पदार्थ भजन करने वाले बेअंत मिलते हैं विधियां सिद्धियां मिलती है किसी च लालच ना करे चित इं रखे कि महाराज तेरे दर्शन की मैनू भुख है इं दिल कर लवेंगे दिल दे विच दरिया फिर साहब संगत जी जिस प्रकार वर्खा के पैने करके जेड़े नाले है वह बद करके दरिया भी न्याई बन जाते हैं तोतला की वह वाहड़ा जिस प्रकार जिमीदार साहब सिंह जब पानी की लोड़ होंगी आउण पई होंगी है उस वे नालियां तोड़ तोड़ के आपके खेतों में पा के सुका देंगे है। इस प्रकार कहते गुरु साहब कृपा करके जो उपदेश की वर्खा कर वध करके जीत में दरिया ब्रह्म रूप हो जाने परमेश्वर का रूप हो जाने ज्योतिष रूप हो जाने जरा टुटना परमेश्वर वालों काम क्रोध किसान तेनू नाले भी नहीं सुका के विषय रूपी धरती सुका देंगे है तू टुट के बाला अलपद जीव ना हो सके ब्रह्म का रूप ही बनया रहा है कृपा हो जावे तेरे ते। खरीदा दरवेसी गाखड़ी खरीद साहब जी साहब संगी आसाम देश में गए है पहला लोग आसाम देश में आसा देश कहा कर दे इस पास आसा देश में फरीद जी विचरते हुए गए उथे सुने से एक माई बसी रही है वह कहती अज मेरे से खुदा तुखा है अज कहती मेरे से रुठा रुसा वा यू कहती रही है क्यों फकीर तो गल सुनी फरीद ने कहा चलो माई के दर्शन करिए जी कहती कदे कहीं लेके अज टुटा रब कदे कहीं रुसा है और दर्शन करने चाहिए है। ये दर्शन करने वास्ते साहब सिंह जी गए आसा माए इस आसा देश बसी माई कहते शाह शरफ के घर वाली सी ये पर रो बचारे माई जी सी तेरा चुप रहा सी तेरे पास फकीर चले गए भी फकीर गए भी फकीर गए तो प्रसादा ये घर किसी नहीं सी उसने भी रोटियां ही सी भी रोटियां फकीर रज नहीं सकते एक रोटी के नाल ते उस वे एक फकीर ने आके सलाह की दा दुनिया सत्तर आफर ये चाके उन्होंने भांडे विचों बसी माई ने उस फकीर के झोली च पाती रोटियां ये सारे बेचे फकीर झाकते रह गए झाकते रहे तो हैरान हो गए भी पहला सानू एक प्रशादा दिता तो हूँ चाके परोसते उन्हें चर ये देते उन्हें चिर जरा भी दस दुनिया दह दुनिया सत्तर आखिर उस वे खुदा वालों कहते बख्शिश आई प्रसादे आ गए जिस वे प्रसादे आए तो वह साहब सिंह जी फकीर वास्ते दो दो प्रसादे माई बस्ती ने वरताए तो दो गोली ने लकोले कहन लगी तू ये लकोले आई है भी प्रसादियों के दस्तन किन्ने आने से प्रसादे उन्हें लकोए है वो मने ना अखीर बस्ती माई ने कुटी हो जिस वे कुटी तो फकीर हैरान जे हो गए कहन लगे माई ये की गल है कहते फकीर वो प्रसादे से मेरे को छोड़े वो महाराज साहब रूप धार के आए सी ते उन्होंने कही दह दुनिया सत्तर आखिर मैं वो आवाज़ सुन के थोड़े थालियां चो भांडिया चक के
ਉਹਨਾਂ ਦੇ ਪ੍ਰਸ਼ਾਦੇ ਦੇ ਦਿੱਤੇ। ਇਹ ਹੁਣ ਦਸ ਗੁਣੇ ਆਏ ਸੀ, ਇਹ ਗੋਲੀ ਵੀ ਦੋ ਲਕੋਲੇ ਸੀ, ਇਸ ਕਰਕੇ ਕੁੱਤੀ ਵੀ ਰੱਬ ਦੇ ਵਜਨ ਤਾਂ ਠੀਕ ਹੈ, ਤੇ ਤੈਂ ਚੋਰੀ ਕਿਉਂ ਕੀਤੀ। ਸੁਣ ਕੇ ਫਕੀਰ ਹੈਰਾਨ ਹੋਏ, ਕਹਿੰਦੇ ਅੱਛਾ ਮਾਈ ਇਹ ਦੱਸ, ਅਸੀਂ ਤੈਨੂੰ ਪੁੱਛਣ ਆਏ ਹੈ ਵੀ ਤੂੰ ਕਹਿੰਦੀ ਹੈ ਕਿ ਅੱਜ ਮੇਰੇ ਤੇ ਰੱਬ ਤੁੱਠਾ ਹੈ ਤੇ ਅੱਜ ਰੁੱਠਾ ਹੈ, ਇਹ ਕੀ ਗੱਲ ਹੈ? ਕਹਿੰਦੀ ਭਾਈ ਜੀ ਜਿਹਨੂੰ ਸੰਤਾਂ ਮਹਾਂਪੁਰਖਾਂ ਦੇ ਦਰਸ਼ਨ ਹੁੰਦੇ ਹੈ ਉਦੋਂ ਮੈਂ ਕਹਿੰਦੀ ਹਾਂ ਮੇਰੇ ਤੇ ਪਰਮੇਸ਼ਰ ਤੁੱਠਾ ਹੋਇਆ, ਅੱਜ ਆਪਦੇ ਪਿਆਰੇ ਨੇ ਮੈਨੂੰ ਦਰਸ਼ਨ ਦਿੱਤੇ ਹੈ। ਜਿਹਨੂੰ ਸਾਧ ਸੰਗਤ ਦੇ ਦਰਸ਼ਨ ਨਾ ਹੋਣ, ਮੈਂ ਸਮਝੀ ਕਿ ਮੇਰੇ ਤੇ ਰੱਬ ਰੁੱਠਾ ਹੈ, ਰੁੱਸਿਆ ਹੋਇਆ ਨਾਰਾਜ, ਇਉਂ ਮੈਂ ਨਿਸ਼ਚਾ ਕਰਨੀ ਹੈ। ਸੁਣ ਕਰਕੇ ਫਕੀਰ ਹੈਰਾਨ ਹੋ ਗਏ, ਉੱਥੇ ਹੀ ਬੈਠੇ ਰਹੇ। ਬਾਕੀ ਦੇ ਫਕੀਰਾਂ ਵਾਸਤੇ ਉਹਦੇ ਨੇ ਫਿਰ ਮਠਿਆਈ ਤਿਆਰ ਕੀਤੀ, ਮਠਿਆਈ ਫਕੀਰਾਂ ਨੂੰ ਤਿਆਰ ਕਰਕੇ ਛਕਾ ਦਿੱਤੀ। ਤੇ ਫਰੀਦ ਬਾਹਰ ਮਿਹਨਤ ਕਰਨ ਗਿਆ ਸੀ, ਉਹ ਆਇਆ ਦਿਨ ਸਿੱਧੇ, ਉਹਨੂੰ ਮਠਿਆਈ ਸਾਰੀ ਵਰ ਚੁੱਕੀ ਸੀ ਤੇ ਬੱਸੀ ਨੇ ਆਪਦੀ ਗੋਲੀ ਨੂੰ ਕਿਹਾ ਕਿ ਬੀਬੀ ਫਕੀਰਾਂ ਦਾ ਖਾਣਾ ਤਿਆਰ ਕਰ। ਉਹ ਸਾਧ ਸੰਗਤ ਜੀ ਕਈ ਸਾਲਾਂ ਦੇ ਛੋਲੇ ਪੁਰਾਣੇ ਪਏ ਸੀ, ਉਹਨਾਂ ਨੂੰ ਪੀਹ ਕੇ ਉਹਨਾਂ ਦਾ ਭੁੱਗਾ ਜਿਹਾ ਬਣਾ ਕੇ ਰਿੰਨ ਕੇ ਇਸ ਗੋਲੀ ਨੇ ਫਰੀਦ ਸਾਹਿਬ ਦੇ ਅੱਗੇ ਰੱਖ ਦਿੱਤਾ। ਉਹ ਜਿਸ ਵੇਲੇ ਰੱਖਤਾ, ਆਟਾ ਕੌੜਾ ਹੋਇਆ ਸੀ, ਕਾਫੀ ਚਿਰ ਦੇ ਛੋਲੇ ਪਏ ਸਨ, ਉਹ ਕੌੜੇ ਹੋਏ ਆਟੇ ਦੇ ਵਿੱਚੋਂ ਨਾ ਤਾਂ ਮਿੱਠੇ ਦਾ ਸਵਾਦ ਆਵੇ ਨਾ ਲੂਣ ਦਾ ਸਵਾਦ ਆਵੇ। ਤੇ ਉਸ ਵੇਲੇ ਫਰੀਦ ਨੇ ਕਿਹਾ ਮਾਤਾ ਥੋੜਾ ਜਿਹਾ ਲੂਣ ਦੇ ਮੈਨੂੰ, ਕਿ ਲੂਣ ਲੈਣਾ, ਮੈਂ ਲੂਣ ਕਿੰਨਣਾ। ਇਉਂ ਜਦੋਂ ਕਿਹਾ, ਉਸ ਵੇਲੇ ਉਹ ਬੱਸੀ ਨੇ ਗੋਲੀ ਨੂੰ ਫੇਰ ਘੂਰਿਆ, ਕਹਿੰਦੀ ਤੂੰ ਲੂਣ ਕਿਉਂ ਨਹੀਂ ਪਾਇਆ? ਕਹਿੰਦੀ ਮੈਨੂੰ ਕੀ ਪਤਾ ਮਾਈ ਵੀ ਫਕੀਰਾਂ ਦਾ ਖਾਣਾ ਕਿ ਸਵਾਦੀਆਂ ਦਾ ਖਾਣਾ। ਇਹ ਸੁਣ ਕੇ ਫਰੀਦ ਰੋਣ ਲੱਗ ਗਿਆ, ਕਹਿੰਦੇ ਮੈਂ ਤਾਂ ਗੋਲੀ ਵਰਗਾ ਵੀ ਅਜੇ ਨਹੀਂ ਬਣਿਆ, ਅਜੇ ਵੀ ਸਵਾਦਾਂ 'ਚ ਫਸਿਆ ਹੋਇਆ। ਉਸ ਵੇਲੇ ਸਲੋਕ ਸਾਹਿਬ ਸਿੰਘ ਜੀ ਫਰੀਦ ਨੇ ਉਚਾਰਿਆ, ਫਰੀਦਾ ਦਰਵੇਸ਼ੀ ਗਾਖੜੀ। ਫਰੀਦ ਸਾਹਿਬ ਜੀ ਕਹਿੰਦੇ ਜਿਹੜੀ ਦਰਵੇਸ਼ੀ ਫਕੀਰੀ ਹੈ, ਪਰਮੇਸ਼ਰ ਦੇ ਦਰ ਦੇ ਵਿੱਚ ਅਵੇਸ਼ ਹੋਣ ਵਾਲੀ, ਇਹ ਬੜੀ ਗਾਖੜੀ ਬੜੀ ਕਸਮ ਹੈ। ਚੋਪੜੀ ਪ੍ਰੀਤ ਸਾਡੀ ਤਾਂ ਕਹਿੰਦੇ ਚੋਪੜੀ ਰੋਟੀ ਨਾ ਪ੍ਰੀਤ ਹੈ, ਜੇ ਚੰਗੀ ਚੋਖੀ ਮਿਲੇ ਤਾਂ ਖੁਸ਼ ਰਹਿੰਦੇ ਹਾਂ, ਜੇ ਨਾ ਮਿਲੇ ਤਾਂ ਝਾਟੀ ਰੁੱਖੀ ਰੋਟੀ ਵੇਖ ਕੇ ਮਾਰੀ ਜਾਂਦੇ ਹਾਂ, ਖਾ ਹੀ ਨਹੀਂ ਸਕਦੇ। ਇਹੀ ਜੀ ਸਾਡੀ ਹਾਲਤ ਹੈ। ਸੋ ਚੋਪੜੀ ਦੁਨੀਆਂ ਦੀ ਮੂੰਹ ਪੋਚਣੀ ਪ੍ਰੀਤੀ ਹੈ, ਅੰਦਰੋਂ ਦਿਲੋਂ ਪ੍ਰੀਤ ਨਹੀਂ ਹੈ, ਸਾਡਾ ਬਖਾਵੇ ਦੀ ਪ੍ਰੀਤੀ ਕਰਦੇ ਹੈ, ਤੇ ਵਾਹਿਗੁਰੂ ਦੇ ਦਰਵੇਸ਼ ਬਣਨਾ ਬੜਾ ਹੀ ਕਸਮ ਹੈ। ਕਿਨੈ ਚਾਲੀ ਹੈ ਦੇਖੋ, ਕਹਿੰਦੇ ਇੱਕ ਕਿਸੇ ਨੂੰ ਦਰਵੇਸਾਂ ਦੀ ਵਾਲੀ ਜਿਹੜੀ ਰੀਤੀ ਹੈ, ਉਸ ਇੱਕ ਕਿਸੇ ਨੇ ਚਲਣਾ ਕੀਤਾ, ਕੋਈ ਕੋਈ ਕਰੋੜਾਂ ਵਿੱਚੋਂ ਹੈ, ਸਾਰੇ ਵੀ ਫਕਰਾਂ ਵਾਲੀ ਰੀਤੀ ਚੱਲ ਸਕਦੇ, ਮਨਤੇਹ ਬਹੁਤ ਹੈ, ਪਰ ਇਹੋ ਜਿਹਾ ਨਿਸ਼ਚਾ ਰੱਖਣਾ, ਸਬਰ ਰੱਖਣਾ, ਜੈਸਾ ਜਿਹਾ ਪ੍ਰਾਪਤ ਹੋਣਾ, ਜੋ ਤੂੰ ਦੇ ਤਈ ਇਹ ਤ੍ਰਿਪਤਾ, ਆਨ ਕਦੋਂ ਧਾਵੋ, ਇਹ ਦਰਵੇਸ਼ਾਂ ਵਾਲੀ ਰੀਤੀ ਜਿਹੜੀ ਹੈ, ਕਿਸੇ ਕਿਸੇ ਦਿਲੇ 'ਚ ਹੀ ਪਾਈ ਦੀ ਹੈ। ਅਸੀਂ ਜੀ ਮਰਜ਼ਾਦਾ ਵਾਲੇ ਫਕਰ ਮਹਾਤਮਾ ਤੱਤ ਦੇ ਹੁੰਦੇ ਹਨ, ਤਨ ਤਪੈ ਤਲੂੜ ਗਿਆ। ਫਿਰ ਸ਼ੇਖ ਫਰੀਦ ਦੇ ਪੁੱਤ ਦੇ ਚੇਲੇ ਸ਼ੇਖ ਬ੍ਰਹਮਣ ਨੇ ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਪਾਸ ਪਾਸ ਪਟਣ ਤੇ ਬੇਨਤੀ ਕੀਤੀ ਕਿ ਮਹਾਰਾਜ ਮੇਰਾ ਜਿਹੜਾ ਤਨ ਹੈ ਇਹ ਤਨੂਰ ਵਾਂਗੂ ਤਪਣ ਲੱਗ ਜਾਵੇ, ਬਾਲਣ ਹੱਡ ਬਲਨ, ਅਤੇ ਮੇਰੇ ਜਿਹੜੇ ਹੱਡ ਆਏ ਬਾਲਣ ਦੇ ਥਾਂ ਬਲ ਜਾਣ ਜੀ, ਪੈਰੀ ਥੱਕਾ ਸਿਰ ਜੁਲਾ। ਜੇ ਮਹਾਰਾਜ ਮੈਂ ਪੈਰਾਂ ਨਾਲ ਤੁਰਦਾ ਥੱਕ ਜਾਵਾਂ ਤੇ ਸਿਰ ਨਾਲ ਜੁਲਾਂ ਚੱਲਣ ਲੱਗ ਜਾਵਾਂ, ਸਿਰ ਪਰ ਨੇ ਚੱਲਾਂ, ਜੇ ਮੂੰਹ ਪੀੜੀ ਮਿਲਾ, ਜੇ ਮੈਨੂੰ ਮਹਾਰਾਜ ਪਰਮੇਸ਼ਰ ਮਿਲ ਜੇ ਇਸ ਪ੍ਰਕਾਰ ਮਿਲ ਜੇ ਤਾਂ ਵੀ ਮੈਂ ਪ੍ਰਸੰਨ ਹੋ ਜਾਵਾਂ, ਮੇਰੇ ਤੇ ਕਿਰਪਾ ਦ੍ਰਿਸ਼ਟੀ ਕਰੋ, ਸੁਖਾਲੇ ਸਾਧਨਾ ਕਰਕੇ ਜੇ ਨਾ ਮਿਲੇ ਕਠਿਨ ਤੋਂ ਕਠਿਨ ਮੈਂ ਸਾਧਨ ਕਰ ਲਵਾਂ। ਸੁਣ ਕੇ ਮਹਾਰਾਜ ਸਾਹਿਬ ਪਹਿਲੇ ਪਾਤਸ਼ਾਹ ਬਚਨ ਕਰਦੇ ਹਨ, ਤਨ ਨਾ ਤਪਾਏ ਤਨੂਰ ਗਿਆ। ਫਿਰ ਫਰੀਦਾ ਫਿਰ ਬਾਰਾਂ ਵਧੀਕ ਜੀ ਗੁਰੂ ਸਾਹਿਬ ਨੇ ਉਹ ਸਲੋਕ ਲਿਖਣਾ ਹੈ, ਪਹਿਲੇ ਪਾਤਸ਼ਾਹ ਨੇ ਉੱਥੇ ਨਿਹਾਲ ਤੇ ਉੱਥੇ ਸਵਾਲ ਕਹਿਣਗੇ, ਇੱਥੇ ਨਿਹਾਲ ਕਹਿੰਦੇ ਹਨ। ਤਨ ਨਾ ਤਪਾਏ ਤਨੂਰ ਗਿਆ, ਸਰੀਰ ਨੂੰ ਨਾ ਭਾਈ ਤਪਾਉਣਾ ਕਰ ਤੰਦੂਰ ਵਾਂਗੂ ਤਪ ਦੇ ਨਾਲ, ਬਾਲਣ ਹੱਡ ਨਾ ਆਪਦੇ ਹੱਡਾਂ ਨੂੰ ਬਾਲਣ ਦੇਖਾ ਨਾ, ਹੇ ਫਕੀਰ ਬਾਲਣਾ ਕਰ, ਸਿਰ ਪੈਰੀ ਕਿਆ ਫੇਰਿਆ, ਪੈਰੀ ਥੱਕਾ ਸਿਰ ਜੁਲਾਵਾਂ, ਸਿਰ ਤੇ ਪੈਰਾਂ ਤੇਰੇ ਕੀ ਫੇੜਿਆ ਕੀ ਗਵਾਇਆ ਤੇਰਾ, ਅੰਦਰ ਪਿੜੀ ਨਿਹਾਲ, ਤੇਰੇ ਅੰਦਰ ਹੀ ਹੈ ਪਿਆਰਾ ਸਾਖੀ ਰੂਪ, ਅੰਦਰ ਵਾਰ ਬਾਹਰ ਕੀਤਰੇ ਕੋ ਜਾਣੋ, ਗੁਰ ਜਾਨ ਬਤਾਈ ਉਸ ਨੂੰ ਅੰਦਰ ਨਿਹਾਲ, ਹਾਂਜੀ ਅੰਦਰ ਪਿਆਰੇ ਨੂੰ ਦੇਖ ਲੈ, ਸਮਾਲ ਆਊ ਬਾਰਾਂ ਵਧੀਕਾਂ ਚ, ਹੋ ਤੂੰ ਬੇਂਦੀ ਸੱਜਣਾ। ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀ ਸਿਰੋਂ ਪਾ ਦਿੰਦੇ ਹਨ, ਕਹਿੰਦੇ ਹਨ ਕਿ ਭਗਤ ਫਰੀਦ ਦੇ ਅੰਦਰ ਜਿਹੜੀ ਇੱਛਾ ਸੀ ਉਹ ਪੂਰੀ ਕਰ ਰਹੇ ਹੋ, ਦੱਸਦੇ ਹੈ ਅਸੀਂ ਭਾਈ ਭਾਲਦੇ ਸੀ ਸੱਜਣਾ ਅਕਾਲ ਪੁਰਖ ਦਾ, ਇਹ ਸੱਜਣ ਸੰਤ ਜਨ ਸੱਜਣ ਮੈਂਦੇ ਨਾਲ, ਉਹ ਸੱਜਣਾ ਅਕਾਲ ਪੁਰਖ ਸਾਡੇ ਨਾਲ ਹੀ ਹੈ, ਨਾਨਕਾ ਲੱਖ ਨਾ ਲਖੀ ਹੈ, ਸ੍ਰੀ ਰਾਮਦਾਸ ਜੀ ਕਹਿੰਦੇ ਉਹ ਲੱਖ ਸਰੂਪ ਹੈ, ਉਹ ਲਖਿਆ ਨਹੀਂ ਜਾਂਦਾ ਕਿਸੇ ਪਾਸੋਂ, ਗੁਰਮੁਖ ਦੇ ਦਿਖਾ, ਸਤਿਗੁਰੂ ਮੁਖੀ ਗੁਰੂ ਅਮਰਦਾਸ ਸਾਹਿਬ ਸਾਨੂੰ ਦਿਖਾ ਦਿੱਤਾ ਹੈ, ਇਹ ਜੋ ਗੁਰਮੁਖ ਬਣਦੇ ਹੈ
ਉਹਨੂੰ ਸਤਿਗੁਰੂ ਮੁਖੀ ਪ੍ਰਗਟ ਕਰਕੇ ਵਿਵੇਕ ਨੂੰ ਦਿਖਾ ਦਿੰਦੇ ਹਨ। ਨਾਲ ਹੀ ਹੈ ਪਰਮੇਸ਼ਰ ਹਸਤਾ ਦੇਖ ਕਰਨ ਦਿਆ। ਮਹਾਰਾਜ ਸਾਹਿਬ ਤੀਜੇ ਪਾਤਸ਼ਾਹ ਗਰੀਬ ਨਵਾਜ ਜੀ ਇੱਕ ਫਕੀਰ ਨੇ ਪਖੰਡੀ ਸੀ ਉਹਨੂੰ ਵੇਖ ਕਰਕੇ ਫਰੀਦ ਸਾਹਿਬ ਜੀ ਕਹਿੰਦੇ ਹਨ ਕਿ ਮਹਾਰਾਜ ਦਾ ਇਹ ਬਿਰਾਸੀ ਵਾਰ ਵਿੱਚ ਬਚਨ ਆਇਆ ਹੈ ਤੀਜੇ ਪਾਤਸ਼ਾਹ ਜੀ ਦੇ ਪਾਸ। ਇਸ ਪ੍ਰਕਾਰ ਇੱਕ ਫਕੀਰ ਸੀ ਸਾਧ ਸੰਗਤ ਜੀ, ਉਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਦਾ ਸੀ। ਸਤਿਗੁਰਾਂ ਦੇ ਪਾਸ ਸੱਚਿਆਂ ਕਪੂਰਾਂ ਦਾ ਸਿਮਰਨਾ ਸੀ, ਬੜਾ ਸੁੰਦਰ ਬਣਿਆ ਹੋਇਆ ਰਤਨਾਂ ਵਾਂਗੂ ਲਸ਼ਕਦੇ ਸਨ। ਉਹ ਮਹਾਰਾਜ ਸਾਹਿਬ ਆਪਣੇ ਸਿਮਰਨੇ ਨੂੰ ਆਸਣ ਦੇ ਉੱਤੇ ਰੱਖ ਦਿੱਤਾ। ਉਹ ਸਾਧ ਦੇ ਮਨ ਦਾ ਸੁਭਾਅ ਵੇਖ ਕੇ ਉਹਦੇ ਅੰਦਰ ਲਾਲਚ ਸੀ ਮਹਾਰਾਜ ਦਾ ਸਿਮਰਨਾ ਵੇਖ ਕੇ ਵੀ ਮੈਂ ਲੈ ਲਵਾਂ। ਗੁਰੂ ਮਹਾਰਾਜ ਸਾਹਿਬ ਨੇਤਰ ਮੀਚ ਕੇ ਬੈਠ ਗਏ ਤੇ ਹੁਣ ਸਿਮਰਨ ਆਸਣ ਤੋਂ ਚੱਕ ਲਿਆ ਤੇ ਆਪਦੇ ਆਸਣੇ ਦਾ ਛੁਪਾ ਲਿਆ। ਵੇਖ ਕਰਕੇ ਫਿਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਸ਼ਬਦ ਉਚਾਰਨ ਕੀਤਾ, ਹਸਤਾ ਦੇਖ ਕਰਨ ਦਿਆ। ਇਹ ਭਾਈ ਹੰਸਾਂ ਦੇ ਤਾਈ ਤਰਦਿਆਂ ਹਨ ਵੇਖ ਕਰਕੇ ਬੱਗਾ ਆਇਆ ਚਾ, ਇਹ ਬਗਲਿਆਂ ਨੂੰ ਵੀ ਚਾ ਆ ਗਿਆ ਵੀ ਅਸੀਂ ਵੀ ਤਰ ਲਈਏ, ਅਸੀਂ ਵੀ ਜਗਤ ਨੂੰ ਮਿੱਠਾ ਕਹਿ ਦਈਏ। ਡੁੱਬ ਮੋਏ ਬਗ ਬੱਪੜੇ, ਬਗਲੇ ਬੱਪੜੇ ਵਿਚਾਰੇ ਬਗਲੇ ਡੁੱਬ ਕੇ ਹੀ ਮਰ ਗਏ ਪਾਣੀ ਚ, ਕਿਉਂਕਿ ਭਾਈ ਗੁਰਦਾਸ ਜੀ ਲਿਖਿਆ ਬਗਲਾ ਤਰਨਾ ਸਿੱਖਿਆ ਤੀਰ ਨਾਲ ਮੈਂ ਪੱਥਰ ਤਰਿਆ, ਬਗਲਾ ਤਰਨ ਨੀ ਸਿੱਖਿਆ ਤੇ ਪੱਥਰ ਤੀਰ ਨਹਾ ਕੇ ਤਰਿਆ ਨੀ ਹੈ। ਹਾਂਜੀ ਡੁੱਬ ਮੋਏ ਬਗ ਬੱਪੜੇ, ਉਹ ਬਗਲੇ ਵਿਚਾਰੇ ਕਿਨਾਰੇ ਤੇ ਬਹਿ ਕੇ ਮੱਛੀਆਂ ਖਾਣ ਜਾਣਦੇ ਸੀ, ਪਾਣੀ ਚ ਡੂੰਘੇ ਜਾ ਕੇ ਡੁੱਬ ਕੇ ਮਰ ਗਏ ਬਗਲੇ ਵਿਚਾਰੇ। ਫਿਰ ਕੱਲ ਉੱਪਰ ਪਾ ਥੱਲੇ ਨੂੰ ਸਿਰ ਹੋ ਗਏ ਤੇ ਪੈਰ ਤਾਹਾਂ ਨੂੰ ਮਰਿਆਂ ਦੇ ਤਾਹਾਂ ਨੂੰ ਹੋ ਗਏ, ਪੁੱਠੇ ਹੋ ਕੇ ਤਰਨ ਲੱਗ ਗਏ ਮਰੇ ਹੋਏ। ਇਸ ਪ੍ਰਕਾਰ ਹੰਸਾ ਦੇਖ ਕਰਨ ਦਿਆ, ਹੰਸ ਕੌਣ ਹੈ? ਬ੍ਰਹਮ ਗਿਆਨੀ ਤੱਤ ਦੇ ਉੱਤੇ ਉਹਨਾਂ ਨੂੰ ਵੇਖ ਕੇ ਪਦਾਰਥਾਂ ਨੂੰ ਮਿੱਠਿਆ ਮਿੱਠੇ ਕਰਕੇ ਬੱਗਾ ਆਇਆ ਚਾ, ਜਿਹੜੇ ਦੰਭੀ ਆਦਮੀ ਸੀ ਉਹਨਾਂ ਨੂੰ ਵੀ ਚਾਹ ਆ ਗਿਆ, ਕਹਿੰਦੇ ਅਸੀਂ ਵੀ ਤਿਆਗੀ ਹੈ, ਅਸੀਂ ਵੀ ਸੰਤ ਹੈ, ਕਿਉਂ ਚਾਹ ਆ ਗਿਆ ਉਹਨਾਂ ਨੂੰ ਵੇਖ ਕੇ। ਡੁੱਬ ਮੋਏ ਬਗ ਬੱਪੜੇ, ਉਹ ਸਾਧ ਸੰਗਤ ਜੀ ਜਿਹੜੇ ਪਰਿਵਾਰ ਨੂੰ ਛੱਡ ਕੇ ਗਏ ਸੀ ਤਿਆਗੀ ਬਣ ਕੇ, ਜਦੋਂ ਫਿਰ ਉਹ ਕਿਸੇ ਥਾਂ ਵਿੱਚ ਜਾ ਕੇ ਕੁਕਰਮ ਕਰਨ ਲੱਗ ਗਏ ਪਕੜੇ ਗਏ, ਉਹ ਡੁੱਬ ਕੇ ਮਰ ਗਏ ਬਗਲੇ ਵਿਚਾਰੇ ਜਿਹੜੇ ਸਨ। ਫਿਰ ਕੱਲ ਉੱਪਰ ਪਾ ਥੱਲੇ ਨੂੰ ਸਿਰ ਤੇ ਤਾਹਾਂ ਨੂੰ ਪੈਰ ਕਰਕੇ ਪੁੱਠੇ ਲਮਕਾ ਕੇ ਮਾਰਤਾ। ਇਹੀ ਹਾਲਤ ਹੋਈ ਅਸੀਂ ਪੁਰਖਾਂ ਦੀ ਨਰਕ ਵਿੱਚ ਪੈ ਕੇ, ਕਿਵੇਂ ਸਿਰ ਥੱਲੇ ਨੂੰ ਤੇ ਤਾਹਾਂ ਨੂੰ ਪੈਰ ਹੁੰਦੇ ਹਨ ਅਸੀਂ ਜੀਆਂ ਦੇ। ਮੈਂ ਜਾਣਿਆ ਵੱਡ ਹੰਸ ਹੈ, ਉਹ ਸਿਮਰਨ ਚੱਕਣ ਵਾਲੇ ਨੂੰ ਜਦੋਂ ਸਿੱਖ ਤਲਾਸ਼ੀ ਲੈਣ ਲੱਗੇ ਵੀ ਕਿੱਥੇ ਸਿਮਰਨ ਨਾਲ ਆਏਗਾ, ਸਤਿਗੁਰੂ ਜੀ ਆਪਣੀ ਮਸਤੀ 'ਚ ਬੈਠੇ ਰਹੇ। ਉਸ ਵੇਲੇ ਸਾਧ ਨੂੰ ਕਿਹਾ ਤੇਰੇ ਕੋਲ ਤਾਂ ਨਹੀਂ? ਕਹਿੰਦਾ ਨਹੀਂ, ਮੇਰੇ ਤੇਰੇ ਕੋਲ ਤਾਂ ਨਹੀਂ। ਉਹ ਆਸਣ ਤੋਂ ਉੱਠ ਕੇ ਖੜਾ ਹੋ ਗਿਆ, ਹਵਾ ਨਾਲ ਆਸਣ ਉੱਡਣ ਤੋਂ ਉਹ ਸਿਮਰਨਾ ਨੰਗਾ ਹੋ ਗਿਆ। ਸਿੱਖਾਂ ਨੇ ਕਿਹਾ ਮਹਾਰਾਜ ਦੰਭੀ ਆਦਮੀ ਨੂੰ ਕੋਲੇ ਕਿਉਂ ਬਿਠਾਇਆ ਸੀ? ਤਾਂ ਗੁਰੂ ਮਹਾਰਾਜ ਸਾਹਿਬ ਪਿਆਰ ਨਾਲ ਬਚਨ ਕਹਿੰਦੇ ਹਨ, ਮੈਂ ਜਾਣਿਆ ਵੱਡ ਹੰਸ ਹੈ, ਅਸੀਂ ਜਾਣਿਆ ਭਾਈ ਇਹ ਪਰਮ ਹੰਸੀ ਹੈ, ਤਾਂ ਲੈ ਕੀ ਆਸਾ, ਤਾਂ ਇਹਦਾ ਅਸੀਂ ਸਾਥ ਕੀਤਾ ਹੈ, ਇਹਨੂੰ ਕੋਲੇ ਬਿਠਾਇਆ, ਆਦਰ ਦਿੱਤਾ ਹੈ। ਇਹ ਜਾਣਾ ਬਗ ਬੱਪੜਾ, ਇਹ ਜਾਣਦੇ ਬਗਲਾ ਦੰਭੀ ਹੈ ਬੱਪੜਾ, ਜਨਮ ਨਾ ਭੇੜੀ ਅੰਗ, ਤਾਂ ਆਤੋਂ ਲਾ ਕੇ ਇਹਦੇ ਨਾਲ ਇਹਨੂੰ ਆਦਰ ਨਾ ਦਿੰਦੇ, ਚੱਖ ਨਾ ਦਿੰਦੇ ਕਿਸੇ ਪ੍ਰਕਾਰ ਦਾ। ਇਸੇ ਪ੍ਰਕਾਰ ਮੈਂ ਜਾਣਿਆ ਵੱਡ ਹੰਸ ਹੈ, ਅਸੀਂ ਜਾਣਿਆ ਵੀ ਇਹ ਸਰੀਰ ਵੱਡੇ ਹੰਸ ਦੀ ਨਿਆਣੀ ਹੈ, ਸਰੂਪ ਦਾ ਗਿਆਨ ਇਹ ਪ੍ਰਾਪਤ ਕਰਾ ਦੇਵੇਗਾ। ਮੈਂ ਕੀ ਆਸਾ, ਇਹ ਦੇਹ ਦਾ ਸੰਗ ਸਰੀਰ ਦਾ ਜਿਗਿਆਸੂ ਕਹਿੰਦੇ ਮਹਾਰਾਜ ਮੈਂ ਕੀਤਾ। ਇਹ ਜਾਣਾ ਬਗ ਬੱਪੜਾ, ਇਹ ਜੇ ਜਾਣਦੇ ਸਰੀਰ ਬਗਲਾ ਹੀ ਹੈ ਦੰਭੀ ਹੈ, ਆਪਦਾ ਖਾਣ ਪੀਣ ਹੀ ਚਾਹੁੰਦਾ ਹੈ, ਖਾਦ ਪੀਤ ਸਬੰਧ ਸੁਖੀ ਹੈ, ਨਾਮ ਸਿਮਰਤ ਖੀਰ, ਜੇ ਇਹਨੂੰ ਬਗਲਾ ਦੰਭੀ ਜਾਣ ਲੈਂਦੇ ਸੀ, ਜਨਮ ਦਾ ਭੇੜੀ ਅੰਗ, ਤਾਂ ਮਹਾਰਾਜ ਜਨਮ ਤੋਂ ਲਾ ਕੇ ਦੇਣਾ ਅੰਗ ਜਿਹੜਾ ਪੱਖ ਕਰਨਾ ਸੀ, ਪ੍ਰੇਮ ਕਰਨਾ ਸੀ, ਇਹ ਕਦੇ ਭੇੜਦੇ ਨਾ ਲਾਉਂਦੇ ਨਾ, ਜਨਮ ਤੋਂ ਲਾ ਕੇ ਪਿਆਰ ਨਾ ਇਹਦੇ ਨਾਲ ਲਾਉਂਦੇ, ਇਹਦਾ ਪੱਖ ਨਾ ਕਰਦੇ, ਦੇਹ ਅਭਿਆਸ ਤੋਂ ਪਰੇ ਰਹਿੰਦੇ। ਤੇ ਸਿੱਖਾਂ ਵੱਲੋਂ ਮਹਾਰਾਜ ਅੱਗੇ ਬੇਨਤੀ ਹੈ, ਕਿਆ ਹੰਸ ਕਿਆ ਬਗਲਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਜਿਸ ਵਕਤ ਗੰਗਾ ਤੇ ਗਏ ਹੈ, ਉਸ ਵੇਲੇ ਜਿੰਨੇ ਉੱਥੇ ਪੰਡਿਤ ਸਨ ਉਹਨਾਂ ਨੂੰ ਮਹਾਰਾਜ ਜਲ ਲਗਾ ਕੇ ਨਿਹਾਲ ਕਰ ਦਿੱਤਾ, ਸਾਰਿਆਂ ਦੀਆਂ ਸਮਾਧੀਆਂ ਲੱਗ ਗਈਆਂ, ਪਖੰਡ ਛੱਡ ਬੈਠੇ ਤੇ ਉਹਨਾਂ ਦਾ ਭੰਡਾਰਾ ਮਹਾਰਾਜ ਸਾਹਿਬ ਜੀ ਨੇ ਜਿੱਥੇ ਉਚਾਰਿਆ ਸੀ, ਮਹਾਰਾਜ ਜੀ ਕੁਬਦ ਡੋਮਣੀ ਕੁਲਾਇਆ ਕਸੈਣ ਪਰਨ ਦਾ ਕਰਚੂ ਹੋਗੀ ਮੁੱਠੀ ਕਰੋੜ ਚੰਡਾਲ ਕਾਰੀ ਕੱਢੀ ਚਾਹੇ ਚਾਰੇ ਬੈਠੀਆਂ ਨਾਲ ਉਹਨਾਂ ਨੂੰ ਅੱਗੇ ਸਤਸੰਗੀ ਕਰਨੀ ਕਾਰਾ ਨਾਵਣ ਨਾਮ ਜਿੱਤੇ ਸੀ। ਇਸੇ ਪ੍ਰਕਾਰ ਨਾਨਕ ਅੱਗੇ ਉੱਤਮ ਕਹੀਏ ਪਾਪਾਂ ਪੰਧਰਾਂ ਦੇ ਸੀ, ਜਦੋਂ ਉਹਨਾਂ ਦੀਆਂ ਸਮਾਧੀਆਂ ਲਾਤੀਆਂ, ਭਾਈ ਮਰਦਾਨਾ ਕਹਿੰਦਾ ਮਹਾਰਾਜ ਬਗਲਿਆਂ ਨੂੰ ਹੱਸ ਝੱਟ ਹੀ ਕਰਤਾ ਤੁਸੀਂ। ਗੁਰੂ ਮਹਾਰਾਜ ਸਾਹਿਬ ਉਸ ਵੇਲੇ ਬੱਚੇ ਉਚਾਰਦੇ ਹਨ, ਤਾਵੇ ਕੀਤਾ ਸਮਝ, ਮੈਂ ਜਾਣਿਆ ਵੱਡ ਹੰਸ ਹੈ,
ਅਸੀਂ ਜਾਣਿਆ ਸੀ ਵੱਡਾ ਹੰਸ ਹੈ ਇਹ ਸਰੀਰ ਜਿਹੜਾ ਹੈ ਇਹ ਚੰਗਾ ਹੈ ਵੱਡੇ ਹੰਸ ਦੀ ਨੀ ਆਈ ਕੀਤਾ ਸੰਗ ਕੀਤਾ ਪੜ ਗਏ ਨੇ ਤਾਂ ਮੈਂ ਕੀਤਾ ਸੀ ਸਾਥ ਇਹਦਾ ਮੈਂ ਦੇਹ ਨੂੰ ਆਪਣਾ ਰਿਹਾ ਮੰਨਿਆ ਸੀ ਇਹ ਜਾਣਾ ਬਗ ਬੱਪੜਾ ਇਹ ਜਾਣਦਾ ਮਹਾਰਾਜ ਮੈਂ ਬਗਲਾ ਬੱਪੜਾ ਗੰਭੀ ਹੈ ਰਾਹ ਚ ਹੀ ਰਹਿ ਜਾਣਾ ਹੈ ਸੰਸਾਰ ਕੀ ਇਸ ਨੇ ਜਨਮ ਲਾ ਭੇੜੀ ਜਨਮ ਤੋਂ ਲਾ ਕੇ ਅੰਗ ਰਿਹਾ ਇਹਦੇ ਨਾਲ ਨਾ ਭੇੜ ਦਾ ਮਿਲਾਉਂਦਾ ਨਾ ਮੈਂ ਕਿਆ ਹੰਸ ਕਿਆ ਬਗਲਾ ਸਰਗੁਰੂ ਜੀ ਕਹਿੰਦੇ ਮਰਦਾਨਿਆਂ ਕੀ ਹੰਸ ਹੈ ਤੇ ਕੀ ਹੈ ਬਗਲਾ ਜਾ ਕਹੋ ਨਦਰ ਘਰੇ ਉੱਥੇ ਸ੍ਰੀ ਰਾਗ ਦੀ ਵਾਰਚ ਕਰੇ ਹੈ ਇੱਥੇ ਧਰੇ ਹੈ ਇਹਨਾਂ ਦੁਬਾਰਾ ਪਾਠ ਲਿਖਣ ਕਰਕੇ ਕਹਿੰਦੇ ਹਨ ਜਿਨ੍ਹਾਂ ਤੇ ਵਾਹਿਗੁਰੂ ਨਜ਼ਰ ਧਰ ਦਿੰਦਾ ਰੱਖ ਦਿੰਦਾ ਹੈ ਵਾਹਿਗੁਰੂ ਨੂੰ ਭਾ ਜਾਵੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਹੰਸ ਕਰੇ ਤਾਂ ਭਾਈ ਕਾਮਾਂ ਨੂੰ ਵੀ ਹੰਸ ਬਣਾ ਦਿੰਦਾ ਉਹ ਤਾਂ ਏਡਾ ਕਿਰਪਾਲੂ ਹੈ ਜਿਹੜਾ ਸਾਧ ਸਿੰਘ ਜੀ ਬਗਲਾ ਹੁੰਦਾ ਉਹਦੇ ਚਿੱਟੇ ਖੰਭ ਪਹਿਲਾਂ ਹੀ ਹੁੰਦੇ ਹੈ ਉਹਨੂੰ ਮੱਖੀਆਂ ਖਾਣ ਦੀ ਆਦਤ ਭੁੱਲ ਜੇ ਤੇ ਹੰਸਾਂ ਦੀ ਸੰਗਤ ਕਰਕੇ ਹੀਰੇ ਮੋਤੀਆਂ ਦੀ ਖੁਰਾਕ ਉਹਦੇ ਤਾਂ ਹੰਸ ਬਣ ਜਾਂਦਾ ਜਿਹੜਾ ਕਾਂ ਉਹ ਕਾਲਾ ਹੁੰਦਾ ਤੇ ਨਾਲੇ ਮੈਲ ਖਾਂਦਾ ਹੈ ਉਦੋਂ ਖੰਭ ਉਤਲੇ ਵੀ ਚਿੱਟੇ ਹੰਸ ਵਰਗੇ ਨਹੀਂ ਹੁੰਦੇ ਜੇ ਮਹਾਰਾਜ ਨੂੰ ਭਾਵੇ ਤਾਂ ਉਹ ਕਾਂ ਨੂੰ ਵੀ ਹੰਸ ਬਣਾ ਸਕਦਾ ਹੈ ਜਿਵੇਂ ਅੰਮ੍ਰਿਤਸਰ ਸਾਹਿਬ ਚ ਨਾਟੇ ਕਊਆ ਹੰਸ ਹੈ ਉਹ ਹੰਸ ਬਣ ਗਏ ਸਨ ਇਸੇ ਪ੍ਰਕਾਰ ਜਿਹੜੇ ਬਗਲੇ ਦੰਭੀ ਆਦਮੀ ਹੈ ਉਤੋਂ ਮਹਾਤਮਾ ਵਾਲਾ ਲਵਾਸ ਕੀਤਾ ਹੁੰਦਾ ਚੰਗਾ ਸੋਹਣਾ ਵੇਸ ਹੁੰਦਾ ਹੈ ਅਤੇ ਅੰਦਰੋਂ ਉਹ ਲੋਕੇ ਕਰਦੇ ਆ ਮੰਦ ਕਰਮ ਉਹਨਾਂ ਨੂੰ ਬਗਲਿਆਂ ਦੀ ਐਂ ਕਿਹਾ ਜਿਹੜੇ ਆਦਮੀ ਲੁਕ ਛਿਪ ਕੇ ਤਾਂ ਪਾਪ ਕਰਦੇ ਆ ਤੇ ਉੱਤੋਂ ਚੰਗੇ ਸੋਹਣੇ ਬਣੇ ਰਹਿੰਦੇ ਆ ਮਾਥੇ ਚਲ ਘਸਮਾਲਾ ਬੰਨ ਲੋਕਾਂ ਰਾਮ ਖਲਾਉਣਾ ਜਾਣ ਉਹ ਹੈ ਦੰਭੀ ਆਦਮੀ ਬਗਲਿਆਂ ਦੀ ਨੀ ਆਈ ਲੁਕ ਲੁਕ ਕੇ ਪਰਾਏ ਘਰਾਂ ਨੂੰ ਤੱਕ ਨੂੰ ਮੱਛੀਆਂ ਖਾਂਦੇ ਹੈ ਮਹਾਰਾਜ ਸਾਹਿਬ ਕਹਿੰਦੇ ਮਰਦਾਨੇ ਕੀ ਹੋ ਗਿਆ ਜਿਹੜੇ ਬਗਲੇ ਦੰਭੀ ਹੈ ਉਹਨਾਂ ਦੇ ਉਤਲੇ ਕਰਮ ਤਾਂ ਚੰਗੇ ਸੀ ਵੇਖਣ ਨੂੰ ਉਹਨਾਂ ਦੇ ਦੁਖਮੇ ਜਿਹੜੇ ਮੰਦ ਕਰਮ ਛਡਾ ਕੇ ਹੰਸ ਬਣਾ ਤਾ ਇਹ ਕੀ ਕਰਨਾ ਔਖਾ ਪਰਮੇਸ਼ਰ ਨੂੰ ਝਾਟੀ ਮਾਰਾ ਉਹਦਾ ਪਖੰਡ ਛਡਾ ਕੇ ਨਿਹਾਲ ਕਰ ਦਿੰਦੇ ਹੈ ਪਰ ਜੇ ਮੇਰੇ ਵਾਹਿਗੁਰੂ ਨੂੰ ਭਾਵੇ ਭਾਵੇ ਲਾਲ ਜੇ ਤੁਸੀਂ ਵਾਹਿਗੁਰੂ ਨੂੰ ਭਾਵੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਲਾਗੋ ਹਰਸ ਕਰੇ ਕਾਂ ਵਰਗੇ ਜਿਹੜੇ ਪਾਪ ਕਰਦੇ ਹੈ ਸਰੀਰ ਕਰਕੇ ਵੀ ਕਾਲੇ ਹੈ ਤੇ ਮਨ ਕਰਕੇ ਵੀ ਪਰਾਈ ਨਿੰਦਾ ਰੂਪ ਵਿਸ਼ਵਾ ਖਾਂਦੇ ਹੈ ਉਹਨਾਂ ਨੂੰ ਹੰਸ ਕੱਟ ਵੇਟਾ ਬਣਾ ਸਕਦਾ ਹੈ ਹੰਸਾ ਹੀਰਾ ਮੋਤੀ ਚੁਗਣ ਵਾਲਾ ਬਣਾ ਦਿੰਦਾ ਬ੍ਰਹਮ ਗਿਆਨ ਵਿੱਚ ਹੀਰਿਆਂ ਨੂੰ ਖਾਂਦੇ ਹੈ ਵਿਰਾਗ ਵਿੱਚ ਮੋਤੀਆਂ ਦੇ ਚੋਗੇ ਨੂੰ ਚੁਗਦੇ ਹੈ ਕਿਉਂਕਿ ਮਹਾਰਾਜ ਨੂੰ ਭਾਵੇ ਤਾਂ ਜਿਹੜੇ ਪਾਪੀ ਅੰਦਰੋਂ ਬਾਹਰੋਂ ਕਾਵਾਂ ਦੀ ਨੀ ਆਈ ਹੁਕਮ ਪਛਾਣੇ ਉਜਲਾ ਉਹ ਹੁਕਮ ਨੂੰ ਪਛਾਣੇ ਕਰਕੇ ਹੰਸ ਬਣ ਜਾਂਦੇ ਹੈ ਜੇ ਵਾਹਿਗੁਰੂ ਨੂੰ ਭਾ ਲਵੇ ਤੱਤ ਦੇ ਕੇ ਬਣਾ ਦਿੰਦਾ ਉਹਨਾਂ ਦੇ ਤਾਂ ਵੀ ਸਰਵਰ ਪੰਛੀ ਹੇਕੜੋ ਗਰੀਬ ਸਾਹਿਬ ਜੀ ਕਹਿੰਦੇ ਹਨ ਹੇ ਮਨ ਸਰੋਵਰ ਦੇ ਚਿੱਟੇ ਹੀ ਪੰਛੀ ਹੈ ਜਿਵੇਂ ਸਾਹੀ ਵਾਲ 50 ਉਹਦੇ ਸਾਹੀਆਂ ਵਾਲੇ 50 ਉਡਾਲੇ ਲੱਗੇ ਹੋਏ ਹੈ ਇਸੇ ਪ੍ਰਕਾਰ ਸੰਸਾਰ ਰੂਪੀ ਸਰੋਵਰ ਹੈ ਇਹਦੇ ਵਿੱਚ ਸਰੀਰ ਰੂਪੀ ਸਰੋਵਰ ਹੈ ਜੀਵ ਆਤਮਾ ਪੰਛੀ ਹੇਕੜੋ ਇੱਕੋ ਹੀ ਇਕੱਲਾ ਸਾਹੀ ਵਾਲ 50 ਇਹਦੇ ਉਡਾਲੇ ਸਾਹੀਆਂ ਵਾਲੇ 50 ਚਿੰਬੜੇ ਹੋਏ ਹਨ ਸਾਧ ਸੰਗਤ ਜੀ 5 ਗਿਆਨ ਇੰਦਰੇ 5 ਕਰਮ ਇੰਦਰੇ ਅਤੇ 4 ਅੰਤਾ ਕਰਮ 14 ਹੋ ਗਏ 14 ਇਹਨਾਂ ਦੇ ਵਿਸ਼ੇ 14 ਇਹਨਾਂ ਦੇਵਤੇ ਇਹ 42 ਹੋ ਗਏ ਤੇ 5 ਕਾਮ ਕਰੋਧ ਤੇ 3 ਗੁਣ ਇਹ 50 ਹੈ ਸਾਹੀਆਂ ਵਾਲੇ ਇਹਦੇ ਮਗਰ ਹਰ ਵਕਤ ਚਿੰਬੜੇ ਰਹਿੰਦੇ ਹਨ ਇਹੋ ਤਨ ਲਹਿਰੀ ਗੱਡ ਫਿਆ ਇਹਦਾ ਤਨ ਕੌਣ ਸੂਖਮ ਮਨ ਇਹ ਵਿਸ਼ਿਆਂ ਦੀਆਂ ਲਹਿਰੀਆਂ ਲਹਿਰਾਂ ਵਿੱਚ ਗੱਡ ਫਿਆ ਗੱਡਾ ਗੱਡਿਆ ਫਿਆ ਹੋਇਆ ਹੈ ਰਾਤ ਨੂੰ ਵਿਸ਼ਿਆਂ ਦੀਆਂ ਲਹਿਰਾਂ ਵਿੱਚ ਕਾ ਕਦੇ ਕਾਮ ਦੀ ਕਦੇ ਕ੍ਰੋਧ ਦੀ ਕਦੇ ਤ੍ਰਿਸ਼ਨਾ ਦੀ ਇਹ ਲਹਿਰਾਂ ਦੀ ਗੱਡਿਆ ਫਿਆ ਮਿਲ ਰਿਹਾ ਹੈ ਸੱਚੇ ਤੇਰੀ ਆਸ ਸੱਚੇ ਪਾਤਸ਼ਾਹ ਤੋਂ ਬਚਾਉਣ ਵਾਸਤੇ ਵਿਕਾਰਾਂ ਤੋਂ ਤੇਰੀ ਆਸ ਹੀ ਹੈ ਸਾਨੂੰ ਤਾਂ ਹੋਰ ਕੌਣ ਬਚਾ ਸਕਦਾ ਆਪ ਤੋਂ ਬਿਨਾਂ ਤੁਸੀਂ ਬਚਾਓ ਕਵਲ ਸੋ ਅੱਖਰ ਕਵਲ ਗੁਣ ਗੁਰੂ ਨਾਨਕ ਸਾਹਿਬ ਜੀ ਜਿਸ ਵਕਤ ਗਏ ਹਨ ਸੰਗਲਾ ਦੀਪ ਵਿੱਚ ਉਸ ਵੇਲੇ ਸਾਧ ਸਿੰਘ ਸ਼ਿਵਨਾਬ ਰਾਜੇ ਦੀ ਜਿਹੜੀ ਰਾਣੀ ਸੀ ਚੰਦਰ ਕਲਾ ਉਸ ਨੇ ਗੁਰੂ ਮਹਾਰਾਜ ਸਾਹਿਬ ਦੇ ਆ ਕੇ ਦਰਸ਼ਨ ਕੀਤੇ ਦਰਸ਼ਨ ਕਰਕੇ ਉਸ ਦੀ ਜਿਹੜੀ ਨੂੰਹ ਸੀ ਉਹ ਮਹਾਰਾਜ ਸਾਹਿਬ ਦੇ ਚਰਨੀ ਨਾਲ ਝੁਕੀ ਹੰਕਾਰ ਕੀਤਾ ਤੇ ਉਸ ਨੂੰ ਸਿੱਖਿਆ ਮਾਤਾ ਨੂੰ ਦਿੱਤੀ ਸੀ ਇੱਥੇ ਸ਼ੇਖ ਫਰੀਦ ਸ਼ੇਖ ਬ੍ਰਹਮ ਜੋ ਹੈ ਇਹ ਗੁਰੂ ਮਹਾਰਾਜ ਸਾਹਿਬ ਦੇ ਪਾਸੋਂ ਪਹਿਲੇ ਪਾਤਸ਼ਾਹ ਦੇ ਪਾਸੋਂ ਪੁੱਛਦਾ ਸੌ ਦੀਆਂ ਗੱਲਾਂ ਤੇ ਫਿਰ ਮੈਂ ਪ੍ਰਸ਼ਨ ਉੱਤਰ ਹੋ ਰਹੇ ਹਨ ਕਵਲ ਸੋ ਅੱਖਰ ਕਵਲ ਗੁਣ ਇਹ ਮਹਾਰਾਜ ਉਹ ਕਿਹੜੇ ਅੱਖਰ ਹਨ ਜੇ ਜੰਤਰ ਦੇ ਤੇ ਕਿਹੜਾ ਗੁਣ ਉਹ ਟੂਣਾ ਪਾਗਾ ਹੈ ਜਿਹਦੀ ਗੱਲਾਂ ਦੇਈਦੀਆਂ ਹਨ ਕਵਲ ਸੋ ਮਣੀਆ ਮਨ ਕਿਹੜਾ ਉਹ ਮਹਾਰਾਜ ਸਿਰੋਮਣੀ ਮੰਤਰ ਹੈ ਕਵਲ ਸੋ ਵੇਸੋ ਹਉ ਕਿਹੜਾ ਲਵਾਸ ਮਹਾਰਾਜ ਮੈਂ ਕਰਾਂ ਇਸ ਵਸ ਆਵੇ ਇਸ ਕਰਕੇ ਮੇਰਾ ਕੰਤ ਪਤੀ ਪਰਮੇਸ਼ਰ ਵਸ ਆ ਜਾਵੇ ਉਹ ਦੱਸੋ ਕਿਰਪਾ ਕਰਕੇ ਨਿਵਣ ਸੋ ਅੱਖਰ ਖਵਣ ਗੁਣ ਹਜ਼ੂਰ ਕਹਿੰਦੇ ਹਨ ਨਿਵਣ ਜਿਹੜੀ ਨਿਮਰਤਾ ਰੱਖਣੀ ਹੈ ਨਾ
सिर दे दिलों ला के नीवे बने रहना है। ये अखर है जंतर दे, ये अखर समझने चाहिए हम। खबर गोल खबर जेडी जरन शक्ति है सहार लेना है, खबर नो सहारन दा है, ये गुण चूना होना चाहिए है। जेड़ा खबर खिमा रखनी है सहारना है, ये गुण चूना पागा है। जीवा मणिया मंत्र अबे जवान करके जेडे मिठे बचन बोलने हैं, एहो शिरोमणि मंत्र है। त्रै तहने विस्तार किन्ने हे तहने जेडे धारण करने गुण एहो ही विस्तार ला धारण करना जरा निवन सोखर खबर गुण जेबा मनिया मंत ये तिने तो पहने पहले साहब जरा रहना है ये लवास कारो सिर बस आवी भाई कंत पति अकाल पुरख बस आ जाएगा। ये दुनिया के कंत क्यों ना बस आवे वाहिगुरु उन्होंने मगर मगर पाछे लागो हर सिरे कैद कबीर कबीर बस आ जाता परमेश गुण धारण कर लीए मत होंगी होना सतगुरु फिर दात कि प्राप्त होंगी है महाराज कहते भावे सारे शास्त्रा के ज्ञान वाली मत होवे व्यवहारक मत होवे परमार्थक मत होवे शास्त्र ज्ञान वाली मत होवे पर मान नहीं होना चाहिए अपनी अकल हुंदिया होया सैंसदानी होवे निर्मल बुद्ध वाला होवे विधियां सिधियां दी समझ वाला होवे फिर इन्नी मत दे हुंदिया होया जिवें इयाना बच्चा हुंदा ऐ सबदों दे अगे मान तो रहत होके रहे ताल होंदे होए निताणा पावे बल होवे सिधियां दे बल नाल किसे नूं मूर्छा कर देना किसे नूं मरे नूं जिउंदा कर देना पर कायम प्रवेश आदि को शक्ति होनी दूर सरवन दूर दर्शन ताकत होनी सिद्धियां दे बल करके पर इन्हां ताण बल दे हुंदिया होया होए निताणा निर्बल होके अहंकार ना करे निर्बल जा होके महाराज साहब दे चरणा दी धूड़ बनिया रहे अल होंदे आप वंडाए आप दा तां पहला ही नहीं कुछ मन्या कि मेरा कुछ है सब कुछ वाहिगुरु दा ही जानदा है पर अनहोई चीज जेड़ी है कोले भावे कोई चीज नहीं अनहोई चीज जेड़ी परमेश्वर की होंद समझी है मेरी नहीं कोई ओदे तो अपने आप नूं वंड के दान करके खावे ओ ऐसा होंदी चीज है ना पहला होंद नहीं रखी होवें दी वाहिगुरु दा सब कुछ समझे है ओदे तो भी फिर वंदना करे उस संगता नूं त्याग दा त्याग करे ओ ऐसा भगत सदा कोई भाई ऐसा जिहड़ा होवे महाराज दा भगत सदा सकदा है वो बंदगी करने वाला परमेश्वर का प्यारा हो सकता है। एक फिका ना गाला गुरु साहब जी श्लोकों की समाप्ति करते हुए सिक्ख्या देंदे हन हे जीव एक फिका ना गाला है एक फिका बचन ना किसे नूं गलाए बोलिया कर नानक फिका बोलिया तन मन फिका होए देर असी करने वाले बचन ना गलाए ना कहा कर किसे नूं उचारण ना करिया कर गल ना मारिया कर जिस करके देर असी हो जावे सबना मैं सच्चा धनी देख भाई सारिया दे विचों सच्चा मालिक अकाल पुरख है जदों फिका बोलना है उस परमेश्वर ओहदा तेरा दिल दा दिल दुखदा है ये तकोर ओहदे दिल च मारना अंतरजामी दे ताईं खेद पहुंचदा है इस करके संतन दुख पाए ते दुखी सुख पाए साधन के सुखी सगला संतान दुख देने वाले नु आप दुख मानदा परमेश्वर सगला मैं सच्चा धनी क्योंकि भाई सारे च सच्चा धनी मालिक अकाल पुरख है सिक्के बचन देर असी करने वाले बचन कदे ना गलाए बोलिया कर कर किसे प्रकार भी आओ ना कही था दिल ना कहे दा तवा करी सब मानक सब अमूल वे किसे दा भी ख्याल सिरदा ना था ना करी आओ ना कही था किसे दा ह्या सिरदा ना था धोना करी मालक सब अमूल दे सारे अंदर मानक परमेश्वर की जोत जी है मोलक मुलक मानक है सरवन मन अभ्यास भी मानक होंगे है इतने मानक मन सारिया दे शुद्ध मन अमोल की परमेश्वर की जोत मानक भी नहीं आई सारिया दे मन अमोलक बस रही है बेकीमत मानक हर मन जिन्हों के सारिया के सारे जोर जो परमेश्वर की वरत रही है सबना मन मानक भाई सारिया के मन च मानक रूप परमेश्वर है मूल मचान इस करके प्यारिया ठाहन धोना जरा मूल कदाचित कदे भी मचंग वा चंगा नहीं किसी का दिल जरा धोना अच्छा नहीं सारे ने मन च मानक रूप परमेश्वर आप निवास कर रहा है ये तो क्रिया दी से जे तनु वाहिगुरु दे नाम दी सिख चाहना लगी हुई है इच्छा लगी हुई है प्यारिया आओ ना चाहे कहीं ये सारी सिखिया चेते कर ला 130 श्लोक को चाह रहे है ख्याल हिरदा भी चाहे धोना चाहिए कहीं का किसी का भी किसी का दिल ना ढावे ऐसा जीवन अपना बना के रखे
कोई वकारी आदमी वकार नू प्रेरे ते कहे मेरा दिल तो होना है तुझे नहीं मानता, यह भी गल की समझ रखनी है। अपने धर्म विच पक्के रहना है। वकारी आदमी आखे लाके भी चल ये अनुसार ही वरत लो, ये पासे नहीं। आपके धर्म च रह के किसी का दिल नहीं ढाना, आपके निगम विच रहना है, गुणा विच पूर्ण रहना है, ते फिर भाई इतने जीवन वाले बनाएंगे। तो कलमी घर के नाल जिक्र आना है। अनूप कौर ने बड़े बचन कहे सी कि कृष्ण आदि जो नरक च ना पे, हजूर ने कहा साडा ये नहीं प्रयोजन, असि ये जानते हैं कि शुभ जब ते हम हरी बचन गुर रहे हमारे, पूते है परंतु प्राण जब ला कर सारे, निज नारी के साथ में तुम नित बधइयो, पर नारी की सेज पूर सुपने न जइयो। ये सिक्ख्या दित्ती सी पर नारी के भजे चंद्र कलंक लगाए, पर नारी के भजे शीश दा शीश गवाए, पर नारी पैनी छुरी जानो मत सिहावो अंग, काल व्यापे तन मानो। इस तरह के वाक महाराज जी ने बचन बहुत कहे हैं साहब सिंह जी। इस प्रकार है जो वकारी आदमी कहे मेरा दिल ढाना है, वो भी परवाह नहीं करनी चाहिए, अपने धर्म में पक्का रह के किसी दिल नहीं ढाना चाहिए, ऐसे गुणों को धारण करना है। ये सिक्ख्या फरीद साहब जी ने श्लोकों की समाप्ति कर दिया हुए इसे बचन कहे हैं। एक और फरीद साहब के श्लोक